शेरे पंजाब 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। मैं ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:11 ਹੋਏ ਨੇ। 14 ਫਰਵਰੀ ਦਾ ਦਿਨ ਹੈ, ਵਰ੍ਹਾ 2023 ਦਾ, ਮੰਗਲਵਾਰ ਹੈ। 2 ਮਾਘ ਨਾਨਕ ਸ਼ੇ ਸੰਮਤ 554। ਨਿੱਘਾ ਹਾਰਦਿਕ ਸਵਾਗਤ ਹੈ ਜੀ। 2 ਫੱਗਣ ਹੈ ਸੱਚ। ਥੋੜੀ ਜਿਹੀ ਕਾਹਲੀ ਅੱਜ ਚੱਲਦੇ ਹਾਂ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖ ਚ ਸਰ ਨਵਕਿਰਨ ਸਿੰਘ ਪੱਤੀ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ MP ਟੌਮ ਕਮਿਕ ਗੱਲਬਾਤ ਕਰਨਗੇ, ਜਿਹੜੇ ਸ਼ੈਡੋ ਮਿਨਿਸਟਰ ਨੇ ਇਮੀਗ੍ਰੇਸ਼ਨ ਦੇ ਬਾਰੇ, ਕੰਜ਼ਰਵੇਟਿਵ ਪਾਰਟੀ ਦੇ ਕੈਲਗਰੀ ਤੋਂ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਅਗਲੇ 2 ਘੰਟਿਆਂ ਦੇ ਵਿੱਚ ਇੱਕ ਪ੍ਰਵਾਸ ਦੀ ਕਹਾਣੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ। ਇੱਕ ਕੁੜੀ ਪੰਜਾਬ ਤੋਂ ਆਈ ਅਤੇ ਉਹ ਗਲਤ ਹੱਥੀਂ ਚੜ੍ਹ ਗਈ। ਉਹਦਾ ਜਾਅਲੀ ਕਾਲਜ ਦਾ ਸਰਟੀਫਿਕੇਟ ਜਿਹੜਾ ਲਾਤਾ, ਉਹਨੂੰ ਐਡਮਿਸ਼ਨ ਮਿਲ ਗਈ। ਆ ਕੇ ਦੇਖਿਆ ਕਾਲਜ ਹੈ ਨਹੀਂ, ਐਡਮਿੰਟਨ ਮੂਵ ਹੋ ਗਈ। ਐਡਮਿੰਟਨ 4 ਆ ਕੇ 2 ਸਾਲ ਪੜ੍ਹੀ। 2 ਸਾਲ ਕੰਮ ਕਰਦੀ ਨੂੰ ਹੋ ਗਏ। ਜਦ ਹੁਣ PR ਲਈ ਅਪਲਾਈ ਕੀਤਾ ਤਾਂ ਕਹਿੰਦੇ ਮਿਸ ਰਿਪਰਜੈਂਟੇਸ਼ਨ ਕੀਤੀ ਆ, ਬੀਬਾ ਚੱਕ ਸਮਾਨ ਜਾਣਾ ਪੈਣਾ। ਆਖਰੀ ਘੰਟੇ 'ਚ ਪਿਆਰ ਦੇ ਨਾਲ ਅੱਜ ਦੀ ਦੁਨੀਆ 'ਚ ਪਿਆਰ ਅਤੇ ਤੋਹਫੇ ਜਿਹੜੇ ਨੇ ਉਹ ਬਦੋ ਬਦੀ ਕਿਵੇਂ ਚੱਲਦੇ ਨੇ। 604 204 0600 ਆਨ ਏਅਰ ਨੰਬਰ ਰਹੇਗਾ। 604 729 1224 WhatsApp 'ਤੇ ਟੈਕਸਟ ਲਈ ਨੰਬਰ ਹੈ। ਬਾਈ ਜੀ ਸਾਡੇ ਰਣਜੀਤ ਸਿੰਘ ਢਿੱਲੋਂ ਕੋਠੇ ਰਾਮਸਰ ਪਿੰਡ ਹੈ ਪਿਛਲਾ, ਅਤੇ ਅਸੋਇਸ ਰਹਿੰਦੇ ਨੇ। ਅਤੇ ਭੈਣ ਜੀ ਸ਼ਿੰਦਰਪਾਲ ਕੌਰ, ਉਹਨਾਂ ਦਾ ਬਹਿਬਲ ਕਲਾਂ ਪਿਛਲਾ ਪਿੰਡ ਹੈ। 24 ਵਰ੍ਹੇ ਹੋ ਗਏ ਵਿਆਹਾਂ ਨੂੰ, ਵਧਾਈਆਂ ਹੋਣ। ਪੰਜਾਬ ਨੂੰ ਹੁਣ ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਨਾਲ ਕਰਦੇ ਹਾਂ ਗੱਲਬਾਤ। ਥੋੜ੍ਹੀ ਜਿਹੀ ਕਾਹਲੀ ਹੈ ਅਤੇ ਉਸ ਤੋਂ ਬਾਅਦ ਫਿਰ ਕਿਉਂਕਿ 10:30 ਵਜੇ ਗੱਲ MP ਸਾਹਿਬ ਨਾਲ ਕਰਨੀ ਹੈ, ਅਤੇ ਫਿਰ ਅਗਲੇ ਹਿੱਸੇ 'ਚ ਫਿਰ ਗੀਤ ਸੁਣਾ ਕੇ ਤੁਹਾਨੂੰ ਸ਼ੇਅਰ ਸੁਣਾ ਦਿਆਂਗੇ। ਗੀਤ ਪੜ੍ਹ ਕੇ ਨਾਲ ਸੁਣਾ ਦੂੰਗਾ। ਕੋਈ 11 ਸਵੀਟਸ ਨਾਲ ਹੈ ਅਤੇ ਸਮੋਸਾ ਟਾਈਮ ਨਾਲ ਹੈ। ਸਰ ਨਵਕਿਰਨ ਸਿੰਘ ਜੀ ਸਵਾਗਤ, ਸਤਿ ਸ਼੍ਰੀ ਅਕਾਲ। ਪੱਤੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਗੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ। ਜੀ ਗੱਲ ਸਾਹਿਬ, ਅੱਛਾ ਮੈਨੂੰ ਐਂ ਦੱਸਿਓ ਬਈ ਕੌਮੀ ਇਨਸਾਫ ਮੋਰਚੇ ਦੀ ਜਿਹੜੀ ਗੱਲ ਚੱਲ ਰਹੀ ਹੈ ਉਹਦੀਆਂ ਲੇਟੈਸਟ ਖਬਰਾਂ ਕੀ ਨੇ? ਹੁਣ ਪੁਲਿਸ ਨੇ ਬਹੁਤ ਕਾਇਮ ਕਰਤਾ ਉੱਥੇ ਧਰਨਾ, ਜਿਹੜਾ ਸੁਰੱਖਿਆ ਬੜੀ ਵਧਾਤੀ। ਪਿਛਲੀ ਵਾਰ ਨਿਹੰਗ ਸਿੰਘ ਘੋੜਿਆਂ ਨਾਲ ਰਾਕਿਆਂ ਨਾਲ ਆ ਵੜੇ ਸੀ ਵਿੱਚ। ਇੱਕ ਨਿਹੰਗ ਸਿੰਘ ਬਹੁਤ ਗਰਮ ਹੈ, ਉਹ ਕਹਿੰਦਾ ਅਸੀਂ ਖੰਘਣ ਨਹੀਂ ਉਹ ਦਿੰਦੇ ਤੁਹਾਨੂੰ। ਅਕਾਲੀ ਫੌਜਾਂ ਹੀ ਇਸ ਤਰ੍ਹਾਂ ਹੁੰਦੀਆਂ ਨੇ। ਗੁਰੂ 6ਵੇਂ ਪਾਤਸ਼ਾਹ ਦਾ ਸਿਰ 'ਤੇ ਇਹਨਾਂ ਦੇ ਹੱਥ ਆ। ਇਹ ਭੈ 'ਚ ਨਹੀਂ ਆਉਂਦੇ, ਨਾ ਡਰਦੇ ਆ ਨਾ ਭੈ ਦਿੰਦੇ ਆ ਕਿਸੇ ਨੂੰ। ਆਜ਼ਾਦ ਖਾਲਸਾ। ਅਤੇ ਕਿਵੇਂ ਸੁਰੱਖਿਆ ਕਿਵੇਂ ਵਧਾਈ ਹੈ ਜੀ? ਗਿੱਲ ਸਾਹਿਬ ਦੇਖੋ, ਮਸਲਾ ਇਹ ਹੈਗਾ, ਕੌਮੀ ਇਨਸਾਫ ਮੋਰਚਾ ਦੀ ਅਗਵਾਈ ਦੇ ਹੇਠਾਂ ਮੋਹਾਲੀ ਚੰਡੀਗੜ੍ਹ ਬਾਰਡਰ ਦੇ ਉੱਤੇ ਪੱਕਾ ਮੋਰਚਾ ਚੱਲ ਰਿਹਾ। ਔਰ ਮੋਰਚੇ ਨੇ ਡਿਸਾਈਡ ਕੀਤਾ ਸੀ ਕਿ ਹਰ ਰੋਜ਼ 31 ਸਿੰਘਾਂ ਦਾ ਜੱਥਾ ਗਾ ਜਿਹੜਾ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਚੰਡੀਗੜ੍ਹ ਰਿਹਾਇਸ਼ ਅੱਗੇ ਧਰਨਾ ਦੇਣ ਜਾਇਆ ਕਰੂ। ਚੰਡੀਗੜ੍ਹ ਪੁਲਿਸ ਵੜਨ ਨਹੀਂ ਦਿੰਦੀ। ਕੋਈ ਸਮਾਂ ਸੀ ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਮਟਕਾ ਚੌਂਕ ਜਾ ਕੇ ਪੰਜਾਬ ਦੇ ਮੁਲਾਜ਼ਮ ਧਰਨਾ ਦੇ ਕੇ ਆਉਂਦੇ ਹੁੰਦੇ ਸੀ, ਲੇਕਿਨ ਹੁਣ ਉਹਨੂੰ ਇੱਕ ਸੇਫ ਜ਼ੋਨ ਬਣਾਤਾ। ਉੱਥੇ ਪੰਜਾਬ ਦਾ, ਹਰਿਆਣੇ ਦਾ ਮੁੱਖ ਮੰਤਰੀ, ਕੈਬਨਿਟ ਮੰਤਰੀ ਜਾ ਕੇ ਬਹਿੰਦੇ ਨੇ। ਚੰਡੀਗੜ੍ਹ ਸਾਨੂੰ ਆਮ ਲੋਕਾਂ ਨੂੰ, ਪ੍ਰਦਰਸ਼ਨਕਾਰੀਆਂ ਨੂੰ, ਧਰਨਾਕਾਰੀਆਂ ਨੂੰ ਵੜਨ ਨਹੀਂ ਦਿੰਦੇ। ਇਹ ਇੱਕ ਵੱਡਾ ਮਸਲਾ ਗਾ। ਖੈਰ, ਤਾਂ ਪਿਛਲੇ ਦਿਨੀ ਜਦੋਂ ਗਿੱਲ ਸਾਹਿਬ ਇੱਕ ਕਾਫਲਾ ਜਾਣ ਲੱਗਿਆ ਸੀ ਤਾਂ ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ, ਪਾਣੀ ਦੀਆਂ ਵਿਛਾੜਾਂ ਮਾਰੀਆਂ, ਉੱਥੇ ਟਕਰਾਅ ਹੋ ਗਿਆ ਸੀ। ਉਸ ਤੋਂ ਬਾਅਦ ਪੁਲਿਸ ਨੇ ਕੇਸ ਦਰਜ ਕਰ ਲਏ, ਬਾਏ ਨੇਮ 30 ਜਾਣੇ ਟਰੇਸ ਕਰ ਲਏ, 10,000 ਰੁਪਇਆ ਨਾਮ ਅਨਾਊਂਸ ਕਰਤਾ, ਫੋਟੋਆਂ ਜਾਰੀ ਕਰਤੀਆਂ। ਯਾਨੀ ਕਿ ਇੱਕ ਸਨਸਨੀ ਪੈਦਾ ਕਰਨ ਦੀ ਪੁਲਿਸ ਕੋਸ਼ਿਸ਼ ਕਰ ਰਹੀ ਹੈ, ਡਰ, ਦਹਿਸ਼ਤ ਪੈਦਾ ਕਰਨ ਦੀ ਚੰਡੀਗੜ੍ਹ ਪੁਲਿਸ। ਉਦੋਂ ਬਾਅਦ ਚੰਡੀਗੜ੍ਹ ਪੁਲਿਸ, ਪੰਜਾਬ ਪੁਲਿਸ ਦੀ ਆਪਸੀ ਸਾਂਝੀ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਹੁਣ ਬਖਤਰਬੰਦ ਟਰੈਕਟਰ ਲਾਤੇ, ਜਿਹੜੇ ਗਿੱਲ ਸਾਹਿਬ ਪੰਜਾਬ ਦੇ ਵਿੱਚ 1990 ਦੇ ਵਿੱਚ ਪਿੰਡਾਂ 'ਚ ਫਿਰਦੇ ਹੁੰਦੇ ਸੀ, ਜਿਹੜੇ ਬੁਲਟ ਪ੍ਰੂਫ ਟਰੈਕਟਰ, ਉਹਨਾਂ ਨੂੰ ਹੁਣ ਉੱਥੇ ਤੈਨਾਤ ਕਰਤਾ। ਟਿੱਪਰ ਖੜਾ ਤੇ ਰੇਤੇ ਦੇ ਭਰ ਕੇ ਚੰਡੀਗੜ੍ਹ ਮੋਹਾਲੀ ਬਾਰਡਰ ਇਹ ਸੀਲ ਕਰਤਾ ਜਿਵੇਂ ਸਿੰਘੂ ਬਾਰਡਰ ਦਿੱਲੀ ਸੀਲ ਕਰਿਆ ਸੀਗਾ ਜਦੋਂ ਹਰਿਆਣੇ ਦੇ ਵਿੱਚ ਕਿਸਾਨ ਗਏ ਸੀ। ਲੇਕਿਨ ਉਦੋਂ ਟਿੱਪਰ ਪਾਸੇ ਕਰ ਗਏ ਸੀ, ਕਿਸਾਨ ਟਰੈਕਟਰਾਂ ਮਗਰ ਪਾ ਕੇ ਛੱਡੇ ਨਹੀਂ ਸੀ ਟਿੱਪਰ। ਉਦੋਂ ਵੀ ਬੜਾ ਕੁਛ ਏਦਾਂ ਦਾ ਤਿਆਰ ਕੀਤਾ ਸੀ। ਹੁਣ ਵੀ ਮਤਲਬ ਉਸੇ ਤਰੀਕੇ ਤੇ ਬੈਰੀਗੇਟਿੰਗ ਆ ਜਿਹੜੀ ਕੀਤੀ ਗਈ ਆ। ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੇ ਗਿੱਲ ਸਾਹਿਬ ਮੋਰਚਾ ਗਾ, ਜਿਹੜਾ ਪੁਲਿਸ, ਪੰਜਾਬ ਪੁਲਿਸ, ਚੰਡੀਗੜ੍ਹ ਪੁਲਿਸ ਤੇ ਹੋਰ ਬਹੁਤ ਸਾਰੀਆਂ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਨੇ ਉਹ ਲਾਈਆਂ ਹੋਈਆਂ ਨੇ। ਔਰ ਬਖਤਰਬੰਦ ਟਰੈਕਟਰ ਖੜੇ ਨੇ, ਟਿੱਪਰ ਰੇਤੇ ਦੇ, ਇਸ ਤੋਂ ਇਲਾਵਾ ਟਰਾਲੇ ਭਰ ਕੇ ਖੜੇ ਨੇ। ਸੋ ਉੱਥੇ ਪੂਰੀ ਸੁਰੱਖਿਆ ਗਈ।
ਔਰ ਦਹਿਸ਼ਤ ਦਾ ਮਾਹੌਲ ਜਿਹੜਾ ਪੁਲਿਸ ਦੇ ਵੱਲੋਂ ਤਸਵੀਰਾਂ ਜਾਰੀ ਕਰਕੇ 10,000 ਅਨਾਊਂਸਮੈਂਟ ਕਰਕੇ ਬਣਾਇਆ ਜਾ ਰਿਹਾ, ਲੇਕਿਨ ਵੱਡੀ ਗਿਣਤੀ ਸੰਗਤ ਆ ਜਿਹੜੀ ਉੱਥੇ ਜਾ ਰਹੀ ਹੈ। ਹੁਣ 20 ਫਰਵਰੀ ਨੂੰ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਕਾਫਲਾ ਲੈ ਕੇ ਉਸ ਮੋਰਚੇ 'ਚ ਸ਼ਾਮਲ ਹੋਣ ਜਾ ਰਹੀਆਂ ਜੀ। BBC ਵਾਲੇ ਚੱਕ ਲੈ ਤੇਲ ਚੋਂ ਕੌਡੀ ਵਾਂਗੂ ਮਾਰਤੇ ਛਾਪੇ, ਫਿਰ ਵੱਜਣੇ ਹੀ ਸੀ। ਜੀ ਗਿੱਲ ਸਾਹਿਬ, BBC ਦੇ ਦਿੱਲੀ ਔਰ ਮੁੰਬਈ ਦਫ਼ਤਰਾਂ ਦੇ ਉੱਤੇ ਜਿਹੜਾ ਕੇਂਦਰ ਸਰਕਾਰ ਦੀ ਏਜੰਸੀ ਇਨਕਮ ਟੈਕਸ ਡਿਪਾਰਟਮੈਂਟ ਆ ਜਿਹੜਾ IT, ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਔਰ ਉੱਥੇ ਜਾ ਕੇ ਮੁਲਾਜ਼ਮਾਂ ਦੇ ਫੋਨ ਲੈ ਲਏ, ਸਾਰਿਆਂ ਨੂੰ ਇੱਕ ਜਿਹੜਾ ਹੈਗਾ ਮੀਟਿੰਗ ਹਾਲ ਉਹਦੇ ਵਿੱਚ ਬੰਦ ਕਰਤਾ। ਕੱਲ੍ਹ ਨੂੰ ਫੇਰ ਛਾਪੇਮਾਰੀ ਜਾਰੀ ਰਹੂਗੀ। ਇਸ ਮਸਲੇ ਨੂੰ ਜਿਹੜਾ BBC ਵਾਲਿਆਂ ਨੇ ਡਾਕੂਮੈਂਟਰੀ ਪਿਛਲੇ ਦਿਨਾਂ ਦੇ ਵਿੱਚ ਬਣਾਈ ਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਗੁਜਰਾਤ ਕਤਲੇਆਮ ਦੇ ਵਿੱਚ ਸ਼ਮੂਲੀਅਤ ਵਿਸ਼ੇ ਦੇ ਉੱਤੇ, ਉਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਇਹ ਪ੍ਰੈਸ ਦੀ ਆਜ਼ਾਦੀ, ਜਮਹੂਰੀਅਤ ਦੀ ਆਜ਼ਾਦੀ, ਵਿਰੋਧੀ ਆਵਾਜ਼ ਨੂੰ ਕੁਚਲਣ ਦੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ ਹੈਗਾ ਕਿ ਅਣਐਲਾਨੀ ਐਮਰਜੈਂਸੀ ਵਾਲੀ ਹਾਲਤ ਬਣੀ ਪਈ ਹੈ। ਜਿਹੜਾ ਵੀ ਸਰਕਾਰ ਦੇ ਖਿਲਾਫ ਕੋਈ ਮੀਡੀਆ ਅਦਾਰਾ ਬੋਲਦਾ ਉਹਦੇ ਤੇ ਸਕੰਜਾ ਕੱਸਿਆ ਜਾਂਦਾ। ਰਵੀਸ਼ ਕੁਮਾਰ ਬੋਲਦਾ ਸੀ ਅਡਾਨੀ ਨੇ NDTV ਦੇ ਵੱਧ ਸ਼ੇਅਰ ਖਰੀਦ ਲਏ। ਹੁਣ BBC ਬੋਲ ਰਿਹਾ ਅੰਤਰਰਾਸ਼ਟਰੀ ਪੱਧਰ ਦਾ ਇੰਗਲੈਂਡ ਆਧਾਰਿਤ ਅਦਾਰਾ ਗਾ, ਔਰ ਹੁਣ ਜੇ ਉਹਨਾਂ ਨੇ ਡਾਕੂਮੈਂਟਰੀ ਬਣਾਈ ਆ ਤਾਂ ਕੇਂਦਰ ਸਰਕਾਰ ਦੀ ਏਜੰਸੀ ਆ ਜਿਹੜੀ ਉਹਨੇ ਜਾ ਕੇ ਦਫ਼ਤਰਾਂ ਤੇ ਰੇਡ ਮਾਰਤੀ। ਜੀ ਗਿੱਲ ਸਾਹਿਬ। ਅੱਛਾ ਜੀ, ਚਬਰ ਤਖਤ ਦੇ ਮਾਲਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਲਾਪਤਾ ਸਰੂਪ ਨੇ ਉਹ 'ਚ SGPC ਕੀ ਕਹਿੰਦੀ ਹੈ? ਗਿੱਲ ਸਾਹਿਬ ਦੇਖੋ, ਉਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਟੇਟਮੈਂਟ ਹੈਗੀ ਉਹ ਆਈ ਹੈ। SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਕਹਿਣਾ ਗਾ, ਉਹਨਾਂ ਨੇ ਦਾਅਵਾ ਕੀਤਾ ਕਿ ਪਿਛਲੇ ਲੰਬੇ ਸਮੇਂ ਤੋਂ ਜਿਨ੍ਹਾਂ 328 ਪਾਵਨ ਸਰੂਪਾਂ ਦੇ ਲਾਪਤਾ ਹੋਣ ਦੀ ਗੱਲ ਕਹੀ ਜਾ ਰਹੀ ਆ, ਉਹ ਸਰੂਪ ਨਾ ਤਾਂ ਲਾਪਤਾ ਹੋਏ ਨੇ ਤੇ ਨਾ ਹੀ ਬੇਅਦਬੀ ਹੋਈ ਆ। ਉਹਨਾਂ ਦਾਅਵਾ ਕੀਤਾ ਕਿ ਮਾਮਲਾ ਗਾ ਜਿਹੜਾ ਉਹ ਅਸਲ ਦੇ ਵਿੱਚ ਟੈਕਨੀਕਲ ਆਗਾ ਔਰ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਮਸਲੇ ਤੇ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਗਾ। ਇਸ ਮੁੱਦੇ ਸੰਬੰਧੀ ਸਿੱਖ ਸਦਭਾਵਨਾ ਦਲ ਦਾ ਧਰਨਾ ਵੀ ਜਿਹੜਾ ਗਾ ਉਹ ਦਿੱਤਾ ਗਿਆ ਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਇਸ ਤੋਂ ਇਲਾਵਾ ਕਈ ਸਿੱਖ ਜਥੇਬੰਦੀਆਂ ਲਗਾਤਾਰ ਸਵਾਲ ਖੜੇ ਕਰ ਰਹੀਆਂ ਨੇ। ਕੌਮੀ ਇਨਸਾਫ ਮੋਰਚਾ ਦੀ ਅਗਵਾਈ 'ਚ ਜਿਹੜਾ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਧਰਨਾ ਚੱਲ ਰਿਹਾ, ਉਹਦੇ 'ਚ ਵੀ ਇਹ ਇੱਕ ਮਸਲੇ ਦੇ ਤੌਰ ਦੇ ਉੱਤੇ ਜਿਹੜਾ ਉਹ ਹੈਗਾ ਗਾ। ਲੇਕਿਨ ਹੁਣ SGPC ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਨਾ ਬੇਅਦਬੀ ਹੋਈ ਹੈ, ਨਾ ਲਾਪਤਾ ਹੋਏ ਨੇ। ਇਹ ਅਸਲ ਦੇ ਵਿੱਚ ਇੱਕ ਤਕਨੀਕੀ ਮਸਲਾ ਗਾ ਜਿਹੜਾ ਉਹ ਹੈਗਾ ਗਾ। ਜੀ ਗਿੱਲ ਸਾਹਿਬ। ਅੱਛਾ ਜੀ, ਕਰਨੈਲ ਸਿੰਘ ਪੰਜੋਲੀ ਨੂੰ ਕੱਢਤਾ ਬਾਦਲਾਂ ਨੇ ਫਿਰ? ਜੀ ਗਿੱਲ ਸਾਹਿਬ, ਤੁਸੀਂ ਦੇਖੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਸੇ ਸਮੇਂ ਦਾ ਵੱਡਾ ਲੀਡਰ, ਜਨਰਲ ਸਕੱਤਰ ਰਿਹਾ ਲੰਬਾ ਸਮਾਂ, ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਡੇ ਲੀਡਰਾਂ ਦੇ ਵਿੱਚੋਂ ਇੱਕ ਕਰਨੈਲ ਸਿੰਘ ਪੰਜੋਲੀ, ਅੱਜ ਉਹਨੂੰ ਪਾਰਟੀ ਦੇ ਵਿੱਚੋਂ 6 ਸਾਲਾਂ ਦੇ ਲਈ ਕੱਢ ਦਿੱਤਾ ਗਿਆ ਗਾ ਔਰ ਕਿਹਾ ਗਿਆ ਗਾ ਕਿ ਕਰਨੈਲ ਸਿੰਘ ਪੰਜੋਲੀ ਨੇ ਜਿਹੜਾ ਗਾ ਉਹ ਪਿਛਲੇ ਸਮੇਂ ਦੇ ਵਿੱਚ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ, ਜਿਹਦੇ ਕਰਕੇ ਉਹਨੂੰ ਕੱਢਿਆ ਗਿਆ। ਹੁਣ ਸਿਕੰਦਰ ਸਿੰਘ ਮਲੂਕਾ ਨੂੰ ਸ਼ਿੰਗਾਰੀ ਫਿਰਦਾ ਅਸਲ 'ਚ ਬਾਦਲ ਪਰਿਵਾਰ। ਆ ਜਿਹੜੇ ਬਾਹਰ ਕੱਢਣ ਵਾਲੀਆਂ ਗੱਲਾਂ ਨੇ ਇਹਦੇ ਤੇ ਸਾਈਨ ਸਿਕੰਦਰ ਸਿੰਘ ਮਲੂਕੇ ਦੇ ਹੀ ਹੁੰਦੇ ਨੇ, ਪਰ ਤੁਸੀਂ ਦੇਖਿਓ ਆਉਣ ਵਾਲੇ ਦਿਨਾਂ 'ਚ ਜਿੱਦਾਂ ਮਲੂਕੇ ਨੂੰ ਪਾਸੇ ਕਰਨਾ ਹੋਇਆ ਉਦਾਂ ਸਾਈਨ ਕਿਹਦੇ ਹੋਣਗੇ, ਕਿਉਂਕਿ ਇਹ ਪੰਜਾਬ ਦੇ ਵਿੱਚ ਆਪਾਂ ਦੇਖਿਆ ਗਾ ਵੱਖ-ਵੱਖ ਇਲਾਕਿਆਂ ਦੇ ਵਿੱਚ ਢੀਂਡਸਾ ਪਰਿਵਾਰ ਨੂੰ ਉਭਾਰਿਆ, ਬਰਨਾਲਾ ਪਰਿਵਾਰ ਪਾਸੇ ਕੀਤਾ, ਢੀਂਡਸਾ ਪਰਿਵਾਰ ਪਾਸੇ ਕੀਤਾ, ਬਰਨਾਲਾ ਪਰਿਵਾਰ ਉਭਾਰ ਲਿਆ। ਇੱਕ ਮਤਲਬ ਇਸ ਤਰ੍ਹਾਂ ਦੀ ਸਿਆਸਤ ਆ ਜਿਹੜੀ ਉਹ ਚੱਲਦੀ ਰਹੀ ਹੈ। ਜਗਮੀਤ ਬਰਾੜ ਨੂੰ ਲਿਆ ਕੇ ਆ ਜੇ ਸਾਲ ਵੀ ਨਹੀਂ ਹੋਇਆ ਜਦੋਂ ਸਿਕੰਦਰ ਸਿੰਘ ਮਲੂਕਾ ਵਾਲੀ ਸੀਟ ਤੋਂ ਮੌੜ ਮੰਡੀ ਤੋਂ ਖੜਾ ਕਰਤਾ ਸੀ, ਜਿੱਥੋਂ ਸਿਕੰਦਰ ਸਿੰਘ ਮਲੂਕਾ ਖੜ੍ਹਨ ਨੂੰ ਫਿਰਦਾ ਸੀ, ਉਦੋਂ ਮਲੂਕਾ ਪਿਓ ਪੁੱਤਰ ਉੱਤੇ ਫਿਰਦੇ ਸੀ। ਅੱਜ ਉਹੀ ਸਿਕੰਦਰ ਸਿੰਘ ਮਲੂਕਾ ਨੇ ਪਹਿਲਾਂ ਜਿਹੜਾ ਜਗਮੀਤ ਬਰਾੜ ਨੂੰ ਬਾਹਰ ਦਾ ਰਸਤਾ ਦਿਖਾਇਆ ਤੇ ਅੱਜ ਕਰਨੈਲ ਸਿੰਘ ਪੰਜੋਲੀ ਨੂੰ ਜਿਹੜਾ ਗਾ ਉਹ ਬਾਹਰ ਦਾ ਰਸਤਾ ਦਿਖਾਇਆ। ਦੂਜੇ ਪਾਸੇ ਕਰਨੈਲ ਸਿੰਘ ਪੰਜੋਲੀ ਦਾ ਕਹਿਣਾ ਇਹ ਹੈਗਾ, ਉਹ ਕਹਿੰਦਾ ਕਿ ਚੰਗਾ ਹੋਇਆ ਮੈਂ ਬੇੜੀਆਂ 'ਚੋਂ ਮੁਕਤ ਹੋਇਆ। ਕਹਿੰਦਾ ਇਹ ਹੁਣ ਪਾਰਟੀ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵਾਂਗੂ ਜਿਹੜੀ ਉਹ ਕੰਮ ਕਰ ਰਹੀ ਹੈ, ਇਹਨੂੰ ਵੀ ਹੁਣੀ ਪਤਾ ਲੱਗਿਆ। ਜੀ ਗਿੱਲ ਸਾਹਿਬ। ਹਰੀਆਂ ਪੱਗਾਂ ਵਾਲੇ ਯੂਨੀਅਨ ਨਾਲੇ ਅੱਡ ਹੋ ਗਏ ਤੇ ਜਿਹੜਾ ਬੰਨ ਕੇ ਰੱਖਦਾ ਬਸੰਤੀ ਉਹ ਕਿਵੇਂ ਬੰਨ ਕੇ ਰੱਖਦਾ, ਉਹਦਾ ਕੀ ਫਰਕ ਹੈ ਇਹਨਾਂ ਨਾਲੋਂ? ਜੀ ਗਿੱਲ ਸਾਹਿਬ, ਉਹਦੇ 'ਚੋਂ ਵੀ ਇੱਕ ਪਾਰਟ ਗਈ ਜਿਹੜੀ ਜਥੇਬੰਦੀ, ਕਿਉਂਕਿ ਭਾਰਤੀ ਕਿਸਾਨ ਗਰਾਹਾਂ ਦੇ ਵਿੱਚੋਂ ਵੀ ਇੱਕ ਜਥੇਬੰਦੀ ਪਿਛਲੇ ਦਿਨੀ 11 ਫਰਵਰੀ ਨੂੰ ਅਲੱਗ ਹੋਈ ਆ ਜਸਵਿੰਦਰ ਸਿੰਘ ਲੌਂਗੋਵਾਲ ਦੀ ਅਗਵਾਈ ਦੇ ਵਿੱਚ। ਉਹਨਾਂ ਨੇ ਵੀ ਅਲੱਗ ਜਿਹੜੀ ਜਥੇਬੰਦੀ ਬਣਾਈ ਆ। ਅੱਜ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਗੀ ਜਿਹੜੀ ਉਹ ਵੀ ਦਫਾੜ ਹੋਈ ਨਜ਼ਰ ਆਈ ਹੈਗੀ। ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ, ਜਨਰਲ ਸਕੱਤਰ ਜਗਮੋਹਨ ਸਿੰਘ ਪਟਿਆਲਾ, ਮੀਤ ਪ੍ਰਧਾਨ ਗੁਰਮੀਤ ਸਿੰਘ ਭੱਟੀਵਾਲ,
ਇਹਨਾਂ ਦੇ ਧੜੇ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਮਨਜੀਤ ਸਿੰਘ ਧਨੇਰ ਹੋਰਾਂ ਦੇ ਧੜੇ ਦੇ ਜਿਹੜੇ ਕੁਛ ਆਗੂ ਸੀ ਉਹਨਾਂ ਨੂੰ ਜਥੇਬੰਦੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਸੀ, ਕਈਆਂ ਦੀ ਮੈਂਬਰਸ਼ਿਪ ਖਾਰਜ ਕਰ ਦਿੱਤੀ ਸੀ। ਇਹ ਮਸਲਾ ਅਸਲ ਦੇ ਵਿੱਚ ਕਿਸਾਨ ਅੰਦੋਲਨ ਵੇਲੇ ਦਾ ਚੱਲਿਆ ਆ ਰਿਹਾ, ਕਿਉਂਕਿ ਬੂਟਾ ਸਿੰਘ ਬੁਰਜਗਿੱਲ ਦੇ ਉੱਤੇ ਮਨਜੀਤ ਸਿੰਘ ਧਨੇਰ ਹੋਰਾਂ ਦਾ ਧੜਾ ਗਾ ਜਿਹੜਾ ਉਹ ਇਲਜ਼ਾਮ ਲਾਉਂਦਾ ਆ ਰਿਹਾ ਹੈਗਾ ਕਿ ਬੂਟਾ ਸਿੰਘ ਬੁਰਜਗਿੱਲ ਦੇ ਜਿਹੜਾ ਕੇਂਦਰ ਦੀਆਂ ਏਜੰਸੀਆਂ ਦੇ ਨਾਲ ਸੰਬੰਧ ਸੀ ਔਰ ਉੱਥੇ ਸੰਪਰਕ ਸੀਗੇ, ਔਰ ਕਈ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਪਿਛਲੇ ਦਿਨਾਂ ਚੱਲੀਆਂ। ਕਈ ਗਿੱਲ ਸਾਹਿਬ ਹਲਕੇ ਲੈਵਲ ਦੀ ਬਿਆਨਬਾਜ਼ੀ ਵੀ ਹੈ ਜਿਹੜੀ ਉਹ ਹੋਈ, ਜਿਹਦੇ 'ਚ ਤੋਮਰ ਦੇ ਘਰ ਵਾਲੀ ਦੇ ਪਿੱਕ ਦੀ ਚਰਚਾ ਜਿਹੜੀ ਉਹ ਵੀ ਚੱਲਦੀ ਰਹੀ, ਹਾਲਾਂਕਿ ਉਹ ਕੋਈ ਬਹੁਤੀ ਸਾਜ਼ਗਾਰ ਤੇ ਕੋਈ ਮਤਲਬ ਚੰਗੀ ਗੱਲ ਜਿਹੜੀ ਹੈ ਤੱਥ ਭਰਪੂਰ ਉਹ ਨਜ਼ਰ ਨਹੀਂ ਆਈ। ਤਾਂ ਏਦਾਂ ਦੀ ਹਲਕੀ ਇਲਜ਼ਾਮਬਾਜ਼ੀ ਵੀ ਲੱਗਦੀ ਰਹੀ। ਸੋ ਅੱਜ ਜਥੇਬੰਦੀਆਂ ਦਫਾੜ ਹੋ ਗਈਆਂ। ਹੁਣ ਬੂਟਾ ਸਿੰਘ ਬੁਰਜਗਿੱਲ ਦਾ ਧੜਾ ਅਲੱਗ ਹੈ, ਉਹ ਸੂਬਾ ਪ੍ਰਧਾਨ ਹੈ, ਤੇ ਮਨਜੀਤ ਸਿੰਘ ਧਨੇਰ ਦੇ ਧੜੇ ਦੇ ਵੱਲੋਂ ਅੱਜ ਜਨਰਲ ਕੌਂਸਲ ਮੀਟਿੰਗ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਕੀਤੀ ਗਈ। ਉੱਥੇ ਮਨਜੀਤ ਸਿੰਘ ਧਨੇਰ ਨੂੰ ਕਾਰਜਕਾਰੀ ਪ੍ਰਧਾਨ ਬਣਾਤਾ, ਹਰਨੇਕ ਮਹਿਮਾ ਨੂੰ ਜਨਰਲ ਸਕੱਤਰ, ਔਰ 7 ਮੈਂਬਰੀ ਜਿਹੜੀ ਸੂਬਾ ਕਮੇਟੀ ਹੈ ਉਹ ਬਣਾ ਦਿੱਤੀ ਗਈ ਹੈ। ਔਰ 32 ਜਥੇਬੰਦੀਆਂ ਸੀ ਗਿੱਲ ਸਾਹਿਬ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਪੰਜਾਬ ਦੇ ਵਿੱਚ। ਅੱਜ ਮੈਨੂੰ ਪਤਾ ਲੱਗਿਆ 58 ਹੋ ਗਈਆਂ 32, ਔਰ ਇੰਨੀ ਵੱਡੀ ਗਿਣਤੀ ਦੇ ਵਿੱਚ ਫੁੱਟ ਆ ਜਿਹੜੀ ਉਹਦਾ ਸ਼ਿਕਾਰ ਹੋਈਆਂ, ਕਿਉਂਕਿ ਜਿਹੜਾ ਜੀਰਾ ਮੋਰਚਾ ਚੱਲਦਾ ਉਹਦੇ 'ਚ 57 ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦਾ ਕਿਸਾਨ ਜਥੇਬੰਦੀਆਂ ਦਾ ਮੋਰਚਾ ਗਾ ਉਹ। ਸੋ ਉਹਦੇ ਤੋਂ ਅੰਦਾਜ਼ਾ ਲੱਗ ਸਕਦਾ ਹੈ ਕਿ 32 ਤੋਂ ਮਤਲਬ 58 ਵਾਲੇ ਪਾਸੇ ਨੂੰ ਕਹਾਣੀ ਤੁਰ ਪਈ। ਜੀ ਜੱਟ ਨੇ ਛਾਲ ਮਾਰੀ ਭਾਖੜੇ 'ਚ। ਜੀ ਗਿੱਲ ਸਾਹਿਬ, ਬੈਂਕ ਦਾ ਨੋਟਿਸ ਆ ਗਿਆ ਜੀ, ਔਰ ਬੈਂਕਾਂ ਵਾਲੇ ਵੀ ਜਿਹੜੇ ਉਹ ਲਗਾਤਾਰ ਭੇਜਦੇ ਨੇ, ਔਰ ਉਹਦੇ ਤੋਂ ਪਰੇਸ਼ਾਨ ਹੋ ਕੇ ਇਸ ਕਿਸਾਨ ਦੇ ਵੱਲੋਂ ਜਿਹੜਾ ਬੈਂਕ ਦੇ ਸੰਮਣ ਤੋਂ ਘਬਰਾ ਕੇ, ਕਿਉਂਕਿ ਇਹਨੇ ਆਪਦੀ ਮਦਰ ਦੇ ਨਾਂ ਦੇ ਉੱਤੇ ਜਿਹੜਾ 12 ਲੱਖ ਰੁਪਏ ਦਾ ਕਰਜ਼ਾ ਲੈ ਰੱਖਿਆ ਸੀ, ਬੈਂਕ ਦੇ ਵੱਲੋਂ ਡਿਫਾਲਟਰ ਕਰਾਰ ਦੇ ਦਿੱਤਾ ਗਿਆ। ਡਿਫਾਲਟਰ ਹੋਣ ਦਾ ਨੋਟਿਸ ਹੈਗਾ ਜਿਹੜਾ ਉਹ ਜਦੋਂ ਕਿਸਾਨ ਨੂੰ ਭੇਜਿਆ ਗਿਆ ਤਾਂ ਇਹਦੇ ਤੋਂ ਪਰੇਸ਼ਾਨ ਹੋ ਕੇ 30 ਸਾਲਾਂ ਦੇ ਇਸ ਸਮਾਣਾ ਨੇੜਲੇ ਪਿੰਡ ਸਹਿਜਪੁਰਾ ਖੁਰਦ ਦੇ ਨੌਜਵਾਨ ਕਿਸਾਨ ਗੁਰਜਿੰਦਰ ਸਿੰਘ ਨੇ ਜਿਹੜਾ ਭਾਖੜਾ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਉਹ ਬੜੀ ਮੰਦਭਾਗੀ ਘਟਨਾ ਹੈ। ਜੀ ਗਿੱਲ ਸਾਹਿਬ। ਅੱਛਾ ਜੀ, ਗੈਂਗਸਟਰਾਂ ਦੇ ਛਾਪੇ ਮਾਰੇ ਘਰਾਂ 'ਚ। ਜੀ ਗਿੱਲ ਸਾਹਿਬ, ਇਹ ਬਠਿੰਡਾ ਏਰੀਆ 'ਚ ਹੋਇਆ। 60 ਥਾਵਾਂ ਤੇ ਛਾਪੇਮਾਰੀ ਕੀਤੀ ਆ, ਔਰ ਇੰਨੀ ਵੱਡੀ ਪੱਧਰ ਦੇ ਉੱਤੇ ਗਿੱਲ ਸਾਹਿਬ ਛਾਪੇਮਾਰੀ ਜਿਹੜੀ ਬਠਿੰਡੇ ਦੇ ਵਿੱਚ ਹੋਈ ਹੈਗੀ। ਔਰ ਇਹਦੇ ਤੋਂ ਹੁਣ ਐਂ ਸਮਝ ਨਹੀਂ ਆਉਂਦੀ ਵੀ ਅੱਜ ਤੋਂ 5-7 ਸਾਲ ਪਹਿਲਾਂ ਕੋਈ ਗੈਂਗਸਟਰ ਨਹੀਂ ਸੀ। ਇਹ ਉਹੀ ਪਿੰਡਾਂ ਦੇ ਮੁੰਡੇ ਨੇ, ਸਿਆਸਤਦਾਨਾਂ ਦੇ ਧੱਕੇ ਚੜ੍ਹ ਗਏ, ਪੁਲਿਸ ਵਾਲਿਆਂ ਨੇ ਸਸਕੇਰ ਤੇ ਕੋਈ ਨਾ ਕੋਈ ਤੁਹਾਡੇ ਤੇ ਕੇਸ ਨਹੀਂ ਦਰਜ ਕਰਦੇ, ਉਹ ਤੁਰੇ ਫਿਰਦੇ ਰਹੇ। ਉਦੋਂ ਬਾਅਦ ਗਿੱਲ ਸਾਹਿਬ ਉਹਨਾਂ 'ਚੋਂ ਹੋਰ ਗੈਂਗਸਟਰ ਬਣ ਗਏ ਕਈ, ਆਹ ਗੋਲਡੀ ਬਰਾੜ ਵਰਗੇ ਹੋਰ, ਉਹਨਾਂ ਨੇ ਉੱਥੇ ਬੈਠਿਆਂ ਨੇ ਮਤਲਬ ਸਪਾਰੀਆਂ ਪੈਸੇ ਭੇਜ ਕੇ ਸਪਾਰੀਆਂ ਦੇਣੀਆਂ ਸ਼ੁਰੂ ਕਰਤੀਆਂ। ਮਸਲੇ ਦੀ ਜੜ ਆ ਜਿਹੜੀ ਉਹ ਸਰਕਾਰ ਫੜਦੀ ਨਹੀਂ, ਮਸਲੇ ਦੀ ਜੜ ਬੇਰੁਜ਼ਗਾਰੀ ਹੈ। ਬੇਰੁਜ਼ਗਾਰੀ ਸਾਰੇ ਮਸਲਿਆਂ ਦੀ ਜੜ ਆ। ਰੁਜ਼ਗਾਰ ਕੰਮ ਹੈ ਨਹੀਂ, ਔਰ ਉਹਦੇ 'ਚੋਂ ਬੇਰੁਜ਼ਗਾਰੀ ਦੇ ਨੌਜਵਾਨ ਆ ਜਿਹੜੇ ਇਸ ਪਾਸੇ ਤੁਰ ਰਹੇ। ਔਰ ਅੱਜ ਬਠਿੰਡੇ ਦੇ ਵਿੱਚ 60 ਥਾਵਾਂ ਦੇ ਉੱਤੇ SSP ਦੀ ਅਗਵਾਈ ਦੇ ਵਿੱਚ ਜਿਹੜੀ ਤਲਾਸ਼ੀ ਮੁਹਿੰਮ ਚਲਾਈ ਗਈ ਗੈਂਗਸਟਰਾਂ ਦੇ, ਉਹਨਾਂ ਨਾਲ ਸੰਬੰਧਿਤ ਜਿਹੜੇ ਬੰਬੀਹਾ ਗੈਂਗ ਨਾਲ ਸੰਬੰਧਿਤ ਨੌਜਵਾਨ ਸੀ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ, ਛਾਪੇਮਾਰੀ ਕੀਤੀ ਗਈ। ਜੀ ਇਹ ਦਿੱਲੀ ਦੇ ਵਿੱਚ ਇਹ ਕੀ ਚੱਲਿਆ? ਕੋਈ ਪ੍ਰੇਮਕਾ ਨੂੰ ਵੱਢ ਕੇ ਉਹਦੇ ਟੁਕੜੇ ਖਿਲਾਰ ਦਿੰਦਾ ਹੈ। ਹੁਣ ਇਹ ਢਾਬੇ ਵਾਲਾ ਕਿਹੜਾ ਚੰਦ ਨਿਕਲਿਆ ਨਵਾਂ ਜਿਹਨੇ ਪ੍ਰੇਮਕਾ ਨੂੰ ਮਾਰ ਕੇ ਤੇ ਫਰੀਜ਼ਰ ਚ ਲਾ ਦਿੱਤਾ ਅੰਦਰ। ਜੀ ਗਿੱਲ ਸਾਹਿਬ, ਇਹ ਬੜਾ ਅਸਲ 'ਚ ਗੱਲ ਚੱਲੀ ਹੈ ਪਿਛਲੇ ਸਮੇਂ ਦੇ ਵਿੱਚ। ਦਿੱਲੀ ਦੇ ਵਿੱਚ ਘਟਨਾਕ੍ਰਮਾਂ ਜਿਹੜਾ ਕਈ ਚਰਚਾ ਦੇ ਵਿਸ਼ੇ ਬਣੇ ਸੀ, ਔਰ ਇਹ ਅੱਜ ਦੀ ਘਟਨਾ ਗੀ। ਅੱਜ ਵੈਲੈਂਟਾਈਨ ਡੇ ਦੀ ਉੱਤੇ ਸਾਹਮਣੇ ਆਏਗਾ ਕਿ ਨਵੀਂ ਦਿੱਲੀ ਦੇ ਨਸਬਗੜ੍ਹ ਖੇਤਰ ਦੇ ਵਿੱਚ ਇੱਕ 25 ਸਾਲਾਂ ਦੀ ਔਰਤ ਦੀ ਲਾਸ਼ ਫਰੀਜ਼ਰ 'ਚੋਂ ਅੱਜ ਬਰਾਮਦ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਪੀੜਤ ਜਿਹੜੀ ਹੈ ਉਹ ਦਿੱਲੀ ਦੇ ਉੱਤਮ ਨਗਰ ਦੀ ਰਹਿਣ ਵਾਲੀ ਸੀ। ਪੀੜਤਾ ਦਾ 2-3 ਦਿਨ ਪਹਿਲਾਂ ਢਾਬਾ ਮਾਲਕ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਉਹਦੀ ਪ੍ਰੇਮਕਾ ਸੀ, ਔਰ ਉਹਦੀ ਲਾਸ਼ ਨੂੰ ਦਿੱਲੀ ਦੇ ਨਸਬਗੜ੍ਹ ਦੇ ਪਿੰਡ ਮਿੱਤਰਾ ਵਿਖੇ ਜਿਹੜਾ ਉਹਦਾ ਢਾਬਾ ਚੱਲਦਾ, ਢਾਬੇ ਦੇ ਫਰੀਜ਼ਰ ਦੇ ਵਿੱਚ ਹੀ ਰੱਖਤਾ। ਔਰ ਢਾਬਾ ਮਾਲਕ ਜੀ ਦੀ ਪਛਾਣ ਸਾਹਿਲ ਗਹਿਲੋਤ ਦੇ ਵਜੋਂ ਹੋਈ ਆ। ਉਹਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕਰ ਲਿਆ। ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈਗਾ, ਔਰ ਇਹ ਬੜਾ ਮੰਦਭਾਗੀ ਘਟਨਾ ਹੈਗੀ। ਮਾਮਲੇ ਦੇ ਵਿੱਚੋਂ ਗਿੱਲ ਸਾਹਿਬ ਇਹੀ ਪਤਾ ਲੱਗਿਆ ਹੈਗਾ ਕਿ ਮੁਲਜ਼ਮ ਕਿਸੇ ਹੋਰ ਔਰਤ ਨਾਲ ਵਿਆਹ ਕਰਵਾ ਰਿਹਾ ਸੀ। ਜਦੋਂ ਪੀੜਤ ਕੁੜੀ ਨੂੰ ਪਤਾ ਲੱਗਿਆ, ਉਹਨੇ ਇਤਰਾਜ਼ ਕੀਤਾ। ਇਹ ਤੋਂ ਗੁੱਸੇ 'ਚ ਆ ਕੇ ਉਹਨੇ ਕਤਲ ਕਰਕੇ ਉਹਦੀ ਲਾਸ਼ ਨੂੰ ਜਿਹੜਾ ਕੱਟ ਕੇ ਫਰੀਜ਼ਰ ਦੇ ਵਿੱਚ ਢਾਬੇ 'ਤੇ ਧਰ ਲਿਆ। ਤਾਂ ਇਹ ਬੜੀ ਮੰਦਭਾਗੀ ਘਟਨਾ ਹੈ। ਮੋਗਾ ਦੇ ਵਿੱਚ ਵੀ ਅੱਜ ਇੱਕ ਜਾਣਕਾਰੀ ਮਿਲੀ ਹੈ ਕਿ ਮੋਗਾ ਦੇ ਵਿੱਚ ਵੀ ਇੱਕ ਵਿਅਕਤੀ ਦੇ ਪਤਨੀ ਦਾ 3 ਦਿਨ ਪਹਿਲਾਂ ਮੌਤ ਹੋ ਗਈ ਸੀ। ਮੌਤ ਸਨਸਨੀਖੇਜ਼ ਜੀ, ਉਹਨੇ ਖੁਦਕੁਸ਼ੀ ਕੀਤੀ ਜਾਂ ਕਤਲ ਹੋਇਆ ਇਹ ਪਤਾ ਨਹੀਂ।
ਘਰ 'ਚ ਹੀ ਲਾਸ਼ ਰੱਖੀ ਔਰ ਅੱਜ ਜਦੋਂ ਬਦਬੂ ਆਉਣ ਲੱਗੀ ਤਾਂ ਗੁਆਂਢੀਆਂ ਨੇ ਜਦੋਂ ਸ਼ਿਕਾਇਤ ਕੀਤੀ ਪੁਲਿਸ ਨੂੰ ਤਾਂ ਉਹ ਵਿਅਕਤੀ ਆ ਉਹਦੇ 2.5 ਸਾਲਾਂ ਦੇ ਮੁੰਡੇ ਨੂੰ ਲੈ ਕੇ ਫਰਾਰ ਹੋ ਗਿਆ ਜੀ। ਧੰਨਵਾਦ ਜੀ ਬਹੁਤ ਬਹੁਤ। ਤੇ ਫਿਰ ਕੱਲ੍ਹ ਨੂੰ ਸਾਂਝ ਪਵੇਗੀ ਤੇ ਆਪਣਾ ਖਿਆਲ ਰੱਖਣਾ। ਸ਼ੁਭ ਸ਼ਾਮ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ। ਵਪਾਰਕ ਸੰਦੇਸ਼ਾਂ ਤੋਂ ਬਾਅਦ ਗੱਲਬਾਤ ਸ਼ੁਰੂ ਕਰਾਂਗੇ ਓਟਵਾ ਦੇ ਵਿੱਚ ਕੈਲਗਰੀ ਦੇ MP ਟੌਮ ਕਮਿਕ ਦੇ ਨਾਲ, ਜਿਹੜੇ ਸ਼ੈਡੋ ਮਿਨਿਸਟਰ ਨੇ ਇਮੀਗ੍ਰੇਸ਼ਨ ਦੇ, ਕੰਜ਼ਰਵੇਟਿਵ ਪਾਰਟੀ ਦੇ MP ਨੇ ਤੇ ਵਿਰੋਧੀ ਧਿਰ ਦੇ ਜਿਹੜੇ ਉਹ ਕ੍ਰਿਟਿਕ ਨੇ ਇਮੀਗ੍ਰੇਸ਼ਨ ਦੇ। ਹੁਣੇ ਵਾਪਸ ਆ, ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ, ਹੁਣੇ ਦੱਸ ਕੇ ਹਟਿਆ, MP ਟੌਮ ਕਮਿਕ ਮੇਰੇ ਨਾਲ ਨੇ। ਕੈਲਗਰੀ ਸ਼ੈਫਰਡ ਤੋਂ ਉਹ MP ਨੇ ਤੇ ਇਮੀਗ੍ਰੇਸ਼ਨ ਮਿਨਿਸਟਰ, ਸ਼ੈਡੋ ਮਿਨਿਸਟਰ ਨੇ ਇਮੀਗ੍ਰੇਸ਼ਨ ਦੇ, ਉਹ ਕੰਜ਼ਰਵੇਟਿਵ ਪਾਰਟੀ ਵੱਲੋਂ। Mr. Kamek, good morning. Thank you for joining us. Good morning, Harjit. Thanks for having me. Thank you so much for sparing some time. I know it's a question period about to start. And let us start with this. Since you got Shadow Minister for Immigration, what did you find out in Immigration Canada? So I became the shadow minister in October, and since then I've been going through all the government documents to try and find out why the application backlog is so big. That's the number one issue I hear from coast to coast. People are always telling me that, you know, they're trying to bring in their spouse, whether it's their husband or their wife, or they're having a tough time bringing in a nephew, or they're having a tough time bringing in workers that they have permission to bring in. So the backlog right now, I just checked it before getting on your show, it's 2.1 million applications are still backlogged. And this department has doubled its money. It's doubled its staff since 2016. I looked up the number. They have now 11,925 full-time equivalent staff, according to the briefing I got from the department. So it's the issue that people back home see and have to see. It's not resources they're lacking. It's not that we don't have enough people processing application. It's not that we don't have enough money. It's political leadership, and we have bad political leadership at the top. They've broken the government of Canada. They've broken this department, and that's why it's taking months and years to do things that used to take simply days. No, we got that resemblance since we have that news that files being sent to retired immigration officers, but still, you know, the ministry is sitting at top and their bureaucrats are there. Is this bureaucrat maze or is part of ministerial staff? They are not taken care. Why is 2.1 million? Obviously, in fact, there is always waiting time since years. But now is 2.1 million is lot. When they will get these who are in line, their files on the table? So yeah, like the issue with the codes that the CBC ran that article, I think just a month or two ago. So these are called GCMS codes, and like it's unbelievable that you would have files as old as 2006 that are being assigned to people who no longer work at the department. And the minister gave a terrible excuse, which was, well, this is for a management of the workload. Well, I'm sorry, but like if a file's been open since 2006 and they're still managing the workload, they just need to give a yes or a no to the person who's made an application for their visa. I think most people at home would be okay if they got a quick no. At least then they can plan their lives around the no. The problem becomes when you're left stranded for a year, 2, 3, 4 years, and you're still waiting, and the government kind of strings you along. And the problem is the political leadership at the top. It's the minister, it's the Liberal government, the decisions they've made over the last 8 years. I mean, they've had 8 years to fix this. When they inherited the immigration system, you didn't have these long wait times. And I have the numbers for you if you'd like, you know, if you want to indulge me here. Yes. Study permits in 2015 used to take 31 days to process on average. Today, as of April 2022, so even my data is a little bit old. As of April 2022, it took 88 days. That's more than double. Work permits used to take 42 days in 2015. Now they take 62 days on average, so that's up 20 days on average. And temporary resident visas used to take 13 days in 2015. 13
15 days. That's an incredibly low amount of days to process them. Now they take 72 days on average. And I have people, even in my riding, who log in and they check, and it's over 400 days to process a temporary resident visa, which is completely ridiculous. The system is broken. The Liberals broke the system. The Parliament has poured in resources, poured in more bureaucrats to try and fix it. Nothing has helped because the problem is the Liberals themselves. How was it before 2015 in Harjit? How was that way? Do you have some statistics about that? So all my files go back to 2015 because that's when I got elected. So I've been keeping track of it. But in the Harper years, in the Conservative years, there was a backlog at the very beginning that they inherited from the previous Liberal government. And if people think back a little bit to those years, it was Minister Jason Kenney, when he was immigration minister, who cleared the backlog. He actually gave back everybody their application money that they paid when they filed their applications and restarted the system at zero, because the system back then accumulated also millions of backlogged applications. And that's what I don't want to get to. I never want to get to a point where you have to restart the system from zero, because it's unfair to the applicants. Like, the customer service experience people are getting right now from this department is just awful. But it's a government that can't deliver your passport on time, shuts down offices at random all across Canada. You call IRCC, nobody picks up the phone. You send them an email, nobody answers your email. They don't answer my emails either. Replies. And their applications go on and on and on. And the whole thing is just broken. And it's not broken because we didn't put enough money into it. It's not broken because we don't have enough people working there and we're asking them to do too much. We've doubled their staff, we've doubled their money, and it's the same thing as before. It's just not working. And 2.1 million application, if we elaborate it more, so they are all domestic, locally applied in nationally, or outside the all high commissioners. That's what the 2.1 million. Did you have some data? How many application applied are waiting nationally here and outside? So it's all pulled in together, but it's a mix. About half of the applications are completely over time. Like what the department uses as a metric is called the service standard. So what the service standard is, and this is set by the department, so the same people who are late handing in their applications back to the people saying yes or no, the service standard is basically 80% of the applications are tried to be processed within the service standard. So if they say they want to process them within 20 days, 80% of the applications will be processed within 20 days. But they have a processing inventory. So if you'd like, I can go through some of the numbers going back to September of 2022. That's what I have the latest. So let's use like an example of the provincial nominee program. So that's Economic Express Entry Class. They had over 20,000 inventoried in the inventory. They processed 61% of them on time, which means 39% of them were not on time. Just another example, the Canadian Experience class, they had almost 7,000 applications. Only half of them were processed on time within the service standard. So about 3,300 of them were late. And when they say late, they mean like it could be really late, like talking about months, years, or they could be just a few days. They don't really explain the details. I'll give you some other ones. Economic non-express entry. So for example, caregivers. They had over 31,000 applications in the system back in September. Only 1/3 were processed on time. 21,000 were still way over time waiting for them. Another one, the Quebec business class, over 13,500 applications, 5% of them were processed on time. One that your listeners might be interested in, this one, is the TR to PR program. So lots of people have come here are international student visas. They went to school, they finished their studies. They're like, you know what, I've worked in Canada, I'm ready to stay here, I'm applying for permanent residency. There's almost 50,000 applications as of last September. Only 13% of them were processed on time. So this is where a lot of people with postgraduate work permits are really upset at the government, because they're right. The government has completely gummed up the system, and now they're waiting to hear back whether they've been accepted. Their work permits are about to expire or have expired, and they're still waiting to hear back from the government whether they'll get it back. Now, there is some good news on the family class side. Most applications are processed
on time, but that doesn't mean all of them are. You're talking about maybe 2/3 to 3/4 are within the processing time, but that is, tens of thousands of applications that are being processed. Everything else is just backlog incredibly, and then most applications in the 2.1 million backlog are international student visas, temporary resident visas, and work permits. So those are the three majority ones, because we get hundreds of thousands of applications for people to visit Canada from countries that require visas. We have hundreds of thousands of international students in Canada. Yes. I think the last number I had in my head was 680,000, which is an incredible amount of people coming to Canada to study. And then it's people here on work permits, people who are temporary foreign workers, and people here under the International Mobility Program, and that is over 750,000 people now. How about government is saying they are going to bring other 1.5 million in 23 to 25, which is election year in 2025. So 1.5 million will be there counting from here, or they are going to bring internationally? So it's a mix. Okay. So that number, when they make it public, Parliament requires them to make a report public in November every single year. So they have to table what their projections are into the future. And I have serious questions whether they're actually going to be able to reach that number. So most of those people are already in Canada. Like I mentioned, like the TR to PR program, that's over 50,000 people in a given year. Many of those people are already in Canada, because they'll come from the provincial nominee program, they'll come from the TR to PR program. Those are people who are already inland. They're already here in Canada. They're just going to have their status changed. Most of these other programs will be a mix of people who are coming in as government-assisted refugees, then they become permanent residents. So it's a mixed bag, but the majority of those people, it's hard to predict because I'm not the one processing the applications, but the majority of those people already in Canada, they're just going to have their status changed. We already have between 1.2 to 1.4 million temporary residents here of some type of on a temporary status, whether it's as students, whether it's temporary workers, or on a visitor visa. Those people can make applications to become PRs, and then it might be considered and might get granted it. And already, if you look at the provincial nominee program, because that's the best example, almost, I'd say, a fifth of those 500,000 will be people selected by the provinces to stay in Canada because of the skill set that they have. So these are usually the provinces pick people who have skills that we desperately need. So people with construction skills, so bricklayers, carpenters, welders, electricians on construction sites, because we're desperate to have build homes, build commercial real estate. And there's a huge lack of construction workers in Canada. And so these are the types of people typically that the provinces are selecting. And I don't know about you, Harjit, but my doctor is originally from Nigeria. My family doctor is from Nigeria. She's terrific. And I know many community members in Calgary especially. Most of our doctors were trained overseas, and eventually they come to Canada, move here because they like the lifestyle, they like the cost of living, or they used to like the cost of living, but the quality of life here is really good. And their kids can go to great schools. They have great opportunities. So a lot of provincial nominee programs are also now geared towards healthcare workers. Tom, another issue I would like to get your intention in about the students. The provincial nominee program, they wanted to apply to get approved through PNP or express entry. For that, the draw scores are so much higher in BC, and so many applicants are there. Some of this 20-year, 21, 2-year, they're very young boys and girls. They wanted to move to Yukon now. And so many, asked me, I don't recommend them. It's entirely different living in Yukon. Then they will, why don't I move to Saskatchewan? Where they will end up? And about this, how they will determine this score points on that. When I got here on express entry in 97, it was 60 or 65 points, and I applied and got my immigration in 6 months. And I don't know what is going on nowadays about the score points. So yeah, I mean, I've been seeing the online that people are really upset how the scores have gone up because of the suspension of the CEC draws. So there's more people in the pool, so the number goes up for the cutoff.
And the CRS score, which we're all rated on, I actually tried it out. I got like a 527 or a 523. And after you turn 40, you start losing numbers, right? And you're right. When you came here in 1987, when I came here in 1985, it was a lot easier to get status, to quickly get permanent residency. But the system wasn't broken like it is today. Like the Liberals have truthfully broken the system by the decision making that they've done. They have ample resources to make a fix for it. I would also tell people, like, it's not the end of the world if you move to different parts of Canada. Yes. Beautiful beautiful this time of the year. The Yukon, if you love the outdoors, the Yukon's a great place to go. But not everybody needs to stop in the beautiful city that you live in and in your beautiful province. They could always come to Alberta as well. We're always looking for people to work. And Calgary is also a great choice. People can come to my hometown and come to Calgary. So people should want to make that decision to move. I mean, when my parents came to Canada, when my father first came here, he landed in Toronto, eventually moved to Montreal, but he moved to a small town called Sorel, just east of Montreal, to work at a shipyard, and eventually was allowed to sponsor us from communist Poland. So when we came, it was 2 years before we were allowed to come here, and my dad lived in a small town. So sometimes you have to make that sacrifice to be willing to find, like the program that you fit in. And my dad did find it eventually, and that's how we all wound up in Canada. But living in Sorel, it was difficult, especially when I came to Canada. I didn't speak French or English, and it was hard to kind of figure out what was going on. But Canada is a very big country. There are opportunities in every town, in every city, and if there is an opportunity to apply for a PNP program or some different programs in the territories or different provinces, people should take advantage of those opportunities. You never know what you're going to find. Eventually, my family made its way westwards, and we love it. Like my father, my brother, we all live in Calgary now. It's where I'm raising my kids as well. So there's a lot of opportunity out there, and people shouldn't pass it up just because they're not living in the city they would like to live in. It's not ideal, I recognize that, but the system is truthfully broken because the Liberals have brought it to this. They've had 8 years. They've only made it worse every single year. And there's one thing, some people say, well, it's because of the pandemic that they have the backlog. They had a 1.8 million application backlog before the pandemic. The pandemic did make it worse, that's true, but they haven't fixed it since the pandemic. It's actually higher since then, and all the resources haven't helped. I will send you a hot news of today in CBC, and you have to personally intervene. It is my humble request to you. It is about Harjit Kaur, a poor girl from Punjab, from very poor family. She's with some physical disabilities, and she applied for student visa, and she ended up with a scammer, a immigration consultant. That consultant put a fake college admission paper to her file. She got student visa, moved here in 2018. When got in Toronto, there's no school. He ended up in Edmonton for new college, where she did 2 years diploma. And now she's working from 4 years. When she applied for her PR in 2020, Immigration Canada found out with you put a fake admission paper. And they wanted to remove her now from Canada. I don't know where the system is from last 4 years. When she was working, she applied, and now they found out from graves of their paperwork, and she misrepresented. So, what would you like to say on this? Well, I haven't heard about this case. I will send it to me so I can take a closer look. It's really tragic. And number two, another story about parents. Obviously, it started with the Harper government when Jason Kenney was overhauling immigration system. The parents were waiting years to get PR to come and live with their kids. Now, then they put a super visa on that. Why don't your parents come here and stay with you and apply for immigration to PR here? But now they're waiting for years and 5 or 6 years, and their files also don't know where
it is. Now they put another draw system, lottery system of 10,000. And who knows? Their name is in, who is getting name out of that lottery, then this is also tragic. People are calling in on shows, and when they come home and they look on their parents' eye, they are just helpless. They don't want to send their parents to a medical doctor due to insurance issues. So what would like to do about this super visa parents sitting here? Yeah, I mean, this is a perfect example of what's happened with the immigration system. Yeah. People come here on super visas. It's a pretty rigorous process at the front end to make sure that people have the option to come here to visit their family, to stay here for extended periods of time, to be able to take care of their grandkids. I mean, that's the primary reason. We all know that immigrants, all of us, do a lot better when our families are reunited. And the super visa program was one of the great conservative creations when they were in power then. And I have a colleague, Kyle Seaback from Dufferin-Caledon, Ontario, who actually passed a private member's bill. It's in the Senate being debated in the final stages. That basically makes super visas even better. It gives you more options for having your super visa processed for private health insurance, and just gives people more flexibility in them as well, which I think is a great idea. But again, the system is terribly backlogged. 2.1 million applications. Every time you try to change the status that you have, every time you try to change anything in the system, it's a fight. Everything is slower than it should be. It takes more time. Nobody answers questions. Nobody answers emails. Like, it's pretty much the worst possible government system you could have created, and the Liberals made it worse. 8 years ago, they inherited a system that was perfectly functional, that was responding to people, and 8 years now, you have a massive backlog that's been created. The customer service experience is even worse than it was before, and I understand it's stressing people out. I would be stressed too. If I had to deal with IRCC officials on a daily basis, because people want some type of certainty in their lives, and part of the government services we all pay taxes for is to get that certainty. Like, if there was a yes or a no that came quickly, you could plan your life, but you can't plan if you're being told, I'll answer you in 18 months, maybe, and then you get to 18 months and they're telling you it's delayed for another 18 months. That's no way to treat people. It's not compassionate. There's no dignity in it. And again, the Liberals broke it. They entirely broke the system. It's not the pandemic. They've had 8 years, and we're now 8 years into a Liberal administration of the immigration system, and the wait times are longer than they've ever been before. You get complaints on your show. I get complaints in my constituency office. I guarantee, if you ask any member of Parliament, what is the number one type of case file they get, they will say it's immigration case files. I have one person, Suki, in my constituency office. All she does all day long is immigration case files, because there's so many of them now. Well, that's time we have for today. You have to get in on the floor to put some hot questions there. And thank you again for joining us, and looking forward in 2 weeks to call you again and discuss more these cases. And hopefully we will get some solution while you are sitting in across the aisle, and you have to get this government accountable. That's the role of opposition. Best wishes. It's so nice to talking to you, Tom. Thank you. Thank you, Harjit. Best wishes. Bye. MP Tom Kamick ਗੱਲਬਾਤ ਕਰ ਰਹੇ ਸੀ ਜੀ। ਇਹ ਇਮੀਗ੍ਰੇਸ਼ਨ ਦੇ ਸ਼ੈਡੋ ਮਿਨਿਸਟਰ ਨੇ ਵਿਰੋਧੀ ਧਿਰ ਦੇ, ਤੇ ਗੱਲਬਾਤ ਇੱਦੋਂ ਹੀ ਅਗਲੇ ਘੰਟੇ 'ਚ ਮੈਂ ਤੋਰਾਂਗਾ ਇੱਕ ਖਾਸ ਕੇਸ ਦੇ ਬਾਰੇ, ਜਿਹੜਾ ਕਰਮਜੀਤ ਕੌਰ ਦਾ, ਜਿਸ ਨੂੰ ਇਮੀਗ੍ਰੇਸ਼ਨ ਕੈਨੇਡਾ ਮਿਸ ਰਿਪ੍ਰੈਜ਼ੈਂਟੇਸ਼ਨ ਦੇ ਚੱਕਰ ਦੇ ਵਿੱਚ ਇੱਥੋਂ ਦੇਸ਼ ਨਿਕਾਲਾ ਦੇਣਾ ਚਾਹੁੰਦੀ ਹੈ। ਉਹਦਾ ਕੇਸ, ਉਹਦੇ ਬਾਰੇ ਗੱਲਬਾਤ ਕਰਨੀ ਹੈ ਮੈਂ ਅਗਲੇ ਘੰਟੇ 'ਚ। ਅਤੇ ਭੈਣ ਜੀ ਟਿਵਾਣਾ, ਜਿਨ੍ਹਾਂ ਦੀ ਗੱਡੀ ਮਿਲੀ ਸੀ ਐਲੈਕਸ ਫਰੇਜ਼ਰ ਦੇ ਥੱਲਿਓਂ, ਉਹਨਾਂ ਦੇ ਬਾਰੇ ਵੀ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਉਹਨਾਂ ਦੀ ਗੱਲਬਾਤ ਵੀ ਅਗਲੇ ਘੰਟੇ 'ਚ। ਗੱਲਬਾਤ ਸੁਣ ਰਹੇ ਸੀ ਤੁਸੀਂ ਜੀ MP ਟੌਮ ਕਮਿਕ ਤੋਂ। ਆਹ ਘੰਟੇ 'ਚ ਜਿਹੜੀ ਤੁਹਾਡੇ ਨਾਲ ਮੈਂ ਗੱਲ ਕਰਨੀ ਚਾਹੁੰਦਾ,
ਉਹ ਇਹ ਆ ਬਈ ਜਿਹੜੀ ਉਹਨਾਂ ਨੂੰ ਵੀ ਕਿਹਾ ਸੀ ਇੰਟਰਵੀਨ ਕਰਿਓ, ਇਨਫੋਰਮੇਸ਼ਨ ਭੇਜ ਰਹੇ ਹਾਂ ਸਾਰੀ। ਕਰਮਜੀਤ ਕੌਰ ਇੱਕ ਪੰਜਾਬ ਤੋਂ ਕੁੜੀ 2018 'ਚ, ਹੁਣ ਉਹ 25 ਦੀ ਹੈ ਅਤੇ 21 ਵਰਿਆਂ ਦੀ, 20 ਵਰਿਆਂ ਦੀ। ਉਹਨੇ ਵੀਜ਼ਾ ਅਪਲਾਈ ਕੀਤਾ, ਸਟੂਡੈਂਟ ਵੀਜ਼ਾ ਅਪਲਾਈ ਕੀਤਾ ਤਾਂ ਇਮੀਗ੍ਰੇਸ਼ਨ ਕੰਸਲਟੈਂਟ ਨੇ ਟੋਰਾਂਟੋ ਦੇ ਨੇ ਝੂਠਾ ਐਡਮਿਸ਼ਨ ਦਾ ਪੇਪਰ ਲਾਤਾ ਕਾਲਜ ਦਾ, ਫੇਕ ਸੀ, ਬਿਲਕੁਲ ਫਰਾਡ ਸੀ। ਅਤੇ ਆਪ ਕੁੜੀ ਨੇ ਸਾਈਨ ਵੀ ਨਹੀਂ ਕੀਤੇ, ਸਾਈਨ ਵੀ ਉਹਦੇ ਕਜ਼ਨ ਨੇ ਕੀਤੇ। ਅੱਛਾ, ਹੁਣ ਉਹਦੇ ਬਾਅਦ ਜਦੋਂ ਆਈ ਤਾਂ ਆਉਣ ਤੋਂ ਬਾਅਦ ਹੁਣ ਪੰਜਾਬ ਬੈਠੇ ਨੂੰ ਕਿਹਨੂੰ ਪਤਾ ਹੈ ਕਾਲਜ ਦਾ, ਕਾਲਜ ਕੀ ਹੈ, ਵੈਬਸਾਈਟ ਹੈ, ਉੱਥੇ ਅਪਲਾਈ ਕੀਤਾ, ਫੀਸ ਲੈ ਲਈ। ਮਤਲਬ ਫੀਸ ਜਿਹੜੀ ਹੈ ਉਹ ਕਾਲਜ ਦੇ 'ਚ ਨਾ ਗਈ, ਪਤਾ ਨਹੀਂ ਕਿੱਥੇ ਗਈ। ਅਤੇ ਜਦੋਂ ਆਈ ਸਟੂਡੈਂਟ ਵੀਜ਼ਾ ਮਿਲ ਗਿਆ, ਆਈ 18 ਦੇ ਵਿੱਚ ਕਰਮਜੀਤ, ਤਾਂ ਉਹਦਾ ਏਜੰਟ ਕਹਿੰਦਾ ਬਈ ਤੈਨੂੰ ਸੀਟ ਨਹੀਂ ਮਿਲੀ ਇੱਥੇ। ਅਤੇ ਓਨਟਾਰੀਓ ਕਾਲਜ ਦੇ ਵਿੱਚ ਇੱਥੇ ਤੈਨੂੰ ਸੀਟ ਨਹੀਂ। ਉਹ ਐਡਮਿੰਟਨ ਆ ਗਈ, ਐਡਮਿੰਟਨ 'ਚ ਉਹਨੇ ਨਾਰਥਵੈਸਟ ਕਾਲਜ 'ਚ ਜੁਆਇਨ ਕਰ ਲਿਆ ਅਤੇ ਬਿਜ਼ਨਸ ਐਡਮਿਨਿਸਟ੍ਰੇਸ਼ਨ ਦਾ ਡਿਪਲੋਮਾ ਕੀਤਾ ਅਤੇ 4 ਵਰਿਆਂ ਤੋਂ ਉਹ ਨਾਲ ਹੀ ਕੰਮ ਕਰਨ ਲੱਗੀ। ਫਿਰ ਵਰਕ ਪਰਮਿਟ ਮਿਲ ਗਿਆ ਰਿਟੇਲ ਜੋਬ ਦਾ, 4 ਸਾਲਾਂ ਤੋਂ ਕੰਮ ਕਰ ਰਹੀ ਹੈ। 2020 'ਚ ਉਹਨੇ ਪਰਮਾਨੈਂਟ ਰੈਜ਼ੀਡੈਂਸੀ ਲਈ ਅਪਲਾਈ ਕੀਤਾ ਅਤੇ ਜਦ ਸਕੂਲ ਦਾ ਪਹਿਲਾ ਜਿਹੜਾ ਐਡਮਿਸ਼ਨ ਦਾ ਸੀ ਉਹ ਕਹਿੰਦੇ ਤੇਰਾ ਤਾਂ ਇਹ ਫੇਕ ਹੈ। ਹੁਣ ਜਨਵਰੀ 2022 ਦੇ ਵਿੱਚ ਉਹਨੂੰ ਇੱਥੋਂ ਵਾਪਸ ਭੇਜਣ ਦਾ ਹੁਕਮ ਹੋ ਗਿਆ। ਉਹਨੇ ਵਕੀਲ ਕਰ ਲਿਆ। ਬਸ ਹੁਣ ਉਹ ਮਿਸ ਰੀਪ੍ਰਜ਼ੈਂਟੇਸ਼ਨ ਦਾ ਜਿਹੜਾ ਕੇਸ ਆ ਉਹਦੇ ਵਿੱਚ ਬਹੁਤ ਔਖਾ ਹੈ। ਹੁਣ ਉਹਨੇ ਮਨੁੱਖਤਾ ਦੇ ਆਧਾਰ 'ਤੇ ਅਪਲਾਈ ਕੀਤਾ, ਤਰਸ ਦੇ ਆਧਾਰ 'ਤੇ ਕੀਤਾ, ਅਤੇ ਆਮ ਪਰਿਵਾਰ ਦੀ ਹੈ ਅਤੇ ਕੁਛ ਫਿਜ਼ੀਕਲ ਡਿਸੇਬਿਲਿਟੀ ਵੀ ਹੈ ਕੁੜੀ ਨੂੰ, ਇਸ ਨੂੰ। ਅਤੇ ਹੁਣ ਉਹਨੂੰ ਕੀ ਪਤਾ ਉੱਥੇ ਬੈਠੀ ਨੂੰ ਵੀ ਓਨਟਾਰੀਓ ਕਾਲਜ ਦਾ ਇਹ ਪੇਪਰ ਆ ਜਿਹੜਾ, ਕਿਹੜਾ ਦੱਸ ਸਕਦਾ ਮੈਨੂੰ? ਇੱਥੇ ਕੋਈ ਵੀ ਆਵੇ ਕਿਸੇ ਦੇਸ਼ ਤੋਂ, ਕਿਸੇ ਦੇਸ਼ ਦਾ, ਹੁਣ ਇੱਥੇ ਬੈਠਾ ਕੈਨੇਡੀਅਨ ਨੂੰ ਪੰਜਾਬ ਦੇ ਕਿਸੇ ਕਾਲਜ ਦਾ ਉੱਥੋਂ ਦਾ ਏਜੰਟ ਭੇਜ ਦੇਵੇ ਪੇਪਰ, ਉਹ ਕੀ ਕਰ ਸਕਦਾ? ਉਹ ਕਾਲਜ ਉੱਥੇ ਐਗਜ਼ਿਸਟ ਕਰਦਾ, ਉਹ ਚੈੱਕ ਕਰ ਸਕਦਾ ਓਨਟਾਰੀਓ ਕਾਲਜ ਐਗਜ਼ਿਸਟ ਕਰਦਾ, ਪਰ ਉਹ ਲੈਟਰ ਝੂਠਾ ਸੀ ਜਿਹੜਾ ਇਮੀਗ੍ਰੇਸ਼ਨ ਕੰਸਲਟੈਂਟ ਨੇ ਉਹਦੇ ਲਈ ਬਣਾਇਆ। ਉਹ ਇੱਥੇ ਆ ਗਈ। ਆਉਣ ਤੋਂ ਬਾਅਦ ਹੁਣ ਉਹਨੇ PR ਅਪਲਾਈ ਕੀਤਾ, PR ਜਾਂ 2020 'ਚ ਅਪਲਾਈ ਕੀਤਾ। ਕਹਿੰਦਾ ਕਿ ਉਹਨੂੰ ਕਹਿੰਦੇ ਬੀਬਾ ਤੇਰਾ ਤਾਂ ਇਹ ਪੇਪਰ ਝੂਠਾ। ਤੋ ਜਿਹਦੇ ਬਿਹਾਫ 'ਤੇ ਇੱਥੇ ਆਈ, ਤਾਂ ਹੀ ਕਿਤੇ ਵੀ ਤੁਹਾਡੀ ਐਪਲੀਕੇਸ਼ਨ 'ਚ ਕਿਤੇ ਕੁਛ ਗਲਤ ਭਰਿਆ ਹੋਇਆ ਕਦੇ ਗੌਰਮੈਂਟ ਨੇ ਲੱਭ ਲਿਆ, ਚਾਹੇ ਤੁਸੀਂ ਸਿਟੀਜ਼ਨ ਹੋਏ ਹੋ, ਦੇਸ਼ ਨਿਕਾਲਾ ਹੋ ਸਕਦਾ। ਇਹ ਮਿਸ ਰੀਪ੍ਰਜ਼ੈਂਟੇਸ਼ਨ ਬਹੁਤ ਵੱਡਾ ਇੱਕ ਕੇਸ ਹੈ। ਜਦੋਂ ਫੜ ਲਿਆ ਉਹਨਾਂ ਨੇ, ਹੁਣ ਇਹਦੇ 'ਚ ਕੀ ਕੀਤਾ ਜਾਵੇਗਾ? ਕਿਹਦੀ ਗਲਤੀ ਹੈ ਇਹਦੇ 'ਚ? ਕੁੜੀ ਪੰਜਾਬ ਦੇ ਇੱਕ ਪਿੰਡ 'ਚ ਬੈਠੀ ਜਿਹੜੀ ਹਾਲੇ ਤੱਕ ਦਿੱਲੀ ਵੀ ਨਹੀਂ ਆਈ ਹੋਊ, ਉਹ ਸਿੱਧੀ ਆ ਕੇ ਟੋਰਾਂਟੋ ਆਉਣਾ ਉਹਨੂੰ ਕੀ ਪਤਾ? ਅਤੇ ਉਹ ਹੁਣ ਇੱਥੇ ਆਈ ਤਾਂ ਉਸ ਨੂੰ ਆਮ ਉਹਦਾ ਪਰਿਵਾਰ ਹੈ ਅਤੇ ਉਹ ਕਹਿੰਦੀ ਵੀ ਮੈਨੂੰ ਫਿਜ਼ੀਕਲ ਡਿਸੇਬਿਲਿਟੀ ਕਰਕੇ ਹਰਾਸਮੈਂਟ ਅਤੇ ਮੈਂ ਡਿਸਕ੍ਰਿਮੀਨੇਸ਼ਨ ਮੈਨੂੰ ਹੁੰਦੀ ਸੀ। ਉਹਦੇ ਪਰਿਵਾਰ ਨੇ ਸੋਚਿਆ ਇਹਨੂੰ ਬਾਹਰ ਭੇਜ ਦਈਏ, ਅਤੇ ਬਾਹਰ ਆ ਕੇ ਆਹ ਚੀਜ਼ ਹੁਣ ਉਹ ਕੇਸ ਹੋਇਆ। CBC ਨੇ ਨਿਊਜ਼ ਦਿੱਤੀ ਹੈ ਅਤੇ ਡਿਸੀਜ਼ਨ ਉਹਦਾ ਜਿਹੜਾ ਦਿੱਤਾ ਹੋਇਆ ਜੱਜਾਂ ਨੇ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਉਹ ਕੁਛ ਉਸ ਨੂੰ ਇਹਦੇ 'ਚ ਕੁਛ ਉਸ ਨੂੰ ਮਿਲੇਗਾ। ਅਤੇ ਉਹਦੇ ਬਾਅਦ ਉਸ ਦਾ ਵਕੀਲ ਹੈ ਕੌਰ ਦਾ, ਮਨਰਾਜ ਸਿੱਧੂ, ਉਹ ਕਹਿ ਰਿਹਾ ਵੀ ਕੀ ਕੀਤਾ ਜਾਵੇ। ਉਹ ਕਹਿੰਦਾ ਵੀ ਇਹਦਾ ਕੀ ਕਸੂਰ ਹੈ? ਉਹ ਕਹਿੰਦਾ ਵੀ ਜਿਹੜਾ ਵੀ ਲੈਟਰ 'ਤੇ ਲਿਖਿਆ ਹੋਇਆ ਸੀ, ਲੈਟਰ ਆਫ ਜਿਹੜੀ ਐਕਸੈਪਟੈਂਸ ਹੈ, ਉਹਦਾ ਮਤਲਬ ਇਹ ਆ ਵੀ ਜਦ ਲੈਟਰ ਆਫ ਐਕਸੈਪਟੈਂਸ ਆ ਗਿਆ ਅਤੇ ਉਹ ਲੈਟਰ ਗਾਂ ਅੰਬੈਸੀ ਨੇ, ਜਿਹੜਾ ਕੈਨੇਡੀਅਨ ਹਾਈ ਕਮਿਸ਼ਨਰ ਨੇ ਇੰਡੀਆ ਦੇ ਵਿੱਚ, ਉਹ ਅਲਾਓ ਕਰਤਾ, ਉਹਦੇ 'ਤੇ ਉਹਨੂੰ ਵੀਜ਼ਾ ਮਿਲ ਗਿਆ।
ਤੇ ਉਹਦੇ ਤੇ ਹੁਣ ਉਹਨੂੰ ਕਿਵੇਂ, ਹੁਣ ਆਹ 4 ਸਾਲਾਂ ਬਾਅਦ ਜਦੋਂ ਪਤਾ ਹੀ ਨਹੀਂ ਉਹਨੇ ਕੀ ਖਰਚਿਆ, ਕੀ ਕਮਾਇਆ, ਕੀ ਕੁਛ ਕੀਤਾ ਸਮੇਂ ਪਿਛਲੇ 4 ਸਾਲਾਂ 'ਚ ਉਹ ਰਹਿ ਰਹੀ ਆ, ਹੁਣ ਉਹਨੂੰ ਕਹਿੰਦੇ ਵੀ ਤੂੰ ਵਾਪਸ ਜਾ। ਸੋ ਸਮਝ ਨਹੀਂ ਆਉਂਦੀ ਇੱਥੇ ਹੁਣ ਇਹ ਕਿਹਦਾ ਇਹਦੇ 'ਚ ਦੋਸ਼ ਹੈ। 604 204 0600 6042040600 ਤੁਸੀਂ ਪਲੀਜ਼ ਫੋਨ ਕਰਕੇ ਇਸ ਵਿਸ਼ੇ 'ਤੇ ਗੱਲਬਾਤ ਕਰੀਏ ਵੀ ਕੀ ਕੀਤਾ ਜਾਊ ਇਹਦੇ 'ਚ। ਗੁਰਵਿੰਦਰ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਮੇਰੇ ਹਿਸਾਬ ਨਾਲ ਹੈ ਕਿ ਲੈਕ ਆਫ ਇਨਫੋਰਮੇਸ਼ਨ ਹੈ ਬਿਟਵੀਨ ਟੂ ਡਿਪਾਰਟਮੈਂਟ। ਕਿਉਂਕਿ ਜਿਸਲੇ ਕੋਈ ਵੀ ਕਾਲਜ ਅਸੈਪਟੈਂਸ ਲੈਟਰ ਹੁੰਦੀ ਹੈ ਉਹਦੀ ਲਿਸਟ ਜਿਹੜੀ ਹੈ ਅਪਰੂਵਡ ਕਾਲਜ, ਇੰਸਟੀਟਿਊਸ਼ਨ ਦੀ, ਯੂਨੀਵਰਸਿਟੀ ਦੀ ਦੋਨੋਂ ਪਾਸੇ ਹੋਣੀ ਚਾਹੀਦੀ ਹੈ। ਜਿਹੜੀ ਵੀਜ਼ਾ ਅਥਾਰਟੀ ਹੈ ਤੇ ਇੱਧਰੋਂ ਜੋ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ, ਵੀਜ਼ਾ ਅਥਾਰਟੀ ਉਸ ਕਾਲਜ ਨੂੰ ਚੈੱਕ ਕਰ ਸਕਦੀ ਹੈ ਜੀ ਵੀ ਭਾਈ ਤੁਸੀਂ ਐਡਮਿਸ਼ਨ ਦਿੱਤੀ। ਮੈਂ ਤੁਹਾਨੂੰ ਇੱਕ ਹੱਡ ਬੀਤੀ ਐਗਜ਼ਾਮਪਲ ਦੱਸਦਾ ਜੀ। ਮੇਰੇ ਬੇਟੇ ਨੇ IMG ਲਈ ਬਾਹਰ ਜਾਣਾ ਸੀ। ਠੀਕ ਹੈ ਜੀ। ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਵੀ ਇਹ ਕਾਲਜ ਤੁਹਾਡਾ ਅਪਰੂਵਡ ਨਹੀਂ ਹੈ, ਇਸ ਤੇ ਸਟੂਡੈਂਟ ਲੋਨ ਨਹੀਂ ਮਿਲ ਸਕਦਾ, ਅਸੀਂ ਨਹੀਂ ਅਪਰੂਵ ਕਰ ਸਕਦੇ। ਮੈਂ ਕਿਹਾ ਦੱਸੋ ਅਪਰੂਵਲ ਕਰਨ ਲਈ ਕੰਡੀਸ਼ਨ ਕੀ ਕੀ ਹੁੰਦੀਆਂ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਉਸ ਕਾਲਜ ਨੂੰ ਕਹੋ ਕਿ ਸਾਨੂੰ ਫੋਨ ਕਰ ਦੇਣ, ਫਾਰਮ ਭਰਨ ਤੇ ਅਸੀਂ ਡੈਜ਼ਿਗਨੇਟ ਕਰ ਦਿਆਂਗੇ। ਅੱਛਾ ਜੀ। ਜਦੋਂ ਸਟੂਡੈਂਟ ਲੋਨ ਵੀ ਹੋ ਜਾਂਦਾ, ਡੈਜ਼ਿਗਨੇਟ ਵੀ ਹੋ ਜਾਂਦਾ, ਸਟੂਡੈਂਟ ਲੋਨ ਵੀ ਦੇ ਦਿੰਦੀ ਪ੍ਰੋਵਿੰਸ਼ੀਅਲ ਗਵਰਨਮੈਂਟ, ਫੈਡਰਲ ਗਵਰਨਮੈਂਟ ਵੀ ਦੇ ਦਿੰਦੀ ਹੈ। ਜਦੋਂ ਉਹਦੀ ਐਜੂਕੇਸ਼ਨ ਹੋ ਜਾਂਦੀ ਹੈ ਉਹਨੂੰ ਅਪਰੂਵ ਨਹੀਂ ਕਰਦੇ। ਅੱਛਾ। ਜਦੋਂ ਤੁਸੀਂ ਸਟੂਡੈਂਟ ਲੋਨ ਲੈਂਦੇ ਹੋ ਉਸ ਵੇਲੇ ਕਹਿੰਦੇ ਕਿ ਇਹ ਕਾਲਜ, ਸਕੂਲ, ਯੂਨੀਵਰਸਿਟੀ ਅਪਰੂਵਡ ਹੈ। ਜਿਸ ਵੇਲੇ ਉਹ ਉੱਥੋਂ ਪੜ੍ਹ ਕੇ ਆਉਂਦਾ ਹੈ ਉਸ ਵੇਲੇ ਉਹ ਕਹਿੰਦਾ ਕਿ ਨਹੀਂ, ਇਹ ਨਹੀਂ ਹੈ ਜੀ, ਅਪਰੂਵ ਨਹੀਂ ਹੈ। ਵਾਹ। ਇਹ ਹੱਡ ਬੀਤੀ ਹਰ ਇੱਕ ਨਾਲ ਹੈ, ਕੋਈ ਬੋਲਦਾ ਨਹੀਂ ਇਸ ਟੌਪਿਕ ਤੇ। ਅਸੀਂ ਮੱਛੀ ਦਾ ਸ਼ਿਕਾਰ ਤੇ ਕਰੀ ਜਾਂਦੇ ਹਾਂ। ਮੱਛੀ ਦੀ ਅੱਖ ਦੇ ਵਿੱਚ ਨਿਸ਼ਾਨਾ ਮਾਰਨ ਜ਼ਰੂਰਤ ਹੈ ਕਿ ਉਹ ਸਕੂਲ, ਇੱਕ ਤਾਂ ਸਾਡਾ ਪੈਸਾ ਰਿਪ ਆਫ ਕੀਤਾ ਮੈਨੂੰ ਉਹਨਾਂ ਨੇ ਐਜ਼ ਏ ਪੇਰੈਂਟ। ਜੇ ਮੈਨੂੰ ਸਟੂਡੈਂਟ ਨਾ ਦਿੰਦੇ ਤਾਂ ਨਾ ਹੀ ਮੈਂ ਅੱਗੇ ਰੁਪਏ ਤੇ ਤੁਰਦਾ। ਸੇਮ ਇਸੇ ਤਰ੍ਹਾਂ ਇਮੀਗ੍ਰੇਸ਼ਨ ਦਾ ਕੰਸਲਟੈਂਟ ਹੈ ਜਿਹਦੇ ਕੋਲ ਅਸੈਪਟੈਂਸ ਲੈਟਰ ਆ ਗਈ ਹੈ, ਉਹ ਗਵਰਨਮੈਂਟ ਆਫ ਕੈਨੇਡਾ ਦੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਉਹ ਗਲਤ ਹੈ ਕਿ ਠੀਕ ਹੈ। ਬਿਲਕੁਲ। ਸਟੂਡੈਂਟ ਦੀ ਨੌਕਰ ਨੇ ਤੁਹਾਡੇ ਕੋਲ 11,500 ਸਟਾਫ ਆ, ਇੱਕ ਫੋਨ ਕਾਲ, ਇੱਕ ਈਮੇਲ ਤੋਂ ਕਾਲਜ ਤੁਹਾਨੂੰ ਦੱਸ ਸਕਦਾ। ਇਹ ਚ ਕਿੰਨੀ ਕੁ ਗੱਲ ਹੈ। ਮੈਂ ਤੁਹਾਨੂੰ ਆਪਣੀ ਹੱਡ ਬੀਤੀ ਐਗਜ਼ਾਮਪਲ ਕਰਕੇ ਦੱਸਦਾ, ਕੰਪੇਅਰ ਕਰਕੇ ਦੱਸਦਾ ਕਿ ਇਹਨਾਂ ਦੀ ਇਨਫੋਰਮੇਸ਼ਨ ਦੀ ਕਮੀ ਹੈ। ਇੱਕ ਦੂਜੇ ਡਿਪਾਰਟਮੈਂਟ ਸਭ ਤੋਂ ਵੱਡਾ ਦੁਖਾਂਤ ਇਹ ਹੈ ਕਿ ਅਸੀਂ ਡਿਵੈਲਪ ਕੰਟਰੀ 'ਚ ਬੈਠੇ ਹਾਂ। ਇੱਥੇ ਕਹਿੰਦੇ ਨੇ ਜੋ ਸਿਸਟਮ ਕੰਪਿਊਟਰ ਸਕਰੀਨ ਤੇ ਬੈਠਾ ਬੰਦਾ ਸਾਨੂੰ ਕਹਿ ਦਿੰਦਾ ਉਸ ਤੋਂ ਬਾਅਦ ਨਹੀਂ ਜਾਂਦਾ, ਬੈਕ ਐਂਡ ਤੇ ਨਹੀਂ ਦੇਖਦੇ, ਜਦ ਕਿ ਇਹ ਕੰਮ ਬੈਕ ਐਂਡ ਦਾ ਹੈ। ਫਰੰਟ ਤੇ ਜਿਵੇਂ ਤੁਹਾਡੇ ਸਾਹਮਣੇ ਸਕਰੀਨ ਹੈ, ਤੁਹਾਡੀ ਲਿਮਿਟੇਸ਼ਨ ਹੈਗੀ ਹੈ ਕਿ ਤੁਸੀਂ ਓਨਾ ਹੀ ਬੋਲ ਸਕਦੇ ਹੋ, ਓਨਾ ਹੀ ਦੇਖ ਸਕਦੇ ਹੋ, ਓਨਾ ਹੀ ਕਰ ਸਕਦੇ ਹੋ। ਜਦ ਕਿ ਇਹਨਾਂ ਕੁਐਸਚਨਾਂ ਦੇ ਆਨਸਰ ਸਾਰੇ ਉਸ ਤੋਂ ਬਿਯੋਂਡ ਨੇ, ਬਾਅਦ 'ਚ ਨੇ, ਨਾ ਕਿ ਫਰੰਟ ਸਕਰੀਨ ਤੇ। ਥੈਂਕ ਯੂ ਵੀਰ ਜੀ। ਥੈਂਕ ਯੂ ਜੀ। ਖਬਰ ਦੇ ਵਿੱਚ ਇਹ ਲਿਖਿਆ ਹੈ ਕਿ ਕੈਨੇਡੀਅਨ ਅਫੀਸ਼ੀਅਲ ਇਹ ਮੰਨ ਰਹੇ ਨੇ ਕਿ ਕਰਮਜੀਤ ਕੌਰ ਨੂੰ ਪਤਾ ਨਹੀਂ ਸੀ ਇਹ ਲੈਟਰ ਝੂਠਾ। ਉਹਦੇ ਇਮੀਗ੍ਰੇਸ਼ਨ ਏਜੰਟ ਨੇ ਇਹ ਪਾਇਆ ਤੇ ਉਹ ਇਮੀਗ੍ਰੇਸ਼ਨ ਤੇ ਹੁਣ ਕ੍ਰਿਮੀਨਲ ਚਾਰਜਸ ਇੰਡੀਆ 'ਚ ਚੱਲ ਰਹੇ ਨੇ। ਤੇ ਪਰ ਇਮੀਗ੍ਰੇਸ਼ਨ ਬੋਰਡ ਇਹ ਕਹਿ ਰਿਹਾ, ਇਹ ਕਹਿੰਦੇ ਕੌਰ ਦੀ ਰਿਸਪੌਂਸਿਬਿਲਿਟੀ ਆ ਕਿ ਉਹ ਸਕੂਲ 'ਚ ਚੈੱਕ ਕਰਦੀ ਕਿ ਮੇਰੀ ਐਡਮਿਸ਼ਨ ਸਹੀ ਆ ਜਾਂ ਨਹੀਂ। ਦੱਸੋ ਮੈਨੂੰ, ਪੰਜਾਬ ਦੇ ਕਿਸੇ ਪਿੰਡ 'ਚ ਬੈਠਾ ਕੋਈ ਜਵਾਕ ਕਿਵੇਂ ਪਤਾ ਕਰੂਗਾ? ਉਹਦੇ ਕੋਲ ਕਿਸ ਤਰ੍ਹਾਂ ਉਹ ਚੈੱਕ ਕਰੂਗਾ ਜਾਂ ਕਰੂਗੀ? ਮਨਜੀਤ ਸਿੰਘ ਦਿਓਲ ਕੈਲਗਰੀ ਦੇ ਉੱਘੇ ਰੀਅਲਟਰ 403 575 0000 4035750000 4,15,000 ਦਾ ਟਾਊਨ ਹਾਊਸ, ਬਿਲਕੁਲ 에ਅਰਪੋਰਟ ਕੋਲ, 3 ਬੈਡਰੂਮ 3 ਵਾਸਤ, 21,000 ਡਾਊਨ ਦੇਣਾ ਤਿਆਰ ਹੋਏਗਾ। ਫਿਰ ਤੁਸੀਂ ਪੋਜੈਸ਼ਨ ਲੈਣੀ ਹੈ। 2,25,000 ਦਾ ਕੌਂਡੋ 2024 'ਚ ਤਿਆਰ ਹੋਣਾ, $11,000 ਸਿਰਫ ਡਾਊਨ, 5,10,000 ਦਾ ਡਿਊਪਲੈਕਸ, 5.5 ਲੱਖ ਦਾ ਪੂਰਾ ਘਰ ਕੈਲਗਰੀ ਦੇ ਵਿੱਚ। ਏਅਰਪੋਰਟ ਤੋਂ ਤੁਹਾਨੂੰ ਪਿਕ ਕਰਨਗੇ ਜੇ ਤੁਸੀਂ ਦੇਖਣ ਜਾਣਾ, ਅਤੇ ਖਿਆਲ ਰੱਖਣਗੇ, ਸਾਂਭਣਗੇ ਤੁਹਾਨੂੰ, ਵਾਪਸ ਏਅਰਪੋਰਟ 'ਤੇ ਚੜਾਉਣਗੇ। ਮਨਜੀਤ ਸਿੰਘ ਦਿਓਲ 403 575 0000। ਜੇ ਕੈਲਗਰੀ ਕੋਈ ਰੀਅਲਟ
ਰੀਅਲਟਰੀ ਦੇ ਵਿੱਚ ਤੁਸੀਂ ਇਨਵੈਸਟ ਕਰਨਾ ਤਾਂ ਯਾਦ ਰੱਖਿਓ ਮਨਜੀਤ ਸਿੰਘ ਦਿਓਲ ਉਹਨਾਂ ਨੂੰ। ਕਰਨ ਬਸਰਾ ਜੀ, ਤੁਸੀਂ ਕੀ ਕਹਿੰਦੇ ਹੋ ਇਸ ਕੇਸ ਦੇ ਬਾਰੇ? ਜੀ ਗਿੱਲ ਸਾਹਿਬ, ਪਹਿਲਾਂ ਤਾਂ ਗੁਸਤਾਖੀ ਮਾਫ, ਐਕਚੁਅਲੀ ਕੱਲ ਤੁਸੀਂ ਗੱਲ ਵੀ ਕੀਤੀ ਸੀਗੀ, ਮੇਰੇ ਤੋਂ ਫੋਨ ਨਹੀਂ ਕਰ ਹੋਇਆ। ਕੋਈ ਨਾ ਜੀ, ਸ਼ੁੱਕਰਵਾਰ ਵਾਲੇ ਦਿਨ ਤੁਸੀਂ ਟਾਈਮ ਕੱਢ ਕੇ ਸਾਡੇ ਗ੍ਰੈਂਡ ਤਾਜ ਦੇ ਵਿੱਚ ਉੱਥੇ ਪਹੁੰਚੇ ਔਰ ਆਪਣੇ ਧੰਨਵਾਦ, ਮੇਰੀ ਡਿਊਟੀ ਹੈ ਗਿੱਲ ਸਾਹਿਬ, ਉਹਦੇ ਲਈ ਬਹੁਤ ਹਰਣੀ ਹੈ ਤੁਹਾਡੇ, ਬਹੁਤ ਜ਼ਿਆਦਾ। ਅਸੀਂ ਮੈਂ ਐਜ਼ ਅ ਬਿਹਾਫ ਆਫ ਡਿਊਟੀ ਮੈਂ ਕਹੂੰਗਾ ਕਿ ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ ਹੈਗੇ। ਤੁਸੀਂ ਜਿਹੜੀ ਆਵਾਜ਼ ਆ, ਤੁਹਾਡੀ ਆਵਾਜ਼ ਆ, ਔਰ ਹੁਣ ਉਹਦੇ ਉੱਤੇ ਫੁੱਲ ਚੜ੍ਹਦੇ ਦੇਖ ਕੇ ਤੁਹਾਡੇ ਵੀ ਸਾਨੂੰ ਚਿਹਰੇ ਤੇ ਖੁਸ਼ੀ ਲੱਗ ਰਹੀ ਸੀਗੀ। ਤੋਂ ਪਹਿਲਾਂ ਤਾਂ ਉਹਦੇ ਲਈ ਧੰਨਵਾਦ ਜੀ, ਨੰਬਰ 1। ਦੂਸਰਾ ਗਿੱਲ ਸਾਹਿਬ, ਦੇਖੋ ਜਿਹੜੀ ਤੁਸੀਂ ਖਬਰ ਦਿੱਤੀ ਹੈ ਇਹਦੇ ਵਿੱਚ ਹੁਣ ਭਾਈ ਸਾਹਿਬ ਪਿਛਲੇ ਕਾਫੀ ਕੁਛ ਐਲੈਬੋਰੇਟ ਕਰ ਗਏ ਹੈਗੇ ਆ, ਤੁਸੀਂ ਵੀ ਦੱਸ ਦਿੱਤਾ ਹੈਗਾ ਕਿ ਇਹਦਾ ਮਤਲਬ ਇਹ ਤੇ ਗੱਲ ਇਹ ਹੈਗੀ ਆ ਵੀ ਥੋੜਾ ਕੀ ਕਹਿੰਦੇ ਹੁੰਦੇ ਆ ਵੀ ਜਿਹੜਾ ਸਟੂਡੈਂਟ ਆ ਉਹ ਪਤਾ ਕਰੇ ਕਿ ਇਹ ਅਸਲੀ ਸਕੂਲ ਹੈ ਕਿ ਨਕਲੀ ਆ। ਜਿਹੜੀ ਇਮੀਗ੍ਰੇਸ਼ਨ ਗਵਰਨਮੈਂਟ ਆ, ਜਿਹੜੀ ਕੈਨੇਡਾ ਦੀ ਗਵਰਨਮੈਂਟ ਆ, ਇਮੀਗ੍ਰੇਸ਼ਨ ਮਹਿਕਮਾ ਆ, ਉਹਨਾਂ ਨੂੰ ਕੋਈ ਹੱਕ ਕਿਉਂ ਨਹੀਂ ਹੈਗਾ? ਔਰ ਜੇ ਉਹ ਕਹਿ ਰਹੇ ਹੈਗੇ ਕਿ ਹੁਣ ਜਿਹੜੇ ਬੰਦੇ ਨੇ ਗਲਤ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਉਹਦੇ ਉੱਤੇ ਇੰਡੀਆ ਦੇ ਵਿੱਚ ਕ੍ਰਿਮੀਨਲ ਕੇਸ ਚੱਲ ਸਕਦਾ, ਤੇ ਉਹਦੇ ਵਿੱਚ ਕੋਈ ਨਾ ਕੋਈ ਸਹਾਇਕ ਉਹਦਾ ਕੈਨੇਡਾ ਦਾ ਵੀ ਹੋਣਾ ਆ। ਕੈਨੇਡਾ ਦੇ ਵਿੱਚ ਉਹ ਤਾਂ ਕਿਉਂ ਨਹੀਂ ਕੇਸ ਚਲਾ ਰਹੀ ਫਿਰ ਇਮੀਗ੍ਰੇਸ਼ਨ ਡਿਪਾਰਟਮੈਂਟ? ਸੋ ਇਹਨਾਂ ਦੀ ਵੀ ਜ਼ਿੰਮੇਵਾਰੀ ਕੁਛ ਬਣਦੀ ਨਾ। ਜਿਹੜਾ ਕੈਨੇਡਾ ਜਿਹਦਾ ਕੈਨੇਡਾ ਵਿੱਚ ਬੈਠੇ ਇੱਥੇ ਪੰਜਾਬ ਵਾਲੇ ਤਾਂ ਹੈ ਨਹੀਂ ਕਿ ਸਿੱਧੇ ਯੂਨੀਵਰਸਿਟੀ ਨਾਲ ਗੱਲ ਕਰਦੇ ਆ, ਉਹਨਾਂ ਨੂੰ ਜਿਹੜੀ ਸਰਵਿਸ ਦਾ ਪ੍ਰੋਵਾਈਡ ਇੱਥੇ ਕੈਨੇਡਾ ਦੇ ਵਿੱਚ ਕੁਛ ਇਮੀਗ੍ਰੇਸ਼ਨ ਕੰਸਲਟੈਂਟ ਕਹਿ ਲਓ ਜਾਂ ਲਾਅ ਫਰਮ ਕਹਿ ਲਓ ਜਾਂ ਕੁਛ ਵੀ ਕਹਿ ਲਓ, ਉਹਨਾਂ ਨੂੰ ਵੀ ਵੇਸਟ ਕਰਨਗੇ ਆਪਾਂ ਫਿਰ ਇਹ ਕੰਮ ਰੁਕਣਗੇ। ਇਹ ਨਹੀਂ ਹੈਗਾ ਕਿ ਇੱਧਰੋਂ ਆਪਣੇ ਉੱਪਰੋਂ ਲਾ ਕੇ ਤੇ ਤੁਸੀਂ ਦੂਸਰੇ ਉੱਪਰ ਸਿੱਟਦੇ ਨਹੀਂ। ਨੰਬਰ 2, ਇਮੀਗ੍ਰੇਸ਼ਨ ਜਿਹੜੇ ਉੱਥੇ ਵੀਜ਼ਾ ਅਫਸਰ ਬੈਠੇ ਆ, ਉਹ ਵਿਆਹ ਦੀਆਂ ਆਪਣੀਆਂ ਫਾਈਲਾਂ ਹੋਣੀਆਂ, ਔਰ ਤੁਸੀਂ ਇਮੀਗ੍ਰੇਸ਼ਨ ਦੇ ਕ੍ਰਿਟਿਕ ਲੈ ਕੇ ਆਏ ਸੀ, ਉਹਨਾਂ ਨੇ ਵੀ ਦੱਸਿਆ ਹੈਗਾ ਸਾਰਾ ਕੁਛ, ਬੈਕਲੌਗ ਕੀ ਸੀਗਾ ਕੀ ਨਹੀਂ ਸੀਗਾ, ਜਿਸ ਵੇਲੇ ਲੈ ਕੇ ਆਏ ਸੀਗੇ ਸੁਪਰ ਵੀਜ਼ਾ, ਆਪਾਂ ਵੀ ਸਾਰੇ ਕੁਛ ਉਹਦੀ ਬਦਖੋਈ ਕਰਦੇ ਸੀ। ਬਟ ਮੈਂ ਕਹਿੰਦਾ ਸੀ ਕਿ ਨਹੀਂ ਠੀਕ ਆ, ਉਹਦਾ ਰੀਜ਼ਨ ਇਹ ਸੀਗਾ ਕਿ ਇੱਥੇ ਆਪਣੇ ਆਮ ਐਕਸਕਿਊਜ਼ ਹੁੰਦਾ ਸੀ ਕਿ ਸਾਡੇ ਤਾਂ ਬੱਚਾ ਬੱਚੀ ਹੋਣਾ ਆ, ਤੇ ਇਹਨੂੰ ਜਨਮ ਚੰਮਣ ਘੁੱਟੀ ਇਹਦੀ ਦਾਦੀ ਨੇ ਦੇਣੀ ਆ, ਨਾਨੀ ਨੇ ਦੇਣੀ ਆ, ਪੜਦਾਨੀ ਨੇ ਦੇਣੀ ਆ। ਸੋ ਉਹਨਾਂ ਨੇ ਕੀਤਾ ਸੀ ਵੀ ਠੀਕ ਹੈ ਭਾਈ, ਜੇ ਫੈਮਿਲੀ ਕਲਾਸ 'ਚ ਨਹੀਂ ਆਉਂਦੇ ਹੈਗੇ ਤਾਂ ਉਹ ਜਿਹੜਾ ਹੈਗਾ ਆ ਤੁਸੀਂ ਏਦਾਂ ਸੁਪਰ ਵੀਜ਼ੇ ਉਹਨਾਂ ਨੂੰ ਬੁਲਾ ਲਓ ਇੱਥੇ ਆਪਣੇ ਪੈਸੇ ਖਰਚ ਕੇ। ਮਤਲਬ ਕਿ ਗਵਰਨਮੈਂਟ ਆਪਣੇ ਕੁਛ ਫਰਜ਼ਾਂ ਤੋਂ ਭੱਜੀ ਸੀਗੀ, ਬਟ ਉਹਨਾਂ ਨੇ ਫੇਰ ਵੀ ਦਿੱਤਾ ਸੀ। ਬਟ ਉਹਦਾ ਮਿਸਯੂਜ਼ ਜਿਹੜਾ ਹੋਣਾ ਸ਼ੁਰੂ ਹੋਇਆ ਇਸ ਵੇਲੇ ਟਰੂਡੋ ਗਵਰਨਮੈਂਟ ਦੇ ਵਿੱਚ। ਸੁਪਰ ਵੀਜ਼ੇ ਤੇ ਆ ਜਾਓ, ਇੱਥੇ ਆ ਕੇ ਪਰਮਿਟ ਲੈ ਲਓ, ਰਜਿਸਟਰ ਆ ਜਾਓ, ਇੱਥੇ ਆ ਕੇ ਤੁਸੀਂ LMI ਖਰੀਦ ਲਓ। ਸਟੂਡੈਂਟ ਦੇ ਮਾਪੇ ਆ ਉਹ ਮਗਰੇ ਆ ਜਾਂਦੇ ਆ, ਉਹ ਇੱਥੇ ਆ ਕੇ LMI ਖਰੀਦਣ। ਸਟੂਡੈਂਟ ਆ ਜਿਹੜੇ ਉਹਨਾਂ ਨੂੰ ਰਿਕੋਗਨਾਈਜੇਸ਼ਨ ਨਹੀਂ ਮਿਲਦੀ, LMI ਖਰੀਦੀ ਜਾਓ। ਵੀਜ਼ਾ ਅਫਸਰ ਦਿੱਲੀ ਦੇ ਵਿੱਚ ਕਹਿੰਦਾ ਆ ਮੁੰਡੇ ਦੇ ਚਿਹਰੇ ਉੱਤੇ ਖੁਸ਼ੀ ਨਹੀਂ ਹੈਗੀ ਜਿਸ ਵੇਲੇ ਲਾਵਾਂ ਲੈ ਰਿਹਾ ਸੀਗਾ, ਜਿਹੜੀ ਕਿ ਰੀਅਲ ਮੈਰਿਜ ਆ। ਫੋਟੋ ਸ਼ੂਟ ਜਿਹਨੇ ਕੀਤੀ, ਉਹ ਜਿਹਨੇ ਫਰਾਡ ਕਰਨੇ ਸੀਗੇ, ਉਹਨਾਂ ਨੂੰ ਸਹੀ ਮੰਨਦੇ ਸੀਗੇ ਉਹ। ਇੱਥੇ ਜੀ ਇਕੱਠ ਬਹੁਤ ਆ, ਇੱਥੇ ਤਾਂ 200-150 ਦਾ ਇਕੱਠ ਆ, ਤੁਸੀਂ ਤਾਂ ਬੰਦੇ 25 ਗਏ ਆ, 15 ਬੰਦੇ ਗਏ ਆ। ਮਤਲਬ ਕਿ ਇਸ ਤਰ੍ਹਾਂ ਦੇ ਜਿਹੜੇ ਉੱਥੇ ਸੀਗਾ ਸਿਸਟਮ ਸਾਰਾ ਹੀ, ਇਹ ਸਾਰਾ ਸਿਸਟਮ ਹੀ ਕਲਾਪਸ ਹੋਇਆ ਪਿਆ। ਗਿੱਲ ਸਾਹਿਬ, ਹੁਣ ਜਦੋਂ ਅਸੀਂ ਕਹਿੰਦੇ ਆ ਕਿ ਸਾਡੇ ਕੋਲ ਟਰੂਡੋ ਸਾਹਿਬ ਦੇ ਜਿਹੜੇ ਚੁੱਪ ਚਿੰਤਕ ਹੈ ਉਹਨਾਂ ਨੂੰ ਬਹੁਤ ਬੁਰਾ ਲੱਗਦਾ, ਫਿਰ ਆ ਕੇ ਕਹਿੰਦੇ ਤੁਹਾਡੀ ਘਮਾਰ ਤੇ ਗੁੱਸਾ ਵਾਲੀ ਗੱਲ ਦੱਸਣ ਲੱਗ ਪੈਂਦੇ ਆ। ਬਟ ਅਸੀਂ ਟਰੂਡੋ ਸਾਹਿਬ ਦੇ ਖਿਲਾਫ ਨਹੀਂ ਹੈਗੇ, ਨਾ ਤੁਸੀਂ ਖਿਲਾਫ ਹੈ ਨਾ ਅਸੀਂ ਖਿਲਾਫ ਆ। ਆਪਾਂ ਤਾਂ ਇੱਕ ਸਿਸਟਮ, ਆਪਾਂ ਨੂੰ ਇੱਕ ਨਿਊਜ਼ ਹੈਗੀ ਉਹਦੇ ਉੱਤੇ ਗੱਲ ਕਰਦੇ ਹਾਂ ਗਿੱਲ ਸਾਹਿਬ, ਔਰ ਬੜੇ ਸਬਜੈਕਟ ਸ਼ਬਦਾਂ ਦੇ ਵਿੱਚ ਗੱਲ ਕਰੀ ਦੀ ਹੈਗੀ ਆ। ਸੋ ਟਰੂਡੋ ਗਵਰਨਮੈਂਟ ਦਾ ਇਸ ਵੇਲੇ ਜਿਹੜਾ ਹੈਗਾ ਆ, ਉਦੋਂ ਆਪਣੇ ਮੈਰੀਲੈਂਡ ਫਿਨਲੈਂਡ ਨੇ ਵੀ ਕਿਹਾ ਸੀਗਾ ਕਿ ਨਾਓ ਟਾਈਮ ਟੂ ਚੇਂਜ ਦਿਸ ਗਵਰਨਮੈਂਟ। ਸੋ ਉਹਦੇ ਨਾਲ ਕਾਫੀ ਤੜੰਗ ਲੱਗਾ ਸੀ ਕਈਆਂ ਨੂੰ। ਬਟ ਇਸ ਤਰ੍ਹਾਂ ਦਾ ਹੁਣ ਜਿਸ ਵੇਲੇ ਟਰੂਡੋ ਸਾਹਿਬ ਦਾ ਹਾਲ ਉਹ ਹੋਇਆ ਕਿ ਨੀਰੋ ਸੌ ਰਿਹਾ, ਬੰਸਰੀ ਵਜਾ ਰਿਹਾ ਸੀਗਾ ਤੇ ਰੋਮ ਚੱਲ ਰਿਹਾ ਸੀਗਾ। ਇਹਦੇ ਵਿੱਚ ਹੁਣ ਕੋਈ ਸ਼ੱਕ ਵਾਲੀ ਗੱਲ ਨਹੀਂ ਰਹਿ ਗਈ ਹੈ। ਗਿੱਲ ਸਾਹਿਬ, ਥੈਂਕ ਯੂ ਵੀਰ ਜੀ, ਥੈਂਕ ਯੂ। ਹੁਣ ਉਹ ਕੀ ਕਹਿ ਰਹੀ ਆ ਪਰਿਵਾਰ, ਉਹ ਕਹਿੰਦੇ ਵੀ ਮੇਰੇ ਗਰੀਬ ਘਰ ਦੀ ਕੁੜੀ, ਮੇਰੇ ਕੋਲ ਕੰਪਿਊਟਰ ਹੈ ਨਹੀਂ ਸੀ, ਮੈਂ ਇਮੀਗ੍ਰੇਸ਼ਨ ਏਜੰਟ ਹਾਇਰ ਕਰ ਲਿਆ, ਉਹਨੇ ਇਹ ਝੂਠਾ ਪੇਪਰ ਲਾਤਾ ਤੇ ਪੈਸੇ ਮਤਲਬ ਉਹ ਪੰਜਾਬ ਵਾਲਾ ਰੱਖ ਗਿਆ, ਉਹਦੇ ਤੇ ਕ੍ਰਿਮੀਨਲ ਚਾਰਜਸ ਲੱਗਦੇ ਨੇ, ਤੇ ਹੁਣ ਉਹ ਕਹਿੰਦੀ ਮੈਨੂੰ ਇਹ ਕ੍ਰਿਮੀਨਲ ਸਮਝ ਰਹੇ ਨੇ, ਮੇਰਾ ਇਹ 'ਚ ਕੀ ਕਸੂਰ ਹੈ? ਉਹ ਕਹਿੰਦੇ ਮੈਂ ਤਾਂ ਮਿਸਰੀਪ੍ਰਜੈਂਟੇਸ਼ਨ ਕੀਤੀ ਆ ਤੇ ਝੂਠਾ ਪੇਪਰ ਲਾਇਆ। ਇੱਥੇ ਗੱਲ ਖੜੀ ਆ। ਕੰਗ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਰ ਹਰਪਾਲ ਸਿੰਘ ਜੀ। ਆਪਣੇ ਗਿੱਲ ਸਾਹਿਬ, ਜੇ ਤਾਂ ਪੇਪਰ ਲਾਇਆ ਇਹਨੇ ਆਪਣੇ ਏਜੰਟ ਨੇ ਲਵਾਇਆ ਗਲਤ, ਜੇ ਤਾਂ ਇਹ ਗਲਤ ਆ ਏਜੰਟ ਨੂੰ ਪਹਿਲਾਂ ਉਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ। ਉੱਤੇ ਚਾਰਜਸ ਲੱਗੇ ਹੋਏ ਨੇ ਜੀ, ਉੱਥੇ ਕ੍ਰਿਮੀਨਲ ਚਾਰਜਸ ਪੰਜਾਬ ਦਾ ਹੀ ਆ ਨਾ। ਅੱਛਾ ਜੀ, ਅੱਛਾ। ਤੇ ਦੂਜੀ ਗੱਲ, ਕੁੜੀ ਦਾ ਤਾਂ ਕੋਈ ਕਸੂਰ ਨਹੀਂ ਗਾ, ਚਲੋ ਉਹਨੇ ਪੇਪਰ ਵਰਕ ਸਾਰਾ ਉਹਨੇ ਕੀਤਾ, ਤੇ ਪਲੱਸ ਨਾਲ ਦੱਸੀ ਕਿ ਭਾਈ ਸਾਹਿਬ ਕੈਨੇਡਾ ਗਵਰਨਮੈਂਟ ਦੀ ਇਮੀਗ੍ਰੇਸ਼ਨ ਦੀ ਗਲਤੀ ਆ, ਉਹ ਇਮੀਗ੍ਰੇਸ਼ਨ ਨੂੰ ਆਪਣੀ ਗਲਤੀ ਐਕਸੈਪਟ ਕਰਨੀ ਚਾਹੀਦੀ, ਤਾਂ ਉਹਨੂੰ ਸਜ਼ਾ ਨਹੀਂ ਕੁੜੀ ਨੂੰ ਇਹੋ ਜਿਹੀ ਦੇਣੀ ਚਾਹੀਦੀ। ਜੇ ਆਪਣੀ ਗਲਤੀ ਮੰਨਣ, ਉਹਨੂੰ ਹਿਊਮਨਿਟੇਰੀਅਨ ਤੌਰ ਤੇ ਉਹਨੂੰ ਪੱਕਾ ਕਰ ਦੇਣਾ ਚਾਹੀਦਾ, ਕਿਉਂਕਿ ਗਲਤੀ ਤੇ ਇਹਨਾਂ ਦੀ ਵੀ ਵੱਡੀ ਆ। ਹਾਂਜੀ, ਤੇ ਉਸ ਹਿਸਾਬ ਨਾਲ ਉਹ ਕੁੜੀ ਨੂੰ ਨਹੀਂ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਕੁੜੀ ਵੱਲੋਂ ਕੋਈ ਗਲਤੀ ਹੋਈ ਆ ਵੀ ਜੇ ਮਤਲਬ ਫੇਰ ਤਾਂ ਮੰਨਦੇ ਆ, ਮੈਨੂੰ ਲੱਗਦਾ ਕੁੜੀ ਨੇ ਕੋਈ ਹਾਂਜੀ ਜਾਣ ਕੇ ਕੋਈ ਗਲਤੀ ਕੀਤੀ। ਇਹ ਤਾਂ ਇਮੀਗ੍ਰੇਸ਼ਨ ਦੀ ਗਲਤੀ, ਇਹਨੂੰ ਆਪਣੇ ਐਕਸੈਪਟ ਇਹਨਾਂ ਨੇ ਕਰਨੀ ਹੈ ਨਹੀਂ, ਪਰ ਇਹ
ਲੋਕੀ ਆਵਾਜ਼ ਸੁਣ ਕੇ ਤਾਂ ਕਰਨੀ ਪੈਣੀ ਇਹਨਾਂ ਨੂੰ, ਤਾਂ ਫਿਰ ਕੁੜੀ ਦਾ ਕੋਈ ਕਸੂਰ ਨਹੀਂ ਆ, ਉਹਨਾਂ ਤੋਂ ਜਿੱਦਾਂ ਹਿਊਮਨ ਦੇ ਤੌਰ ਤੇ ਪੱਕੀ ਕਰਨ। ਪੱਕੀ ਤਾਂ ਸ਼ਾਇਦ ਹੋ ਹੀ ਗਈ ਆ ਉਹ। ਨਹੀਂ ਜੀ ਪੱਕੀ ਨਹੀਂ ਹੋਈ ਜੀ, ਪੱਕੀ ਨਹੀਂ ਹੋਈ। PR ਅਪਲਾਈ ਕੀਤਾ ਜਦੇ ਫੜਿਆ ਨਾ ਉਹਨੂੰ, ਕਹਿੰਦੇ ਵੀ ਤੇਰਾ ਪੇਪਰ ਗਲਤ ਆ, ਆਉਣ ਦਾ ਸਮਾਂ ਤੇਰਾ ਪੇਪਰ ਗਲਤ ਆ। ਇਹ ਇਮੀਗ੍ਰੇਸ਼ਨ ਦੀ ਫਾਲਟ ਹੈ, ਉਹਨਾਂ ਨੂੰ ਐਕਸੈਪਟ ਕਰਕੇ ਉਹਨੂੰ ਹਿਊਮਨ ਦੇ ਤੌਰ ਤੇ ਕਰਨਾ ਚਾਹੀਦਾ ਪੱਕਾ। ਤਾਂ ਵੈਸੇ ਇਹ ਗੱਲ ਇਮੀਗ੍ਰੇਸ਼ਨ ਥੋੜਾ ਜਿਹਾ ਗੌਰ ਕਰਨੀ ਚਾਹੀਦੀ ਇਹਨਾਂ ਗੱਲਾਂ ਦੀ, ਤੇ ਬਾਕੀ ਦੂਜਿਆਂ ਨੂੰ ਵੀ ਕੰਨ ਹੋ ਜਾਣੇ ਚਾਹੀਦੇ ਆ ਜਿਹੜੇ ਵੈਸੇ ਵੀ ਹੁਣ ਇੱਥੇ ਕੈਨੇਡਾ 'ਚ ਆਉਣਾ ਸਟੂਡੈਂਟ ਨੂੰ ਸੋਚਣਾ ਚਾਹੀਦਾ ਇੱਥੇ ਇੰਨਾ ਈਜ਼ੀ ਲਾਈਫ ਆ ਜਿਹੜੀਆਂ ਗੱਲਾਂ ਹੈ 30-35 ਸਾਲ ਪਹਿਲਾਂ। ਇਹ ਲੋਕਾਂ ਨੂੰ ਸਮਝਾਓ, ਇਹ ਤਾਂ ਬਜ਼ਾਰ 84 ਦੇ ਗੇਟ 'ਚ ਪੈਂਦੇ ਜਿੰਨੇ ਵੀ ਇੱਧਰ ਆਉਂਦੇ ਆ, ਇੱਥੇ ਹੁਣ ਸੈੱਟ ਹੋਣਾ ਸੌਖਾ ਨਹੀਂ, ਇਹਦੇ ਨਾਲ ਤਾਂ ਉੱਥੇ ਰਹਿ ਕੇ ਰੋਟੀ ਖਾਣੀ ਚੰਗੀ। ਥੈਂਕ ਯੂ ਜੀ, ਧੰਨਵਾਦ ਜੀ ਬਹੁਤ। ਕਈ ਸਾਡੇ ਲਿਸਨਰ ਨੇ ਜਿਹੜੇ ਬੋਲਣਾ ਨਹੀਂ ਚਾਹੁੰਦੇ ਆਉਣ ਯਾਰ, ਪਲੀਜ਼ WhatsApp 'ਤੇ ਮੈਸੇਜ ਭਰ ਕੇ ਭੇਜ ਦਿਆ ਕਰੋ। ਮੈਨੂੰ ਹੁਣੇ ਮੈਸੇਜ ਮੈਂ ਸੁਣ ਕੇ ਹਟਿਆ ਸਰਨਾਰ ਸਿੰਘ ਢੇਸਾ ਦਾ, ਉਹ ਕਹਿੰਦੇ ਇਹਦੇ 'ਚ ਹੁਣ ਕੁੜੀ ਦੀ ਕੀ ਗਲਤੀ ਹੈ? ਜਿਹਦੇ 'ਤੇ ਉਹ ਕਾਲਜ 'ਚ ਗਲਤ ਆਈ, ਉਹ ਕਾਲਜ 'ਚ ਮੰਨ ਲਓ ਐਡਮਿਸ਼ਨ ਹੈ ਨਹੀਂ ਸੀ, ਫਿਰ ਤੁਸੀਂ ਭੇਜ ਦਿੰਦੇ ਉਹਨੂੰ ਏਅਰਪੋਰਟ ਤੋਂ। ਹੁਣ ਉਹ ਆ ਗਈ, ਜਦੋਂ ਤੱਕ ਇੱਕ ਚੈਪਟਰ ਖਤਮ ਹੋ ਗਿਆ, ਨਵੇਂ ਕਾਲਜ 'ਚ ਉਹਨੇ ਐਡਮਿਸ਼ਨ ਲੈ ਲਈ, ਨਵੇਂ ਕਾਲਜ 'ਚ ਉਹਨੇ ਡਿਗਰੀ ਆਪਣਾ ਡਿਪਲੋਮਾ ਕਰ ਲਿਆ, 4 ਸਾਲਾਂ ਤੋਂ ਕੰਮ ਕਰ ਰਹੀ ਹੈ, ਟੈਕਸ ਤੁਸੀਂ ਦੇ ਰਹੇ ਹੋ, ਹੁਣ ਤੁਸੀਂ ਕਹਿੰਦੇ ਹੋ ਚੱਕ ਸਮਾਨ ਜਾ ਬਾਹਰ। ਕੀ ਕਹਿੰਦੇ ਹੋ ਤੁਸੀਂ? 604-204-0600। ਸਰ ਗੁਰਮੇਲ ਸਿੰਘ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਲੇਰ ਸਾਹਿਬ। ਬੇਨਤੀ ਇਹ ਹੈ ਕਿ ਬੱਚੀ ਹੈਂਡੀਕੈਪ ਆ, ਉਹਨੂੰ ਉੱਥੇ ਦਾਖਲਾ ਹੀ ਪਿਆ ਧਰਨਾ ਇੱਕ ਜੇਰਾ ਉੱਥੋਂ ਇਹੀ ਕਹਿ ਰਹੀ ਆ, ਉਹ ਕਹਿੰਦੀ ਮੈਨੂੰ ਡਿਸਕ੍ਰਿਮੀਨੇਸ਼ਨ ਹੁੰਦੀ ਸੀ ਪਬਲਿਕ 'ਚ। ਕੰਮ ਕਰਕੇ ਟੈਕਸ ਦੀ ਗਵਰਨਮੈਂਟ ਹੋਣੀ ਚਾਹੀਦਾ, ਗਵਰਨਮੈਂਟ ਇਹ ਗਵਰਨਮੈਂਟ ਤੇ ਸ਼ੂ ਕਰਨਾ ਚਾਹੀਦਾ, ਬਿਲਕੁਲ ਕਿਤੇ ਨਹੀਂ ਜਾਣਾ ਚਾਹੀਦਾ। ਸਾਨੂੰ ਇਹਦਾ ਬੇਟੀ ਦਾ ਸਾਥ ਦੇਣਾ ਚਾਹੀਦਾ। ਇਹ ਕਰਦੇ ਆ ਜੀ, ਲੱਭਦੇ ਆ ਉਹਨੂੰ। ਲੱਗਾ ਇੱਥੇ ਸਾਰਾ ਕੁਛ ਹੈ, ਇਹਨਾਂ ਕਿਉਂ ਨਹੀਂ ਉਹਦੀ ਇਨਕੁਆਇਰੀ ਕੀਤੀ? ਇੱਥੇ ਕਵਰੇਜ ਯੂਨੀਵਰਸਿਟੀ ਆ, ਖੁੱਲੀ ਬੈਠੇ ਲੁੱਟੀ ਜਾਂਦੇ ਪੰਜਾਬ ਨੂੰ। ਬਿਲਕੁਲ ਠੀਕ ਹੈ। 2-2 ਕਮਰੇ ਵਾਲੇ ਕਾਲਜ ਨਹੀਂ ਸਰਕਾਰ ਨੂੰ ਦਿਖਦੇ, ਜਦ ਅਪਰੂਵ ਕਰਦੇ ਹੋ ਬਈ ਇਹਦੇ 'ਤੇ LMI ਨਹੀਂ ਮਿਲਣੀ, ਇਹਦੇ 'ਤੇ ਅਸੀਂ ਕੁਛ ਕਿਸੇ ਨੂੰ ਤੁਸੀਂ ਕਰੋ ਬੰਦ ਵੀ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਕਾਹਦੇ ਲਈ ਲੈ ਕੇ ਆਉਣੇ। ਫਿਰ ਉਹ ਇਹ ਕਹਿਣਗੇ ਵੀ ਸਟੂਡੈਂਟ ਨੇ ਕਿਹੜਾ ਪੱਕਾ ਹੋਣਾ ਸੀ, ਉਹ ਤਾਂ ਪੜ੍ਹਨ ਆਉਂਦੇ ਸੀ। ਕਿਹੜਾ ਪੜ੍ਹਨ ਆਉਂਦਾ ਇੱਥੇ? 95% ਇਮੀਗ੍ਰੇਸ਼ਨ ਲਈ ਆਉਂਦੇ ਨੇ। ਪੜ੍ਹਨ ਨੂੰ ਤਾਂ ਕਿਹੜਾ ਦਊਗਾ 30 ਲੱਖ ਰੁਪਈਆ 3 ਸਾਲ ਦਾ, 4 ਸਾਲ ਦੀ ਡਿਗਰੀ ਨੂੰ? ਕਿਹਦੇ ਕੋਲ ਆ ਉੱਥੇ? ਲੰਡਾ ਗਲੋਬਲ ਪ੍ਰਾਪਰਟੀਜ਼ ਵੱਲੋਂ ਲੂਸੈਂਟ ਲਿਵਿੰਗ ਇੱਕ ਪ੍ਰੋਜੈਕਟ ਕੀਤਾ ਜਾ ਰਿਹਾ ਡਾਊਨਟਾਊਨ ਸਰੀ 'ਚ, ਹਾਈ ਰਾਈਜ਼, ਜਿਹਨੂੰ ਸਮਾਰਟੈਸਟ ਹੋਮ ਕਹਿ ਰਹੇ ਨੇ, ਜਿਹੜੇ ਚਿਹਰੇ ਦੇ ਨਾਲ ਕਹਿੰਦੇ ਦੇਖ ਕੇ ਖੁੱਲੂਗਾ ਦਰਵਾਜ਼ਾ, ਅਤੇ ਜਿਸ ਦੇ ਨਾਲ ਜਾਂ ਤੁਸੀਂ ਫਿੰਗਰਪ੍ਰਿੰਟ ਦੇ ਨਾਲ ਅੰਗੂਠਾ ਲਾਓਗੇ ਤਾਂ ਖੁੱਲ੍ਹ ਜਾਏਗਾ, ਦੂਰੋਂ ਦੇਖੋਗੇ ਵੀ, ਅਤੇ ਠੰਡਾ ਤੱਤਾ ਘਰ ਕਰਨਾ, ਸਾਰਾ ਕੁਛ ਜਿਹੜਾ ਆਟੋਮੇਸ਼ਨ ਹੋਏਗੀ। 3,99,000 ਤੋਂ ਘਰ ਸ਼ੁਰੂ ਨੇ। lucentLiving.ca। ਬਜ਼ੀਨੀ ਰੈਸਟੋਰੈਂਟ, ਇਹ ਵੀ ਸਰੀ ਦੇ ਡਾਊਨਟਾਊਨ 'ਚ 13655 104 ਐਵਨਿਊ ਸਰੀ, 604-588 6880। ਅਤੇ ਇੱਥੇ ਤੁਸੀਂ ਇਟਾਲੀਅਨ ਅਤੇ ਗ੍ਰੀਕ ਖਾਣੇ ਖਾ ਸਕਦੇ ਹੋ। 604-588 6880 13655 104 ਐਵਨਿਊ। ਸਰ ਚਮਕੌਰ ਸਿੰਘ ਜੀ, ਤੁਸੀਂ ਏਅਰ 'ਤੇ ਹੋ। ਚਮਕੌਰ ਸਿੰਘ ਜੀ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ ਜੀ, ਮੈਂ ਵੀ ਤੁਹਾਡਾ ਨਾ ਚੈਨਲ ਸੁਣ ਰਿਹਾ ਸੀ ਤੇ ਮੈਂ ਇਸ ਕਰਕੇ ਤੁਹਾਨੂੰ ਫੋਨ ਕੀਤਾ ਵਾ। ਕਰੋ ਜੀ। ਹੁਣ ਸਾਡੀ ਸਭ ਤੋਂ ਵੱਡੀ ਸਰ ਜੀ ਇਹ ਪ੍ਰੋਬਲਮ ਹੈ ਨਾ, ਤੁਹਾਨੂੰ ਪਤਾ ਇੱਥੇ ਮਹਿੰਗਾਈ ਕਿੱਦਾਂ ਵਾ, ਸਾਰਾ ਕੁਝ ਹੈਗਾ ਹਨਾ। ਹੁਣ ਸਾਡੇ ਅਸੀਂ ਵੀ ਆਏ ਆ ਸਟੱਡੀ ਤੇ ਆਏ, ਮੇਰੀ ਵਾਈਫ ਆ ਨਾ, ਤੇ 4 ਸਾਲ ਤੋਂ ਸਟੱਡੀ ਡਨ ਕੀਤੀ ਆ, ਫਿਰ ਵਰਕ ਪਰਮਿਟ ਤੇ ਕੰਮ ਕੀਤਾ ਵਾ, ਸਾਰੀਆਂ ਚੀਜ਼ਾਂ ਮਤਲਬ ਹੈਗੀਆਂ ਵਾ, ਜੋਬਾਂ ਵੀ ਜਿਹੜੀਆਂ ਹੈਗੀਆਂ ਵਾ। ਹੁਣ ਇਹਨਾਂ ਸਕੋਰ ਹੀ ਇੰਨੇ ਤਾਂ ਚੱਕੇ ਹੋਏ ਆ, ਸਾਨੂੰ ਦਿਖ ਨਹੀਂ ਰਿਹਾ ਕਿ ਸਾਨੂੰ ਅਗਲੇ ਪਾਸੇ ਕਿਹੜੇ ਪਾਸੇ ਜਾਈਏ। ਪਰਮਿਟ ਜਿਹੜੇ ਆ ਉਹ ਸਾਡੇ ਐਕਸਪਾਇਰ ਹੋਣ ਤੇ ਆਏ ਆ, ਤੇ ਜੇ ਅਸੀਂ ਕਿਸੇ ਕੋਲ ਮਿਲਦੇ ਜਾ ਕੇ ਕੋਈ ਵੀ 35-40 ਹਜ਼ਾਰ ਡਾਲਰ ਤੋਂ ਘੱਟ ਗੱਲ ਨਹੀਂ ਕਰਦਾ। ਤੁਸੀਂ ਪਰਮਿਟ ਲੈਣਾ, ਤੁਸੀਂ LMI ਲੈਣੀ ਆ, ਇਹ ਸਰਕਾਰ ਨੂੰ ਨਹੀਂ ਦਿਖਦਾ। ਇਹ ਨਹੀਂ ਸਰਕਾਰ ਨੂੰ ਦਿਖਦਾ। ਹੁਣ ਦੱਸੋ ਭਾਜੀ, ਬੰਦੇ ਦੀ ਇੱਥੇ ਇਨਕਮ ਕਿੰਨੀ ਆ? ਵੱਧ ਤੋਂ ਵੱਧ ਬੰਦਾ ਜ਼ੋਰ ਲਾ ਕੇ $4500 ਕਮਾ ਲੂ, ਜਿਹੜਾ ਬੰਦਾ ਲੇਬਰ ਕਰਦਾ, ਚਾਹੇ ਕੋਈ ਟਰੱਕ ਚਲਾਉਂਦਾ, ਚਾਹੇ ਕੋਈ ਹੋਰ ਕੰਮ ਕਰਦਾ ਵਾ। ਉਹਦੇ ਵਿੱਚ ਆਪਣੇ ਬੰਦੇ ਤੇ ਖਰਚੇ ਵੀ ਕਿੰਨੇ ਆ, ਤੇ ਬੰਦਾ ਕਿੱਦਾਂ ਅਫੋਰਡ ਕਰ ਲੂ ਏਦਾਂ ਇੰਨੇ ਪੈਸੇ? ਤੁਸੀਂ ਦੇਖੋ ਨਾ, ਬੰਦੇ ਨੇ ਪੜ੍ਹਾਈ ਕੀਤੀ ਆ, ਬੰਦੇ ਨੇ ਕੰਮ ਵੀ ਕੀਤਾ ਵਾ, ਉਹਦੀਆਂ ਸਾਰੀਆਂ ਚੀਜ਼ਾਂ ਪੂਰੀਆਂ ਵਾ। ਥੈਂਕ ਯੂ ਚਮਕੌਰ ਜੀ। ਟਾਂਡੀ ਜੀ, ਕੀ ਕਹਿਣਾ ਚਾਹੁੰਦੇ ਹੋ? ਕਿਹਦੀ ਗਲਤੀ ਹੈ, ਇਮੀਗ੍ਰੇਸ਼ਨ ਦੀ ਜਾਂ ਕੁੜੀ ਦੀ? ਦੇਖੋ ਜੀ, ਇਹ ਗੱਲ ਆ ਵੀ ਇਹ ਤਾਂ ਕੁੜੀ ਦੀ ਇੱਕ ਪਾਸੇ ਗੱਲ ਰੱਖ ਲਓ। ਕਈ ਉੱਥੇ ਕਹਿੰਦੇ 8ਵੀਂ ਫੇਲ 10ਵੀਂ ਜਿੱਦਾਂ 12ਵੀਂ ਪਾਸ ਕਰੋ, ਉਹ ਸਰਟੀਫਿਕੇਟ ਮਿਲਦੇ ਲੋਕਾਂ ਨੇ, ਕਈਆਂ ਨੇ ਲਾਏ ਆ,
ਇਹ ਤਾਂ ਕੁੜੀ ਨੂੰ ਡਿਪੋਰਟ ਕਰ ਦੇਣਗੇ। ਉਹਨਾਂ ਦੀ ਇਨਕੁਆਇਰੀ ਵੀ ਹੋਣੀ ਚਾਹੀਦੀ। ਜਿਹੜੀ ਡੁਪਲੀਕੇਟ ਆਈਲੈਸਟ ਕਰਕੇ ਆਏ ਆ ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਹੋਣੀ ਚਾਹੀਦੀ। ਇਹ ਕੁੜੀ ਦੀ ਇਕੱਲੀ ਦੀ ਕਿਉਂ? ਜਿੱਦਾਂ ਕਹ ਲਓ ਇਮੀਗ੍ਰੇਸ਼ਨ ਦੇ ਨਾਲ ਤੁਸੀਂ ਧੋਖਾ ਨਹੀਂ ਕਰ ਸਕਦੇ। ਚਾਹੇ 20 ਸਾਲ ਤੋਂ ਬੰਦਾ ਆਇਆ ਹੋਵੇ BA ਦਾ ਸਰਟੀਫਿਕੇਟ ਲਾ ਕੇ, 10ਵੀਂ ਉਹਨੇ ਕੀਤੀ ਹੋਵੇ BA ਦਾ, ਜੇ ਕੋਈ ਕੰਪਲੇਂਟ ਕਰ ਦੇਵੇ ਨਾ ਉਹਦੀ ਇਮੀਗ੍ਰੇਸ਼ਨ ਕੈਂਸਲ ਹੋ ਸਕਦੀ, ਸਿਟੀਜ਼ਨ ਕੈਂਸਲ ਹੋ ਸਕਦੀ ਆ। ਇਹਦੇ ਨਾਲ ਧੋਖਾ ਕੁੜੀ ਦਾ ਹਮਦਰਦੀ ਹੈਗੀ ਆ। ਪਰ ਬਾਕੀ ਜਿਹੜੇ ਆ ਬਾਕੀ ਆ ਲਿਸਟ ਕਰਕੇ ਆਏ 25-25 ਲੱਖ ਲਾ ਕੇ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਹੋਣੀ ਚਾਹੀਦੀ। ਇਹ ਰੋਲ ਮਾਡਲ ਬਣ ਸਕਦਾ ਕੁੜੀ ਦਾ ਕੇਸ। ਮੈਂ ਤਾਂ ਇਹ ਕਹਿੰਦਾ ਕਿ ਕੁੜੀ ਨੂੰ ਏਦਾਂ ਨਹੀਂ ਭੇਜਣਾ ਚਾਹੀਦਾ। ਜਿੱਦਾਂ ਬਾਕੀਆਂ ਦੀ ਕੁੜੀ ਨੂੰ ਕਹਿਣਾ ਚਾਹੀਦਾ ਮੋਹਰੇ ਆਣ ਕੇ ਕੋਰਟ ਦੇ ਵਿੱਚ ਜਾ ਕੇ ਵੀ ਬਾਕੀਆਂ ਦੀ ਵੀ ਇਨਕੁਆਇਰੀ ਹੋਵੇ। ਮੇਰੀ ਇਕੱਲੀ ਦੀ ਕਿਉਂ? ਗਲਤੀ ਏਜੰਟ ਦੀ ਆ ਜਾਂ ਕੁੜੀ ਦੀ ਆ? ਉਹ ਵਿੱਚ ਗੱਲਬਾਤ ਹੁੰਦੀ ਆ। ਉਦੋਂ ਜਦੋਂ ਬੰਦਾ ਆਉਣਾ ਹੁੰਦਾ ਉਦੋਂ ਕਹਿੰਦਾ ਤੁਸੀਂ ਜੀ ਜੋ ਕੁਛ ਲਾਉਣਾ ਲਾ ਦਿਓ। ਉਹ ਕਹਿੰਦੇ ਸਾਡੀ ਟੇਪ ਲਿਆਉਣੀ, ਰਿਸ਼ਵਤ ਦੇ ਕੇ ਸਾਡੀ ਟੇਪ ਵੀ ਮਿਲ ਜਾਂਦੇ, ਉੱਥੋਂ ਸਾਰਾ ਕੁਛ ਮਿਲ ਜਾਂਦਾ। ਇਹ ਤਾਂ ਇਮੀਗ੍ਰੇਸ਼ਨ ਦੀ ਫੁੱਲ ਗਲਤੀ ਆ। ਇਮੀਗ੍ਰੇਸ਼ਨ ਇਨਕੁਆਇਰੀ ਨਹੀਂ ਕਰ ਰਹੀ, ਉਦਾਂ ਹੀ ਇੱਧਰ ਨੂੰ ਆਈ ਜਾਂਦੇ ਆ। ਤੇ ਹੁਣ ਇਹਦਾ ਤੋੜ ਕੀ ਲੱਭਣਗੇ? ਸਾਡੀ ਟੇਪਾਂ ਦਾ ਕੀ ਤੋੜ ਲੱਭਣਗੇ? ਉਹ ਅਜੇ ਵੀ ਕੰਟੀਨਿਊ ਜੀ ਉਧਰੋਂ ਆਈ ਜਾਣੇ ਆ। ਜਿਨ੍ਹਾਂ ਨੇ ਨਹੀਂ +2 ਹੁੰਦੀ ਜਾਂ ਮਤਲਬ ਆਈਲੈਟ ਨਹੀਂ ਹੁੰਦੀ, ਉਹ ਮਤਲਬ ਕਹਿਣ ਦਾ ਕਿ ਉਹਨਾਂ ਦੀ ਪੂਰੀ ਲੌਕ ਲਾਉਣਾ ਚਾਹੀਦਾ। ਕੋਈ ਇਹਦਾ ਪ੍ਰੋਸੀਜਰ ਕਰਨਾ ਚਾਹੀਦਾ ਵੀ ਆਹ ਨਹੀਂ, ਏਦਾਂ ਨਹੀਂ। ਹੁਣ ਟਰੂਡੋ ਹਲੇ ਕਹਿੰਦਾ 15 ਲੱਖ ਹੋਰ ਲਿਆਉਣਾ 3 ਸਾਲਾਂ 'ਚ। ਹਾਂਜੀ, ਨਹੀਂ ਅੱਗੇ ਲੋਕੀ ਕਿਸੇ ਦਾ ਪਾਸਪੋਰਟ ਲੈ ਕੇ ਵੀਜ਼ਾ ਲੈ ਕੇ ਤੇ ਚਲੋ ਹੁਣ ਪੁਰਾਣੀਆਂ ਨਾ, ਤੁਸੀਂ ਪੁਰਾਣੀਆਂ ਰਜਾਈਆਂ 'ਚ ਬਹੁਤ ਵੜਦੇ ਹੋ। ਮੁਮਤਾਜ਼ जी लाइन नंबर 2। सत श्री अकाल। सत श्री अकाल मुमताज जी, क्या हाल है आपका? ठीक ठाक हो? ठीक ठाक हूँ यार। हैप्पी वैलेंटाइन। हैप्पी वैलेंटाइंस डे टू यू मुमताज जी। अभी देखो मेरे हिसाब से जैसे स्कैम बहुत चलते हैं, हमको हर वक्त कहते बायर्स बी अवेयर। ये एक किस्म का स्कैम है। आपको पता है इधर जो इमिग्रेशन लॉयर्स है कि पंजाब में भी है, लोग जाते हैं हमको कनाडा जाना है, सब झूठ बोल के फिर वो कहते चलो तू पढ़ने के लिए जा, इतना पैसा लेके आ, फिर कर लेते हैं। फिर झूठा कह देते ये कॉलेज में मिला है। अफ्रीका से भी 1-2 लड़की को जानती हूँ, वो लोग को भी ऐसा ही हुआ था, फिर वापस भेजे। पर मेरा ये है कि हमको ख्याल रखने का है। अभी एक तो पकड़ाई है ये लड़की, अभी पूरा कैन ऑफ वर्म्स खुलेगा और चेकिंग होगी। अभी देखो ये लड़की इग्नोरेंट थी। इग्नोरेंस कोई ऐसा एक्सक्यूज नहीं है। अभी लोग जो उधर करते हैं वो लोग कॉलेज में भी फोन करेंगे, इमिग्रेशन को भी फोन करेंगे। अभी ऐसा कोई आएगा दोबारा कोई केस तो ये तो लागू पड़ेगा। दिस इज लाइक एन एग्जाम्पल। थैंक यू मुमताज जी। ਮੁਮਤਾਜ਼ ਜੀ ਕਹਿੰਦੇ ਪ੍ਰੈਸੀਡੈਂਟ ਸੈੱਟ ਹੋਏਗਾ ਇਹਦੇ ਨਾਲ, ਪਰ ਉਹ ਹੁਣ ਕਿਵੇਂ ਐਪਲੀਕੈਂਟ ਜਿਹੜਾ ਚੈੱਕ ਕਰੇਗਾ ਵੀ ਇਹ ਕਾਲਜ ਸਹੀ ਆ ਜਾਂ ਗਲਤ ਹੈ? ਉਹਨੇ ਪੇਪਰ ਨਹੀਂ ਭਰੇ। ਔਰ ਕੈਨੇਡੀਅਨ ਅਫੀਸ਼ੀਅਲ ਕਹਿ ਰਹੇ ਨੇ, ਕਹਿੰਦੇ ਅਸੀਂ ਮੰਨਦੇ ਹਾਂ ਇਹਨੂੰ ਨਹੀਂ ਪਤਾ ਸੀ, ਪਰ ਫਿਰ ਵੀ ਕਹਿੰਦੇ ਮਿਸ ਰਿਪਰੈਜ਼ੈਂਟੇਸ਼ਨ ਹੈ, ਫਰਾਡ ਪੇਪਰ ਆ, ਉਹਦੇ ਬੇਸ 'ਤੇ ਰਹਿ ਨਹੀਂ ਸਕਦੀ। ਗੁਰਪ੍ਰੀਤ ਸਿੰਘ ਜੀ ਲਾਈਨ ਨੰਬਰ 3। ਗੁਰਪ੍ਰੀਤ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਗਿੱਲ ਸਾਹਿਬ ਸਾਰਿਆਂ ਨੇ ਉਹੀ ਜਵਾਬ ਦਿੱਤੇ, ਮੇਰਾ ਵੀ ਉਹੀ ਜਵਾਬ ਹੋਏਗਾ ਵੀ ਦੇਖੋ ਕੁੜੀ ਦੀ ਕੋਈ ਗਲਤੀ ਨਹੀਂ ਹੈਗੀ। ਜਦੋਂ ਤਾਂ ਇਹ ਲੈਂਦੇ ਨੇ ਟੈਕਸ, ਜਦੋਂ ਇਹ ਲੈਂਦੇ ਨੇ ਫੀਸਾਂ, ਉਦੋਂ ਇਹ ਨੋਨੇ ਬਣ ਜਾਂਦੇ ਨੇ। ਇਹ ਨੋਨੇ ਨੇ ਕਿਤੇ ਨਿਆਣੇ ਨੇ? ਇਹ ਦੱਸੋ। ਉਦਾਂ ਇਹ ਕੈਨੇਡਾ ਵਰਗਾ ਮੁਲਕ ਆ ਤੇ ਕੀ ਇਮੀਗ੍ਰੇਸ਼ਨ ਇੰਨੀ ਛਦਾਈ ਇਹਨਾਂ ਦੀ ਵੀ ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ। ਮੈਂ ਹੁਣੇ ਇੱਕ ਖਬਰ ਦੇਖ ਰਿਹਾ ਸੀਗਾ ਗ੍ਰੈਂਡਵਿਲ ਦੇ ਵਿੱਚ, ਮੈਂ ਥੋੜੀ ਜਿਹੀ ਇੱਧਰ ਉੱਧਰ ਜਾਵਾਂਗਾ ਵੀ ਗ੍ਰੈਂਡਵਿਲ ਦੇ ਵਿੱਚ ਉਹ ਬੰਦੇ ਨੇ ਗੜਬੜ ਕੀਤੀ, ਚੱਕ ਕੇ ਸਿੱਧੀ ਗੋਲੀ ਮਾਰ ਦਿੱਤੀ। ਤੇ ਗੋਲੀ ਤੁਸੀਂ ਸਿੱਧੀ ਮਾਰਦੇ, ਤੁਸੀਂ ਪੈਰ 'ਚ ਗੋਲੀ ਕਿਉਂ ਨਹੀਂ ਮਾਰਦੇ? ਕਿਸੇ ਦੀ ਬਾਂਹ 'ਚ ਕਿਉਂ ਨਹੀਂ ਮਾਰਦੇ? ਸਿੱਧਾ ਉਹਨੂੰ ਮਾਰਨ ਤੇ ਕਿਉਂ ਜਾਂਦੇ ਹੋ? ਕਿੱਦਾਂ ਦੀ ਪੁਲਿਸ ਹੈ? ਤੁਸੀਂ ਇੱਕ ਪਾਸੇ ਕਹਿੰਦੇ ਆ ਜੇ ਕਿਸੇ ਨੇ ਕੋਈ ਮਾੜਾ ਕਰਮ ਕੀਤਾ ਨਹੀਂ ਉਹਨੂੰ ਮੌਤ ਦੀ ਸਜ਼ਾ ਨਹੀਂ ਦੇਣੀ ਚਾਹੀਦੀ, ਜੇ ਉਹਨੂੰ ਜੀਣ ਦਾ ਹੱਕ ਹੈ। ਜਦੋਂ ਇੱਦਾਂ ਦੀ ਕੋਈ ਗੱਲ ਹੁੰਦੀ ਚੱਕ ਕੇ ਬੰਦਾ ਮਾਰ ਕੇ ਛੱਡ ਦਿੰਦੇ। ਹਾਂਜੀ, ਕੋਈ ਪੁੱਛਣ ਵਾਲਾ ਨਹੀਂ ਹੈ। ਇਸ ਕੇਸ ਦੇ ਵਿੱਚ ਵੀ ਇਹੀ ਹੈਗਾ ਕਿ ਜਦੋਂ ਤੋਂ ਤੁਸੀਂ ਫੀਸਾਂ ਲੈਂਦੇ ਹੋ, ਜਦੋਂ ਤੁਸੀਂ ਟੈਕਸ ਲੈਂਦੇ ਹੋ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਇਹ ਇਲੀਗਲ ਹੈਗਾ ਜਾਂ ਨਹੀਂ ਹੈਗਾ। ਤੇ ਜੇ ਤੁਹਾਨੂੰ ਪਤਾ ਲੱਗ ਗਿਆ ਐਂ ਕਰੋ ਫਿਰ ਜਿੰਨੀ ਅੱਜ ਤੱਕ ਦੀ ਉਹਦੀ ਟੈਕਸ ਲਿਆ ਆ, ਜਿੰਨਾ ਉਹਦਾ ਖਰਚਾ ਹੋਇਆ ਦੇ ਦਿਓ, ਫਿਰ ਵਾਪਸ ਉਹਨੂੰ ਦੇ ਦਿਓ, ਵਾਪਸ ਦਿਓ, ਉਹਦੀ ਫੀਸ ਵੀ ਦੇ ਦਿਓ ਵਾਪਸ। ਬਿਲਕੁਲ ਠੀਕ ਹੈ। ਗਗਨ ਸਿੰਘ ਜੀ ਲਾਈਨ ਨੰਬਰ 4। ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਗਗਨ।
ਸਰ ਗਲਤੀ ਤਾਂ ਜੋ ਇਮੀਗ੍ਰੇਸ਼ਨ ਡਿਪਾਰਟਮੈਂਟ ਦੀ ਹੈਗੀ ਆ 100% ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਚੱਕਰ ਆ ਵਾ ਜਿਵੇਂ ਆਪਣੇ ਮਿਸਟਰ ਪੋਲੀਅਰ ਕਹਿੰਦੇ ਨੇ ਕਿ ਸਿਸਟਮ ਬ੍ਰੋਕਨ ਹੋਇਆ ਸੱਚੀ ਬ੍ਰੋਕਨ ਹੋਇਆ। ਤੁਹਾਨੂੰ ਮੈਂ 2 ਐਗਜ਼ਾਮਪਲ ਦੱਸਦਾ ਵਾ। ਦਿਓ ਜੀ। ਮੇਰਾ ਫਰੈਂਡ ਸੀਗਾ ਟੋਰਾਂਟੋ ਵਾਲੀ ਸਾਈਡ ਤੇ, ਉਹਨੇ PR ਕਾਰਡ ਆਪਣਾ ਰੀਅਪਲਾਈ ਕਰਨਾ ਸੀ। ਰੀਅਪਲਾਈ ਕਰਕੇ ਕਹਿੰਦਾ ਚੱਲ ਮੇਰਾ ਥੋੜੇ ਦਿਨ ਹੈਗੇ ਨੇ, ਮਹੀਨੇ ਡੇਢ, ਉਹ ਆਪਣੇ ਪੁਰਾਣੇ PR ਕਾਰਡ ਤੇ ਇੰਡੀਆ ਚਲਾ ਗਿਆ ਸਾਰਾ ਅਪਲਾਈ ਕਰਕੇ। ਜਦ ਵਾਪਸ ਆਇਆ ਉਹਨੂੰ ਸਾਡੇ ਖੜੇ ਪੈਰ ਵਾਪਸ ਆਉਣਾ ਪੈ ਗਿਆ ਕਿਉਂਕਿ ਜਦ ਉਹਦਾ PR ਕਾਰਡ ਘਰੇ ਆਇਆ, ਘਰ ਵਾਲਿਆਂ ਨੇ PR ਕਾਰਡ ਨਵਾਂ ਓਪਨ ਕੀਤਾ ਤੇ ਫੋਟੋ ਕਿਸੇ ਹੋਰ ਦੀ ਲਾ ਕੇ ਭੇਜਤਾ। ਚੱਕ ਉਹਨੂੰ ਫਿਰ ਖੜੇ ਪੈਰ ਆਉਣਾ ਪਿਆ। ਕਹਿੰਦਾ ਮੈਂ ਤਾਂ ਉੱਥੇ ਫਿਰ ਮੈਨੂੰ ਤਾਂ ਚੜ੍ਹਨ ਇੰਡੀਆ ਤੋਂ, ਫਿਰ ਉਹਨਾਂ ਨੇ ਜੀ ਮੇਰਾ PR ਕਾਰਡ ਐਕਸਪਾਇਰ ਹੋ ਗਿਆ। ਦੂਜੀ ਐਗਜ਼ਾਮਪਲ, ਮੈਂ ਆਪਣੇ ਫਰੈਂਡ ਦੀ ਬੇਟੀ ਦਾ ਪਾਸਪੋਰਟ ਅਪਲਾਈ ਕੀਤਾ, ਬਰਥ ਸਰਟੀਫਿਕੇਟ ਨਾਲ ਅਟੈਚ ਕਰਕੇ ਭੇਜਿਆ, ਸਾਰਾ ਕੁਛ ਫਾਈਲ ਓਕੇ ਕਰਕੇ ਭੇਜੀ ਤੇ ਨਾਮ ਟੋਟਲੀ ਗਲਤ ਲਿਖ ਕੇ ਭੇਜਤਾ। ਵਾਹ। ਹੁਣ ਇਸ ਤੋਂ ਬਾਅਦ ਮਤਲਬ ਬੰਦਾ ਜੇ ਉਹਨਾਂ ਦੀ ਗਲਤੀ ਆ, ਉਹ ਆਪਣੀ ਗਲਤੀ ਨਹੀਂ ਮੰਨਦੇ, ਸਾਡੇ ਤੋਂ ਗਲਤੀ ਹੋ ਜੇ ਰਾਈਟ ਵੇ ਉਹਨਾਂ ਨੇ ਕਹਿਣਾ ਨੋ ਤੁਹਾਨੂੰ ਇਸ ਚੀਜ਼ ਦੁਬਾਰਾ ਕਰਨੀ ਪੈਣੀ ਆ। ਉਹਨਾਂ ਨੂੰ ਕੋਈ ਪੁੱਛ ਗਿੱਛ ਕਰਨ ਵਾਲਾ ਕੋਈ ਨਹੀਂ ਹੈਗਾ। ਮੈਂ ਕਹਿੰਦਾ ਸਾਰਾ ਸਿਸਟਮ ਇਸ ਕੋਲੈਪਸਡ, ਜਿਵੇਂ ਕਹਿੰਦੇ ਆ ਨਾ, ਉਹ ਸੱਚੀ ਕਹਿ ਰਹੇ ਆ ਕਿ ਸਿਸਟਮ ਇਜ਼ ਬ੍ਰੋਕਨ, ਇਟ ਇਜ਼ 100% ਬ੍ਰੋਕਨ। ਥੈਂਕ ਯੂ। ਆਪ ਰਿਟਾਇਰਡ ਹੋਏ ਇਮੀਗ੍ਰੇਸ਼ਨ ਕੇਸ ਅਫੀਸਰਸ, ਉਹਨਾਂ ਦੇ ਕੰਪਿਊਟਰ 'ਚ ਫਾਈਲਾਂ ਭੇਜੀ ਜਾ ਰਹੇ ਨੇ, ਉਹ ਐਕਸੈਸ ਕਰ ਨਹੀਂ ਸਕਦੇ। ਇਮੀਗ੍ਰੇਸ਼ਨ ਕੈਨੇਡਾ ਨੂੰ ਇਹ ਨਹੀਂ ਪਤਾ ਵੀ ਇਹ ਰਿਟਾਇਰਡ ਹੋ ਗਿਆ, ਉਹਨੂੰ ਫਾਈਲਾਂ ਕੇਸ ਪ੍ਰੋਸੈਸ ਕਰਨੀ ਭੇਜ ਰਹੇ ਨੇ। ਸਾਲ ਫਾਈਲਾਂ ਪਈਆਂ ਨੂੰ ਹੋ ਗਈਆਂ, ਫਿਰ ਪਤਾ ਲੱਗਿਆ। ਸਾਹਿਬ ਬਲਵਿੰਦਰ ਸਿੰਘ ਜੀ, ਲਾਈਨ ਨੰਬਰ 5। ਸਾਹਿਬ ਬਲਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਵੀ ਜੀ ਇਹਦਾ ਵਿੱਚ ਆਪਣੀ ਸਰਕਾਰ ਨੂੰ ਜ਼ਿੰਮੇਵਾਰੀ ਹੈਗੀ ਇਹਨਾਂ ਦੀ, ਇਹਨਾਂ ਸਾਰੀ ਪਹਿਲਾਂ ਇਨਕੁਆਇਰੀ ਕਰਨੀ ਚਾਹੀਦੀ ਆ। ਇਹਦੇ ਵਿੱਚ ਨਾ ਬਾਈ ਜੀ ਇੱਕ ਮੈਂ ਦੋ ਹੋਰ ਤੁਸੀਂ ਹੈਲਪ ਕਰ ਸਕੋ, ਗੱਲ ਕਰਨੀ ਸੀ। ਇੱਕ ਤਾਂ ਹੈਲਪ ਦੀ ਉਹਦੀ ਲੋੜ ਨਹੀਂ ਜੀ। ਟਿਕਟੌਕ ਦੇ ਸਾਡਾ ਗਰੁੱਪ ਬਣਿਆ, ਇੱਕ ਮੁੰਡਾ ਉਹਦੇ ਫਾਲੋਅਰ ਬਾਹਲੇ ਆ, ਬਾਕਸਰ ਆ ਉਹ, ਤੇ ਉਹਦੇ ਤੇ ਪਾਇਆ ਕਿਸੇ ਨੇ ਸਾਈਪਰਸ ਤੋਂ, ਕਹਿੰਦੀ ਨਾ ਮੇਰੇ ਕੋਲੇ ਰਹਿਣ ਨੂੰ ਥਾਂ, ਨਾ ਮੇਰੇ ਕੋਲੇ ਖਾਣ ਨੂੰ, ਨਾ ਕੰਮ, ਬਈ ਮੈਂ ਸੁਸਾਈਡ ਕਰਨੀ ਆ, ਹਨਾ। ਉਹਦੇ ਫਾਲੋਅਰ ਜ਼ਿਆਦੇ ਸੀ, ਉਹਨੇ ਪੋਸਟ ਕੀਤਾ, ਉਹਨੂੰ 4 ਘੰਟੇ ਦੇ ਵਿੱਚ ਹੀ ਨਾਲ ਤਾਂ ਆਫਰ ਕਰਦੀ, ਨਾਲੇ ਕਿਸੇ ਨੇ ਆਪਣੇ ਭਾਈ ਦੇ ਰਹਿਣ ਲਈ ਕਰਤਾ, ਫਿਰ ਉਹਦਾ ਵਧੀਆ ਹੋਇਆ। ਇੱਕ ਕੁੜੀ ਰਾਤ ਮੌਂਟਰੀਆਲ ਤੋਂ ਜੀ ਰੋਣ ਲੱਗ ਗਈ ਵਿਚਾਰੀ, ਕਹਿੰਦੀ 4 ਮਹੀਨੇ ਮੈਂ ਕਿਸੇ ਦੇ ਘਰੇ ਕੰਮ ਕੀਤਾ ਟਿਫਨ ਸਰਵਿਸ ਤੇ ਕਹਿੰਦੀ ਮੇਰਾ ਬਣਦਾ ਸੀ $4500, ਉਹਨਾਂ ਬੰਨੀ ਤੇ ਮੈਨੂੰ ਉਹ ਲਾਰੇ ਲਾਈ ਗਏ, ਕਹਿੰਦੇ ਜੀ ਵੀ ਸਾਨੂੰ ਵੀ ਕੈਸ਼ ਪੈਸੇ ਬਣਦੇ ਆ, ਅਸੀਂ ਕੈਸ਼ ਸਾਰੇ, ਵੀ ਸਾਨੂੰ ਚੈੱਕ ਦੇਣ ਦਾ ਔਖਾ ਹੈਗਾ। ਤੇ ਐਂਡ ਤੇ ਜਾ ਕੇ ਕਹਿੰਦੇ 4500 ਚੋਂ ਮੈਨੂੰ $1000 ਦੇ ਕੇ 4 ਮਹੀਨਿਆਂ ਚ ਤੇ ਜਵਾਬ ਦਿੱਤਾ ਜੀ ਸਾਰਾ ਕੁਛ। ਉਹ ਵਿਚਾਰੀ ਕਹਿੰਦੀ ਮੈਂ ਆਪਦੀਆਂ ਫਰੈਂਡਾਂ ਤੋਂ ਖਾਣ ਨੂੰ ਲਏ ਆ, ਰੈਂਟ ਪੇ ਕਰਿਆ, ਖਾ ਲੈ ਲੂ ਕੇ ਵੀ ਆਪਦਾ। ਮੈਂ ਕਿਹਾ ਵੀ ਆਪਾਂ ਨੂੰ ਹੁੰਦਾ ਹੀ ਚੱਲ ਹਰੇਕ ਹੀ ਕਹਿੰਦਾ ਕਿ 3000 ਕੋਈ 2 ਮਹੀਨੇ ਹੋਰ ਅਗਲੇ ਮਹੀਨੇ ਮਿਲ ਜਾਣਗੇ, ਅਗਲੇ ਮਹੀਨੇ ਮਿਲ ਜਾਣਗੇ। ਜਦੋਂ 4 ਮਹੀਨੇ ਲੰਘ ਗਏ, 4 ਮਹੀਨਿਆਂ ਦਾ ਟੋਟਲ $1000 ਦਿੱਤਾ ਜੀ ਵਿਚਾਰੀ। ਉਹ ਰੋਂਦੀ ਸੀਗੀ ਵਿਚਾਰੀ। ਉਹਦਾ ਜੇ ਕੋਈ ਹੱਲ ਹੋ ਸਕਦਾ ਇਹਦਾ ਜੀ ਕੋਈ, ਤਾਂ ਦੇਖਿਓ ਤੁਸੀਂ। ਦੇਖਦੇ ਹਾਂ ਜੀ, ਹਰ ਰੋਜ਼ ਬਹੁਤ ਮੁਸ਼ਕਿਲਾਂ ਨਾਲ ਤੇ ਫੋਨ ਆਉਂਦੇ ਨੇ, ਕਿੰਨਿਆਂ ਕਦੇ ਹੱਲ ਕਰੀ ਪਤਾ ਨਹੀਂ ਲੱਗ ਰਿਹਾ। 2022 ਦੇ ਵਿੱਚ CBC ਨੇ ਨਿਊਜ਼ ਬ੍ਰੇਕ ਕੀਤੀ ਸੀ ਕਿ 59,456 ਫਾਈਲਾਂ, 779 ਕੋਡਸ ਜਿਹੜੇ ਉਹਨਾਂ ਦੇ IDs ਨੇ, ਉਹਨਾਂ ਨੂੰ ਦੇ ਦਿੱਤੀਆਂ ਜਿਹੜੇ ਇਨਐਕਟਿਵ ਸੀ। ਉਹਨਾਂ 'ਚੋਂ ਇੱਕ ਇਨਐਕਟਿਵ 16 ਸਾਲ ਪੁਰਾਣਾ ਸੀ, ਜਿਹਨੇ ਕਿਤੇ ਕੰਮ ਕੀਤਾ ਸੀ। ਇੱਕ SM 10353 ਉਹਨਾਂ ਦਾ ਜਿਹੜਾ EMPLOYE ਸੀ, ਜਿਹਨੂੰ 9546 ਐਪਲੀਕੇਸ਼ਨਾਂ ਭੇਜੀਆਂ ਗਈਆਂ। ਉਹਨੇ ਸਿਸਟਮ 'ਚ ਮਾਰਚ 23, 2021 ਤੋਂ ਬਾਅਦ ਕੰਮ ਨਹੀਂ ਕੀਤਾ। 1.5 ਸਾਲ ਹੋ ਗਏ ਸੀ ਇਨਐਕਟਿਵ ਹੋਏ ਨੂੰ। ਉਹਨੂੰ 9540 ਫਾਈਲਾਂ ਭੇਜੀਆਂ ਗਈਆਂ। ਇਹਨਾਂ ਦੇ ਸਿਸਟਮ 'ਚ 60,000 ਫਾਈਲਾਂ, 779 ਰਿਟਾਇਰਡ ਜਾਂ ਜਿਹੜਾ ਇਹਨਾਂ ਦਾ ਕੋਡ ਹੈ ਜਿਹੜਾ ਅੰਦਰ, ਉਸ ਕੋਡ ਦੇ ਵਿੱਚ ਜਿਹੜਾ ਇਹਨਾਂ ਨੇ ਭੇਜ ਦਿੱਤੀਆਂ, ਉਹਦੇ ਲਈ ਕੋਈ ਨਹੀਂ ਹੈ, ਕਿਉਂਕਿ ਗਲੋਬਲ ਕੇਸ ਮੈਨੇਜਮੈਂਟ ਸਿਸਟਮ ਆ GCMS, ਉਹਦੇ ਵਿੱਚ ਦੁਨੀਆ ਦੇ ਇਹਨਾਂ ਦੇ EMPLOYE ਰੱਖੇ ਹੋਏ ਨੇ, ਉਹਨਾਂ ਨੂੰ ਫਾਈਲਾਂ ਭੇਜਦੇ। ਉਹਨਾਂ 'ਚੋਂ ਜਿਨ੍ਹਾਂ ਦੇ ਕੋਡ ਐਕਸਪਾਇਰ ਹੋ ਗਏ ਸੀ 779, ਬੰਦਾ ਨਹੀਂ, ਬੰਦੇ ਦਾ ਕੋਡ ਹੈ ਐਕਸੈਸ ਕਰਨ ਨੂੰ। 779 ਐਕਸਪਾਇਰ ਹੋਏ ਕੋਡਸ ਨੂੰ 60,000 ਫਾਈਲਾਂ ਭੇਜਤੀਆਂ ਫਰਵਰੀ 2022 ਤੱਕ, ਜਿਹਦੇ 'ਚੋਂ ਇੱਕ ਕੋਡ ਆ ਜਿਹੜਾ ਹੈ ਉਹਨੇ ਮਾਰਚ 23, 2021 ਦੇ ਵਿੱਚ ਘੱਟੋ ਘੱਟ 19 ਮਹੀਨੇ ਪਹਿਲਾਂ ਲਾਸਟ ਅਪਡੇਟ ਕੀਤਾ, ਜਿਹੜਾ ਉਹਨੂੰ 9540 ਫਾਈਲਾਂ ਭੇਜੀਆਂ। ਹੈ ਕੋਈ ਬਾਲੀ ਵਾਰਸ? ਜਗਦੀਪ ਸਿੰਘ ਬਰਾੜ, ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਬਾਈ ਗੱਲ ਐਵੇਂ ਤਾਂ ਸਾਰੇ ਕਾਲਰਾਂ ਨੇ ਬਹੁਤ ਵਧੀਆ ਦੱਸਿਆ, ਤੁਸੀਂ ਸਾਰਾ ਐਕਸਪਲੇਨ ਕਰਤਾ। ਜਿਵੇਂ ਹੁਣ ਇੱਕ ਦਿਨ ਅੱਗੇ ਵੀ ਤੁਸੀਂ ਗੱਲ ਕੀਤੀ ਆ, ਹੁਣ ਵੀ ਦੱਸਤਾ ਵੀ ਜਿਹੜੇ ਬੰਦੇ ਕੰਮ ਹੀ ਨਹੀਂ ਕਰ ਰਹੇ ਉਹਨਾਂ ਨੂੰ ਫਾਈਲਾਂ ਸੈੱਲ ਭੇਜ ਰਹੇ ਹਨਾ। ਤੇ ਦੂਜੀ ਗੱਲ ਇੱਕ ਬਾਈ ਜੀ ਐਵੇਂ ਜਿਵੇਂ ਹੁਣ ਮੰਨ ਲਓ ਵੀ ਚਲੋ ਉਹ ਗੁੱਡੀ ਵਿਚਾਰੀ ਇੱਥੇ ਆਈ ਹੈ ਨਾ, ਤੇ ਉਸ ਕਾਲਜ ਜਿਹਨੂੰ ਕਹਿੰਦਾ ਵੀ ਸੀਟ ਨਹੀਂ ਮਿਲੀ, ਜਦੋਂ ਪ੍ਰੋਵਿੰਸ ਚੇਂਜ ਕਰਕੇ ਜਾਂ ਦੂਜੇ ਕਾਲਜ, ਇਹ ਤਾਂ ਉਹਨਾਂ ਦਾ ਹੀ ਫਰਜ਼ ਬਣਦਾ ਨਾ ਵੀ ਆਈ ਕਿੱਥੇ ਤੇ ਵੀ ਉੱਥੇ ਸੀਟ ਕਾਹਤੋਂ ਨਹੀਂ ਮਿਲੀ ਤੇ ਵੀ ਕਿਸ ਬੇਸ ਤੇ ਇਹਨੂੰ ਵੀਜ਼ਾ ਮਿਲਿਆ, ਤੇ ਗਾਂ ਉੱਥੇ ਜਦੋਂ ਮੂਵ ਕੀਤਾ ਉਹਨੇ ਕਿ ਨਹੀਂ। ਤੇ ਹੁਣ ਜਦੋਂ ਬਾਅਦ ਚੈੱਕ ਕਰਨ ਲੱਗਿਆ ਉਦੋਂ ਵੀ ਉਹਨੂੰ ਚਾਹੀਦਾ ਨਾ ਵੀ ਇਹ ਆਪਣਾ ਜਿਹੜਾ ਹੁਣ ਵੀਜ਼ਾ ਨੂੰ ਮਿਲਿਆ ਤੇ ਇਹ ਵੀਜ਼ਾ ਮਿਲ ਗਿਆ, ਮਿਲਿਆ ਕਿੱਥੋਂ ਦਾ। ਉੱਥੇ ਜਦੋਂ ਆਪਣੇ ਏਜੰਟ ਆ ਜਿਹੜੇ ਜਦੋਂ ਵੀਜ਼ਾ ਮਿਲਦਾ ਕਿਹੜਾ ਉਹ ਫੇਸਬੁੱਕ ਤੇ ਫੋਟੋ ਜ਼ਰੂਰ ਪਾਉਂਦੇ ਵੀ ਇੱਕ ਸਾਡੇ ਸਟੂਡੈਂਟ ਨੂੰ ਹੋਰ ਮਿਲ ਗਿਆ ਵੀਜ਼ਾ ਤੇ ਕੈਨੇਡਾ ਦਾ। ਤੇ ਉਹ ਇਹਦਾ ਹੁਣ ਆਪਣੇ ਜਿਵੇਂ ਸਾਰਾ ਦੱਸਿਆ ਭਾਈ, ਬੱਚੇ ਨੂੰ ਉੱਥੇ ਕੀ ਪਤਾ ਵੀ ਕਿਹੜਾ ਉੱਥੇ ਕਾਲਜ ਹੈ ਕਿਹੜਾ ਨਹੀਂ। ਜਿਹੜਾ ਉੱਥੇ ਵੈਬਸਾਈਟ ਤੋਂ ਕਰਕੇ ਪੇਪਰ ਮਿਲ ਗਿਆ ਉਹਦਾ ਇਮੀਗ੍ਰੇਸ਼ਨ ਵਾਲਿਆਂ ਨੇ ਸਹੀ ਮੰਨ ਲਿਆ। ਤੇ ਜਦੋਂ ਹੁਣ ਚੈੱਕ ਕੀਤਾ ਤੇ ਪਤਾ ਤਾਂ ਹੁਣ ਲੱਗਿਆ ਭਾਈ ਵੀ ਇਹ ਤਾਂ ਇਹਨਾਂ ਨੇ ਸਾਰਾ ਆਪਸ ਵਿੱਚ ਤੁੱਥ ਮੁੱਥ ਕੀਤਾ। ਧੰਨਵਾਦ ਆਪਣਾ ਬਾਈ ਜੀ। ਧੰਨਵਾਦ ਜੀ ਬਹੁਤ ਬਹੁਤ। ਸਰਾ ਅਮਰ ਸਿੰਘ, ਤੁਸੀਂ ਏਅਰ ਤੇ ਹੋ, ਲਾਈਨ ਨੰਬਰ 2। ਅਮਰ ਸਿੰਘ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਸਰ, ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ, ਚਲੋ ਆਪਾਂ ਕਹਿੰਦੇ ਵੀ ਏਜੰਟ ਗਲਤ ਆ, ਪਰ ਇਹ ਆ ਵੀ ਕੈਨੇਡਾ ਨੂੰ ਵੀ ਆਪਣਾ ਬਾਰਡਰ ਪ੍ਰੋਟੈਕਟ ਕਰਨਾ ਚਾਹੀਦਾ, ਦੇਖਣਾ ਚਾਹੀਦਾ ਵੀ ਕੌਣ ਅੰਦਰ ਆ ਰਿਹਾ। ਪਹਿਲੀ ਗੱਲ ਤਾਂ ਇਹੀ ਆ, ਇਹਨੇ ਵੀਜ਼ਾ ਇਸ਼ੂ ਕੀਤਾ, ਉਹਨੇ ਕੁਛ ਨਹੀਂ ਦੇਖਿਆ ਉਹਦੇ ਡਾਕੂਮੈਂਟ। ਫਿਰ ਇਹੀ ਦੱਸਣਾ ਚਾਹੁੰਦੇ ਨੇ ਵੀ ਜੋ ਮਰਜ਼ੀ ਲਾਈ ਚਲੋ, ਅਸੀਂ ਦੇਖਦੇ ਹੀ ਨਹੀਂ ਕੁਛ, ਬਸ ਵਿਚਾਰੀ ਉਹਨੂੰ ਪੈਨਲਾਈਜ਼ ਕਰਕੇ ਭੈ ਕ੍ਰੀਏਟ ਕਰਨਾ ਚਾਹੁੰਦੇ ਲੋਕਾਂ 'ਚ। ਬਟ ਇਹ ਆਪਣੇ ਆਪ ਨੂੰ ਵੀ ਨਹੀਂ ਦੇਖਦੇ ਵੀ ਇਹਨਾਂ ਨੇ ਕੀਤਾ ਕੀ ਆ। ਫਿਰ ਉਹਨਾਂ ਨੇ ਕਿਤੇ ਵੀਜ਼ਾ ਵੀ ਰੀ ਇਸ਼ੂ ਕਰਾਇਆ ਹੋਊਗਾ, ਉਹਨਾਂ ਨੇ ਫਿਰ ਵਰਕ ਪਰਮਿਟ ਲਿਆ, ਉਦੋਂ ਵੀ ਕਿਸੇ ਨੇ ਨਹੀਂ ਫੜਿਆ ਉਹਨਾਂ ਨੂੰ, ਮਤਲਬ ਕੋਈ ਪੇਪਰ ਚੈੱਕ ਹੀ ਨਹੀਂ ਹੋਣੀ। ਬਿਲਕੁਲ ਠੀਕ ਹੈ। ਜੇ ਮਿਸ ਰਿਪਰੈਜ਼ੈਂਟੇਸ਼ਨ ਹੋ ਗਈ, 4 ਸਾਲਾਂ ਤੋਂ ਕੰਮ ਕਰ ਰਹੀ ਹੈ, ਉਹ ਸਿਸਟਮ ਦੇ ਵਿੱਚ ਹੈ, ਤੇ ਉਹਦੇ ਤੇ ਉਸ ਸਮੇਂ ਨਹੀਂ ਉਹਨੂੰ ਕਿਹਾ ਗਿਆ ਵੀ ਭਾਈ ਤੈਨੂੰ ਜਾਣਾ ਪੈਣਾ, ਜਾਂ ਇਸ ਕਾਲਜ ਦੀ ਐਡਮਿਸ਼ਨ ਲੈ ਲਈ, ਬਾਹਰ ਜਾ, ਵਾਪਸ ਆ, ਕੁਛ ਕੀਤਾ ਜਾ ਸਕਦਾ ਸੀ। ਜਿਨ੍ਹਾਂ ਨੇ ਵੀਜ਼ਾ ਦਿੱਤਾ ਮਤਲਬ ਉਹਨਾਂ ਨੇ ਆਪਣੀ ਡਿਊ ਡਿਲੀਜੈਂਸ ਕੀਤੀ ਨਹੀਂ, ਉਹਨਾਂ ਨੇ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਆਥੈਂਟਿਕ ਹੈ ਕਿ ਨਹੀਂ। ਇਹ ਏਦਾਂ ਦੱਸਣਾ ਆਪਣੀ ਗਲਤੀ ਨੂੰ ਲੁਕਾਉਣ ਲਈ ਵਿਚਾਰੀ ਨੂੰ ਪੈਨਲਾਈਜ਼ ਕਰ ਰਹੇ ਨੇ, ਜਿਹਦਾ ਕੋਈ ਦੋਸ਼ ਨਹੀਂ, ਪਰ ਇਹਨਾਂ ਦਾ ਆਪਣਾ ਦੋਸ਼ ਵੀ ਹੈ। ਜਿਹੜੇ ਆਫਿਸਰ ਨੇ ਵੀਜ਼ਾ ਇਸ਼ੂ ਕੀਤਾ ਉਹਨਾਂ ਨੇ ਮਤਲਬ ਕੋਈ ਡਿਊ ਡਿਲੀਜੈਂਸ ਨਹੀਂ ਕੀਤੀ, ਕੋਈ ਡਾਕੂਮੈਂਟ। ਉਹਦੇ ਲਈ ਇੱਕ ਈਮੇਲ ਹੈ ontario ਦੇ ਕਾਲਜ ਨੂੰ ਭੇਜਣੀ ਵੀ ਤੁਹਾਡੇ ਕੋਲ ਆਹ ਸਟੂਡੈਂਟ ਐਨਰੋਲ ਹੈ, ਸਿੰਪਲ। ਹਾਂਜੀ ਸਰ, ਗਵਰਨਮੈਂਟ ਇੰਨਾ ਪੈਸਾ ਖਰਚਦੀ ਹੈ, ਕੋਵਿਡ ਵੇਲੇ ਇੱਕ ਐਪ ਬਣਾਈ ਜਿਹਦਾ ਕੋਈ ਸਿਰ ਪੈਰ ਨਹੀਂ ਸੀ, ਉਹਨੂੰ ਇੰਨੇ $1 ਮਿਲੀਅਨ ਦਿੱਤੇ ਇਹਨਾਂ ਨੇ। ਇੱਕ ਐਪ ਨਹੀਂ ਬਣਾ ਸਕਦੇ ਵੀ ਕੋਈ ਕਨਫਰਮੇਸ਼ਨ ਲੈਟਰ ਇਸ਼ੂ ਹੋਈ ਬੱਚੇ ਨੂੰ, ਉਹ ਉਸ ਪੋਰਟਲ ਤੇ ਹੀ ਪਾ ਦੇਣ, ਆਫਿਸਰ ਦੇਖੇ ਵੀ ਹਾਂ ਇਹ ਕਨਫਰਮ ਕਰਕੇ, ਕਿਤੇ ਫੋਨ ਕਰਨ ਦੀ ਵੀ ਲੋੜ। ਆਨਲਾਈਨ ਟੈਕਨੋਲੋਜੀ ਦਾ ਜ਼ਮਾਨਾ ਹੈ ਜੀ। ਪੋਰਟਲ ਬਣਾ ਦਿਓ, ਕਾਲਜ ਕੋਈ ਕਨਫਰਮੇਸ਼ਨ ਲੈਟਰ ਬਣਾਉਂਦਾ ਹੈ, ਉੱਥੇ ਪਾ ਦੇਵੇ, ਵੀਜ਼ਾ ਆਫਿਸਰ ਤੋਂ ਵੈਰੀਫਾਈ ਕਰੇ, ਗੱਲ ਖਤਮ ਹੈ ਜੀ। ਕਿਸੇ ਦਾ ਲੈਣਾ ਦੇਣਾ ਹੀ ਨਹੀਂ ਇੱਥੇ ਆ ਕਿ ਕਿਸੇ ਨੂੰ ਹੈਸਲ ਕਰਨ ਦੀ ਲੋੜ ਹੀ ਨਹੀਂ। ਮੈਂ ਐਗਰੀ ਕਰਦਾ, ਜੇ ਹੁਣ ਵਿਚਾਰੇ ਨੂੰ ਵਾਪਸ ਭੇਜਣਾ, ਉਹਦੀ ਫੀਸ, ਉਹਦਾ ਬਣਦਾ ਟੈਕਸ, ਉਹਦਾ ਹਰ ਇੱਕ ਚੀਜ਼ ਉਹਨੂੰ ਡਿਊ ਰਿਸਪੈਕਟ ਵਾਪਸ ਕੀਤਾ ਜਾਵੇ, ਉਹਦੇ ਤੇ ਉੱਪਰ ਸਮਾਂ ਉਹਨੂੰ ਵੱਧ ਦਿੱਤਾ ਜਾਵੇ ਜਿਹੜਾ ਉਹ ਹੈਰਾਸਮੈਂਟ ਚੋਂ ਨਿਕਲ ਰਹੀ ਹੈ ਇਸ ਵੇਲੇ। ਅਮਰ ਸਿੰਘ, ਥੈਂਕ ਯੂ। ਰਾਏ ਕੰਸਟਰਕਸ਼ਨ ਪ੍ਰੋਗਰਾਮ ਦੇ ਸਪਾਂਸਰ ਜੱਸੀ, ਉਹਨਾਂ ਨਾਲ 604-799-7201 ਤੇ ਕਰਿਓ ਫੋਨ। ਕਲੋਨਾ, ਓਲੀਵਰ, ਕੈਮਲੂਪਸ ਤੇ ਹੋਰ 11 ਸ਼ਹਿਰਾਂ ਦੇ ਵਿੱਚ ਤੁਸੀਂ ਇਹਨਾਂ ਤੋਂ ਰੈਨੋਵੇਟ ਕਰਾ ਸਕਦੇ ਹੋ ਘਰ, ਤੇ 20,000 ਤੱਕ ਤੁਹਾਨੂੰ ਲੋਨ ਦੀ ਸੁਵਿਧਾ ਦੇਣਗੇ, ਕੋਈ ਇੰਟਰਸਟ ਨਹੀਂ ਤੁਹਾਡੇ ਤੋਂ ਲੈਣਗੇ। ਟੈਲਾ ਸਿਕਿਉਰਿਟੀ ਕੈਮਰਾ ਦੀ ਸਰਵਿਸ 1 ਸਾਲ ਲਈ ਫ੍ਰੀ। ਗਗਨ ਨਾਹਲ ਉੱਗੇ ਵਕੀਲ, 604-527-4769 ਫੋਨ ਨੰਬਰ ਹੈ, 202 ਨੰਬਰ ਯੂਨਿਟ ਹੈ, 6625-152 ਸਟਰੀਟ। ਤੁਹਾਨੂੰ ਕੋਈ ਤੁਹਾਡੇ ਮੁਸ਼ਕਲ, ਤੁਹਾਡੇ ਹੱਕਾਂ 'ਤੇ ਡਾਕਾ ਨਾ ਪਵੇ, ਤੁਹਾਡੀ ਆਜ਼ਾਦੀ ਨੂੰ ਕੋਈ ਮੁਸ਼ਕਲ ਨਾ ਹੋਵੇ, ਕੋਈ ਤੰਗੀ ਨਾ ਹੋਵੇ, ਤੁਹਾਡੇ ਹੱਕਾਂ ਤੋਂ ਤੁਸੀਂ ਵਾਂਝੇ ਨਾ ਰਹਿ ਜਾਓ। ਵਧੀਆ ਵਕੀਲ ਚਾਹੀਦਾ, ਕ੍ਰਿਮੀਨਲ ਡਿਫੈਂਸ ਲਾਇਰ। 604-527-4769 ਗਗਨ ਨਾਹਲ। 4 ਸੂਬਿਆਂ ਦੇ ਵਿੱਚ ਉਹਨਾਂ ਨੇ ਜਿਹੜੀਆਂ ਸੇਵਾਵਾਂ ਮੁਹੱਈਆ ਕੀਤੀਆਂ। 604-527-4769। ਸਰਾ ਅਮਰਜੀਤ ਸਿੰਘ, ਲਾਈਨ ਨੰਬਰ 3। ਅਮਰਜੀਤ ਸਿੰਘ ਜੀ। ਅਮਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਅਮਨਜੀਤ, ਹਾਂਜੀ ਅਮਨਜੀਤ ਜੀ। ਹਾਂਜੀ ਹਾਂਜੀ ਭਾਜੀ, ਮੇਰਾ ਇੱਕ ਪੁਆਇੰਟ ਸੀਗਾ ਕਿ ਜਿੱਦਾਂ ਨਾ ਆਈ ਡੋਂਟ ਨੋ ਹਾਊ ਇਹ ਕੇਸ ਵਰਕਰਸ ਕਿੱਦਾਂ ਕੰਮ ਕਰਦੇ ਆ, ਪਰ ਕੋਈ ਨਾ ਹਾਇਰਾਰਕੀ ਹੋਣੀ ਚਾਹੀਦੀ ਆ ਕਿ 5-6 ਕੇਸ ਅਫਸਰ ਦੇ ਉੱਤੇ ਇੱਕ ਉਹਦਾ ਸੁਪਰਵਾਈਜ਼ਰ। ਜਦ ਤੱਕ ਇਹ ਲੋਕ ਆਨਸਰੇਬਲ ਨਹੀਂ ਹੋ ਗਏ ਕਿਸੇ ਬੰਦਿਆਂ ਨੂੰ, ਜਦ ਤੱਕ ਵੀ ਡੋਂਟ ਨੋ ਕਿ ਇਹ ਆਪਣਾ ਕੰਮ ਕਿੰਨੀ ਇਮਾਨਦਾਰੀ ਨਾਲ ਕਰਦੇ ਆ ਜਾਂ ਐਫੀਸ਼ੀਐਂਸੀ ਨਾਲ ਕਰਦੇ ਆ, ਕਿ ਕੋਈ ਨਾ ਕੋਈ ਜਵਾਬਦੇਹੀ ਹੋਣੀ ਚਾਹੀਦੀ ਆ ਹਰ ਬੰਦੇ ਦੀ ਕਿਸੇ ਹਾਇਰ ਬੰਦੇ ਨੂੰ, ਤਾਂ ਹੀ ਇਹ ਕੰਮ ਆਈ ਗੈਸ ਅੱਗੇ ਥੋੜਾ ਬਹੁਤ ਤੁਰੂਗਾ। ਨਹੀਂ ਤਾਂ ਗਵਰਨਮੈਂਟ ਤਾਂ ਕਹਿੰਦੀ ਰਹਿੰਦੀ ਹੈ ਕਿ ਵੀ ਕਿੰਨੇ ਕੇਸ ਅਫਸਰ ਅਸੀਂ ਹੋਰ ਹਾਇਰ ਕੀਤੇ ਆ, ਪਰ ਉਹਦਾ ਰਿਜ਼ਲਟ ਤਾਂ ਕਿਤੇ ਦਿਸਦਾ ਨਹੀਂ। ਇੰਨੇ ਸਾਰੇ ਕੇਸਿਸ ਸਾਡੇ ਸਾਹਮਣੇ ਆ ਜਿਹੜੇ ਇੰਨੇ ਤੰਗ ਹੋ ਰਹੇ ਆ, ਮਤਲਬ ਇਹਦਾ ਕੋਈ ਨਾ ਕੋਈ ਇੱਦਾਂ ਗਵਰਨਮੈਂਟ ਨੂੰ ਹੱਲ ਨਿਕਾਲਣਾ ਚਾਹੀਦਾ। ਥੈਂਕ ਯੂ ਅਮਨ।
ਗਗਨ ਸਿੰਘ ਲਾਈਨ ਨੰਬਰ 4। ਗਗਨ ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ ਭਾਜੀ। ਇੰਨਾ ਕੁ ਬੁਰਾ ਹਾਲ ਹੈ ਨਾ ਜੀ, ਮੈਂ ਮੇਰੀ ਵਾਈਫ ਦਾ ਵਰਕ ਪਰਮਿਟ ਅਪਲਾਈ ਕੀਤਾ ਹੋਇਆ ਸੀ। ਅੱਛਾ ਜੀ। ਉਹ ਵੀ ਇੱਥੇ ਹੀ ਹੈ। ਅਸੀਂ 2.5 ਸਾਲ ਵੇਟ ਕੀਤੀ ਜੀ, ਕੋਈ ਰਿਪਲਾਈ ਨਹੀਂ। ਇੰਨੇ ਵੈਬ ਫਾਰਮ ਪਾਏ ਅਸੀਂ, MP ਸਾਹਿਬ ਤੋਂ ਲੈਟਰ ਲਵਾਏ, ਇਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ। ਓਨਲੀ ਇਨ ਪ੍ਰੋਸੈਸ 2.5 ਸਾਲਾਂ ਬਾਅਦ ਅਸੀਂ ਬਾਰਡਰ ਤੇ ਜਾ ਕੇ ਉਹਨਾਂ ਨੂੰ ਕਿਹਾ, ਉਹ ਕਹਿੰਦੇ ਨਹੀਂ ਇਨ ਪ੍ਰੋਸੈਸ ਅਸੀਂ ਕੁਛ ਨਹੀਂ ਕਰ ਸਕਦੇ। ਫਿਰ ਦੁਬਾਰਾ ਬਾਰਡਰ ਤੇ ਗਏ, ਫਿਰ ਉਹਨਾਂ ਨਾਲ ਜਾ ਕੇ ਉੱਥੇ ਕਾਫੀ ਬਹਿਸ ਵਜ਼ਈਆ ਹੋਇਆ, 2-3 ਘੰਟੇ ਲੱਗੇ। ਚਲੋ ਉਹਨਾਂ ਨੇ ਵਰਕ ਪਰਮਿਟ ਇਸ਼ੂ ਕਰਤਾ। ਉਹਨਾਂ ਦਾ ਵਰਕ ਪਰਮਿਟ ਇਸ਼ੂ ਹੋਣ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਦੀ ਫਾਈਲ ਲਾਈ, ਇਹਨਾਂ ਨੇ ਰਿਫਿਊਜ਼ਲ ਦਿੱਤੀ। ਮੇਰੇ ਬੱਚੇ ਛੋਟੇ ਛੋਟੇ ਆਏ ਇੰਡੀਆ, ਹਨਾ। ਰਿਫਿਊਜ਼ਲ ਕੀ ਦਿੱਤੀ ਵੀ ਉਹ ਆਇਲਸ ਦਾ ਪੇਪਰ ਨਹੀਂ ਲਾਇਆ ਤੁਸੀਂ। ਮੇਰੇ ਬੱਚੇ ਹੈਗੇ, ਹਾਂਜੀ, ਤੇ ਬੱਚੇ ਹੈਗੇ ਆ, ਗੁੜੀਆ ਹੈਗੀ 9th 'ਚ ਤੇ ਬੇਟਾ ਹੈਗਾ 5th 'ਚ। ਉਹਨਾਂ ਦਾ ਆਇਲਸ ਦਾ ਪੇਪਰ ਕਿੱਥੋਂ ਲਾ ਦਈਏ? ਚਲੋ ਉਹ ਵੀ ਗੱਲ ਗਈ। ਹੁਣ ਉਸ ਤੋਂ ਬਾਅਦ ਮੈਂ LMI ਤੇ ਆ, ਤੇ ਮੈਂ ਸਿਰਫ ਆਪਣਾ ਇੰਪਲੋਇਰ ਚੇਂਜ ਕਰਨਾ ਸੀ, ਤੇ ਆਪਾਂ LMI ਨਵੀਂ ਇਸ਼ੂ ਕਰਾ ਕੇ ਸਾਰਾ ਕੁਛ ਸਬਮਿਟ ਕਰਤਾ। ਮੈਨੂੰ ਰਿਫਿਊਜ਼ ਕਰਤਾ ਉਹਨਾਂ ਨੇ। ਕੀ ਕਿਹਾ ਵੀ ਮੈਂ ਇਸ ਜੋਬ ਦੇ ਐਲੀਜੀਬਲ ਨਹੀਂ ਹੈਗਾ, ਜਦੋਂ ਕਿ ਮੈਂ ਸੇਮ ਜੋਬ ਕਰ ਰਿਹਾ, ਸੇਮ ਟੂ ਸੇਮ, ਸਿਰਫ ਇੰਪਲੋਇਰ ਦਾ ਨਾਮ ਚੇਂਜ ਕਰ। ਯਾਰ ਕਮਾਲ ਹੋ ਗਈ। ਫਿਰ ਇਹਨੂੰ ਬ੍ਰੋਕਨ ਨਾ ਕਹੀਏ ਤਾਂ ਹੋਰ ਕੀ ਕਹੀਏ ਸਿਸਟਮ ਨੂੰ। ਔਰ ਤੁਹਾਨੂੰ ਇਹ ਵੀ ਪਤਾ, ਇੱਕ ਵਾਰ ਆਪਾਂ ਖਬਰ ਦਿੱਤੀ 2 ਸਾਲ ਪਹਿਲਾਂ, ਤੁਹਾਡੀਆਂ ਬਹੁਤ ਜਿਹੜੀਆਂ ਐਪਲੀਕੇਸ਼ਨਾਂ ਨੇ ਉਹਦਾ ਕੰਪਿਊਟਰ ਡਿਸੀਜ਼ਨ ਲੈਂਦਾ, ਬੰਦਾ ਨਹੀਂ ਲੈਂਦਾ। ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ AI ਹੈ, ਉਹਦੇ 'ਚ ਉਹ ਕੰਪਿਊਟਰ, ਉਹਦੇ 'ਚ ਪਰਫੋਰਮਾ ਉਹ ਬੰਦਾ ਭਰਦਾ, ਉਹਦਾ ਜਿਹੜਾ ਸਿਸਟਮ ਹੈ ਉਹ 'ਚ ਫੋਰ ਦਾ ਰਿਜ਼ਲਟ ਹੈ ਜਿਹੜਾ ਉਹ ਕੰਪਿਊਟਰ ਦਿੰਦਾ। ਇਹ ਵੀ ਉਹ ਜਿਹੜੀਆਂ ਸਹੂਲਤਾਂ ਲੈ ਰਹੇ ਨੇ। ਵਕੀਲ ਸਾਹਿਬ, ਅਸੀਂ ਇਸ ਲੜਕੀ ਦੇ ਰੋਮਨ ਨੇ ਲੱਭ ਲਏ ਨੇ। ਖਬਰਾਂ ਤੋਂ ਬਾਅਦ ਉਹਨਾਂ ਨਾਲ ਵੀ ਗੱਲ ਕਰਾਂਗੇ। ਖਬਰਾਂ ਤੋਂ ਪਹਿਲਾਂ 2 ਕਾਲਰਸ ਆ। ਜਗਵਿੰਦਰ ਸਿੰਘ ਜੀ, ਤੁਸੀਂ ਏਅਰ ਤੇ ਹੋ। ਹੈਲੋ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਮੈਂ ਥੋੜਾ ਜਿਹਾ ਵਿਊ ਪੁਆਇੰਟ ਇੱਕ ਆਪਦਾ ਰੱਖਣਾ ਚਾਹੁੰਦਾ। ਰੱਖੋ ਜੀ। ਪਤਾ ਕੀ ਗੱਲ ਆ, ਆਪਣੇ ਨਾ ਧੱਕਾ ਪਤਾ ਕਦੋਂ ਹੁੰਦਾ ਆ, ਜਦੋਂ ਆਪਾਂ ਕਿਸੇ ਚੀਜ਼ ਦਾ ਨਾ ਲੂਪ ਹੋਲ ਯੂਜ਼ ਕਰਦੇ ਆ। ਜਿਵੇਂ ਆਪਣੇ ਮੈਂ ਬਹੁਤ ਗਿਣਤੀ ਦੇਖਿਆ ਬੰਦੇ, ਹਨਾ, ਵਿਜ਼ਿਟਰ ਆ ਕੇ ਵਰਕ ਪਰਮਿਟ ਤੇ ਹੋ ਕੇ ਫਿਰ ਕਹੀ ਜਾਣਗੇ ਸਾਨੂੰ ਟਾਈਮ ਲੱਗਦਾ। ਤੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਸ਼ੇਅਰ ਕਰੂੰਗਾ ਵੀ ਜਿਵੇਂ ਮੈਂ ਐਜ਼ ਅ PR ਆਇਆ ਸੀ ਵਿਦ ਮਾਈ ਵਾਈਫ ਐਂਡ ਵਿਦ ਮਾਈ ਸਨ, ਹਨਾ। ਉੱਧਰੋਂ ਅਸੀਂ ਪੁਆਇੰਟ ਸਿਸਟਮ ਲਾਇਆ ਸੀਗਾ, ਐਕਸਪ੍ਰੈਸ ਐਂਟਰੀ। ਤਾਂ ਉਹਦੀ ਡੈਡਲਾਈਨ 6 ਮਹੀਨੇ ਦੀ ਹੁੰਦੀ ਹੈ, ਤੇ 6 ਮਹੀਨੇ ਪੂਰੇ ਹੋਣ ਤੋਂ ਪਹਿਲਾਂ ਸਾਨੂੰ ਈਮੇਲ ਆ ਗਈ ਸੀ ਵੀ ਪਾਸਪੋਰਟ ਸਬਮਿਟ ਕਰ ਦਿਓ। ਸੇਮ ਹੀ ਮੇਰੀ ਸਿਸਟਰ ਦੀ ਵੀ 6 ਮਹੀਨੇ ਦੀ ਡੈਡਲਾਈਨ ਸੀਗੀ, ਉਹਨਾਂ ਨੂੰ 2 ਮਹੀਨੇ ਬਾਅਦ ਈਮੇਲ ਆ ਗਈ ਸੀਗੀ, ਹਨਾ। ਤੇ ਚੱਕਰ ਇਹ ਆ ਜੀ, ਦੇਖੋ ਜਿਵੇਂ ਆਪਾਂ ਇੱਧਰ ਆਉਨੇ ਆ, ਪਹਿਲਾਂ ਆਪਾਂ ਕਹਿੰਦੇ ਆ ਵੀ ਵੀ ਜਸਟ ਵਾਂਟ ਟੂ ਸਟੇ ਫॉर 1 ਮੰਥ, ਹਨਾ। ਅਸੀਂ ਘੁੰਮਣ ਆਉਣਾ ਆ ਤਾਂ ਮੁੜ ਜਾਣਾ ਆ। ਤਾਂ ਉਹ ਬੰਦਿਆਂ ਨਾਲ ਹੁੰਦਾ, ਜਿਵੇਂ ਹੁਣ ਇੱਕ ਮੈਂ ਤੁਹਾਨੂੰ ਹੋਰ ਗੱਲ ਕਹੂੰਗਾ, ਤੁਹਾਡੀ ਇਨਫੋਰਮੇਸ਼ਨ ਦਾ ਸਭ ਤੋਂ ਵੱਧ ਤੁਹਾਨੂੰ ਪਤਾ ਆ, ਹਨਾ। ਜਦੋਂ ਤੁਸੀਂ ਕਿਸੇ ਬੰਦੇ ਨੂੰ ਥਰੂ ਆਪਦੀ ਇਨਫੋਰਮੇਸ਼ਨ ਲਵਾਉਣੀ ਆ, ਹੁਣ ਮੈਂ ਪੇਪਰ ਲਵਾਏ ਸੀ, ਇੱਕ ਪੇਪਰ ਮੈਂ ਆਪ ਤਿਆਰ ਕੀਤਾ, ਆਪ ਮੈਂ 2 ਵਾਰ ਪੜ੍ਹ ਕੇ ਦਿੱਤਾ, ਹਨਾ। ਤਾਂ ਮੈਨੂੰ ਇਹ ਲੱਗਦਾ ਆ ਵੀ ਜਿਹੜਾ ਬੰਦਾ 12ਵੀਂ ਤੋਂ ਬਾਅਦ ਜਾਂ ਇੱਕ ਡਿਗਰੀ ਤੋਂ ਬਾਅਦ ਆਪਦੇ ਪੇਪਰ ਲਾ ਰਿਹਾ, ਉਹ ਇੰਨਾ ਵੀ ਨਵਾਂ ਨਹੀਂ ਹੁੰਦਾ, ਵੀ ਇੰਨਾ ਵੀ ਉਹਨੂੰ ਨਹੀਂ ਹੁੰਦਾ ਵੀ ਉਹਨੂੰ ਪਤਾ ਹੀ ਨਾ ਹੋਵੇ, ਹਨਾ। ਉਧਰ ਇਹ ਚੱਕਰ ਹੁੰਦਾ ਆ, ਜਦੋਂ ਉਧਰੋਂ ਆਉਣਾ ਹੁੰਦਾ ਨਾ। ਪਰ ਸਰਦਾਰ ਜੀ, ਕਿਵੇਂ ਸਟੂਡੈਂਟ ਪਤਾ ਕਰੂ ਵੀ ਮੇਰਾ ਇਹ ਜਿਹੜਾ ਮੈਨੂੰ ਕਾਲਜ ਨੇ ਪੇਪਰ ਦਿੱਤਾ ਉਹ ਸਹੀ ਨਹੀਂ? ਉਹਦੇ ਕੋਲ ਕਿਵੇਂ ਚੈੱਕ ਕਰੇ? ਉਹ ਕੁੜੀ ਕਿਵੇਂ ਚੈੱਕ ਕਰਦੀ? ਇਹ ਦੱਸੋ ਮੈਨੂੰ। ਕੁਛ ਆ, ਤੁਸੀਂ ਆਨਲਾਈਨ ਚੈੱਕ ਕਰ ਸਕਦੇ ਆ। ਤੁਸੀਂ ਕਾਲਜਿਸ ਨੂੰ ਕਾਲ ਕਰੋ, ਐਫੀਲੀਏਸ਼ਨ ਨੰਬਰ ਮੰਗੋ, ਬੰਦਾ ਬਸ। ਫਿਰ ਇਹ ਹੁਣ ਤੁਹਾਡਾ ਜਿਹੜਾ ਲੈਵਲ ਆ ਨਾ ਜੀ ਇੰਟੈਲੈਕਟ ਦਾ, ਉਹ ਬੱਚੀ ਦਾ ਨਹੀਂ ਨਾ ਹੈ ਜੀ। ਗੱਲ ਇਹ ਫਰਕ ਹੈ ਹਰ ਇੱਕ ਦਾ। ਸਿਰਫ ਇੱਕ ਗੱਲ ਕਹਿਣੀ ਚਾਹੁੰਦਾ ਆ, ਚੱਕਰ ਇਹ ਹੁੰਦਾ ਆ, ਜਿਹੜੇ ਕੰਟਰੀ 'ਚ ਆਪਾਂ ਆਏ ਆ, ਆਪਾਂ ਨੂੰ ਉਵੇਂ ਹੀ ਰਹਿਣਾ ਚਾਹੀਦਾ। ਇਹ ਕੰਟਰੀ ਕਹਿੰਦਾ ਜੇ ਤੁਹਾਡੇ ਤੋਂ ਕੋਈ ਗਲਤੀ ਹੋ ਗਈ ਜਾਂ ਸਾਡੇ ਤੋਂ ਹੋ ਗਈ, ਰਾਈਟ ਵੇ ਦੱਸੋ। ਜਿਵੇਂ ਮਤਲਬ ਮੈਨੂੰ ਇਹ ਲੱਗਦਾ ਆ ਵੀ ਸੋ ਕੁੜੀ ਨੂੰ ਉਸ ਸਮੇਂ ਇਮੀਗ੍ਰੇਸ਼ਨ ਨੂੰ ਦੱਸਣਾ ਚਾਹੀਦਾ ਵੀ ਮੈਂ ਗਲਤ ਕਾਲਜ 'ਚ ਆ ਗਈ। ਹਾਂ, ਵੀ ਜੇ ਮੇਰੇ ਨਾਲ ਇਹ ਹੋਇਆ ਆ, ਮੇਬੀ ਜੋ ਸਿਚੁਏਸ਼ਨ ਉਹਦੀ ਅੱਜ ਬਣੀ ਆ, ਉਹ ਮੇਬੀ ਉਹ ਨਾ ਬਣਦੀ, ਮੈਨੂੰ ਇਹ ਲੱਗਦਾ। ਬਿਲਕੁਲ ਠੀਕ ਹੈ ਤੁਹਾਡੀ ਗੱਲ। ਇੱਕ ਗੱਲ ਇਹ ਜ਼ਰੂਰ ਤੁਹਾਡੀ ਮੈਂ ਮੰਨਦਾ ਇਹਦੇ 'ਚ, ਕਿ ਉਹ ਕੁੜੀ ਜੇ ਉਸ ਸਮੇਂ ਇਮੀਗ੍ਰੇਸ਼ਨ ਅਫੀਸ਼ੀਅਲਸ ਨੂੰ ਦੱਸਦੀ ਕਿ ਵੀ ਮੇਰਾ ਜਿਹੜੇ ਕਾਲਜ 'ਚ ਐਡਮਿਸ਼ਨ ਜਿਹੜੇ ਬਿਹਾਫ 'ਤੇ ਮੈਂ ਆਈ ਹਾਂ, ਉਹ ਮੇਰੀ ਐਡਮਿਸ਼ਨ ਕਾਲਜ 'ਚ ਹੈ ਨਹੀਂ ਅਤੇ ਮੈਂ ਨਵੇਂ ਕਾਲਜ 'ਚ ਜਾਣਾ, ਇਹਦਾ ਪ੍ਰੋਸੈਸ ਕੀ ਹੈ, ਮੇ ਬੀ ਡਿਫਰੈਂਟ ਹੋ ਸਕਦਾ। ਪਰ ਉਹਨਾਂ ਦੇ ਵਕੀਲ ਸਾਹਿਬ ਨਾਲ ਮੈਂ ਖਬਰਾਂ ਤੋਂ ਬਾਅਦ ਗੱਲ ਕਰਾਂਗਾ। ਇੱਕ ਹੋਰ ਮੀਸ਼ਾ ਉਹਨਾਂ ਨੇ ਸੁਨੇਹਾ ਭੇਜਿਆ, ਦੇਖੋ ਇੱਧਰ ਤਾਂ ਇਹਨੂੰ ਕਹਿੰਦਾ ਵੀ ਪੇਪਰ ਗਲਤ ਨੇ। 1700 ਸਟੂਡੈਂਟ, ਇੰਟਰਨੈਸ਼ਨਲ ਸਟੂਡੈਂਟਸ ਮੌਂਟਰੀਅਲ ਦੇ 3 ਕਾਲਜਸ ਦੇ ਵਿੱਚ, ਆਖਰੀ ਫੀਸ ਉਹਨਾਂ ਤੋਂ ਲੈ ਕੇ ਵਿੰਟਰ ਬ੍ਰੇਕ ਦੇ ਵਿੱਚ
ਨਵੰਬਰ ਦਸੰਬਰ 21 'ਚ, ਜਨਵਰੀ 2022 ਦੇ ਵਿੱਚ ਜਿਹੜਾ ਕ੍ਰੈਡਿਟਰ ਪ੍ਰੋਟੈਕਸ਼ਨ 'ਚ ਚਲੇ ਗਏ। 3 ਕਾਲਜ, 1700 ਪੰਜਾਬ ਦਾ ਅਤੇ ਭਾਰਤ ਦੇ ਬਾਕੀ ਸੂਬਿਆਂ ਦੇ ਜਵਾਕ। ਉਹਨੂੰ ਕਹਿੰਦੇ, ਇਮੀਗ੍ਰੇਸ਼ਨ ਕਹਿੰਦਾ ਵੀ ਜਾਂ ਤਾਂ ਕਿਤੇ ਹੋਰ ਐਡਮਿਸ਼ਨ ਲੈ ਲਓ ਜਾਂ ਵਰਕ ਪਰਮਿਟ 'ਤੇ ਅਪਲਾਈ ਕਰ ਲਓ, ਨਹੀਂ 5 ਮਹੀਨਿਆਂ 'ਚ ਦੇਸ਼ ਛੱਡ ਜਾਓ। ਕੋਈ ਹਾਲ ਹੈ? ਮੈਨੂੰ ਦੱਸੋ, ਕੋਈ ਅਕਾਊਂਟੇਬਿਲਟੀ ਹੈ? ਇਹ 2-2 ਰੂਮਾਂ ਦੇ ਕਾਲਜ ਖੁੱਲ੍ਹਦੇ ਆ, ਇਹਨਾਂ ਦਾ ਕੋਈ ਬਾਲੀ ਵਾਰਸ ਹੈ? ਆਖਰੀ ਫੀਸ ਨਵੰਬਰ 'ਚ ਲੈ ਕੇ ਦਸੰਬਰ 'ਚ 20 ਦਿਨਾਂ ਬਾਅਦ ਕ੍ਰੈਡਿਟਰ ਪ੍ਰੋਟੈਕਸ਼ਨ 'ਚ ਹੋ ਜਾਂਦੇ ਨੇ। 1700 ਜਵਾਕ ਮੌਂਟਰੀਅਲ ਦੇ 3 ਕਾਲਜਸ ਦਾ, M ਕਾਲਜ, CD ਕਾਲਜ, ਆਹ ਨਾਂ ਨੇ ਜਿਹੜੇ ਮਰਜ਼ੀ ਪਾਈ ਚਲੋ, L ਕਾਲਜ, G ਕਾਲਜ, N ਕਾਲਜ ਹੈ। ਇੱਥੇ ਸਰੀ 'ਚ ਦੇਖ ਲਿਓ ਕਿੰਨੇ ਨੇ। ਇਹਨਾਂ ਨੂੰ ਖੋਲ੍ਹਣ ਵੇਲੇ ਕੋਈ ਨਹੀਂ ਦੇਖਦਾ, ਇਹ ਨਹੀਂ ਚੈੱਕ ਕਰਦੇ ਵੀ ਇਹ ਇਮੀਗ੍ਰੇਸ਼ਨ ਕੰਸਲਟੈਂਟ ਦਾ ਕਾਲਜ ਖੋਲ੍ਹਿਆ ਹੋਇਆ ਅਤੇ ਉਹ ਕੀ ਕੱਢੂਗਾ ਇਹਦੇ 'ਚੋਂ, ਕੀ ਕਰੂਗਾ। ਸੋ ਆਹ ਹਾਲ ਹੈ। ਅਤੇ ਮਤਲਬ ਤੁਸੀਂ ਕਹਿੰਦੇ ਹੋ ਵੀ ਦੇਸ਼ ਬਰੋਕਰ ਨਹੀਂ ਹੈ। ਕਦ ਹੋਊਗਾ? ਜੇ ਸੜਕਾਂ 'ਤੇ ਲੋਕ ਆਉਣਗੇ, ਦੰਗੇ ਹੋਣਗੇ, ਜਦ ਹੋਊ। ਮਨਰਾਜ ਸਿੱਧੂ ਉਹਨਾਂ ਨੂੰ ਧੰਨਵਾਦ ਹੈ ਰੋਮਨ ਦਾ, ਮਤਲਬ ਬਹੁਤ ਇਹ ਬੱਚੀਆਂ ਕੰਮ ਕਰਦੀਆਂ ਨੇ। ਮੈਂ ਮਾੜਾ ਜਿਹਾ ਨਾਂ ਸੀ CBC ਦੇ ਵਿੱਚ ਮਨਰਾਜ ਬਈ ਸਿੱਧੂ ਵਕੀਲ ਨੇ। ਸੋ ਰੋਮਨ ਨੇ ਮਨਰਾਜ ਸਿੱਧੂ ਉਹਨਾਂ ਨੂੰ ਲੱਭਿਆ ਅਤੇ ਗੱਲ ਕਰਨਗੇ, ਦੱਸਣਗੇ ਇਸ ਕੇਸ ਦੇ ਵਿੱਚ ਕੀ ਹੋ ਸਕਦਾ। ਮਨਰਾਜ ਸਿੱਧੂ ਜੀ, ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਫॉर ਹੈਵਿੰਗ ਅਸ, ਅਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨਵਾਦ ਮਨਰਾਜ ਜੀ। ਅਸੀਂ 1 ਘੰਟੇ ਤੋਂ ਪਿੱਛੇ ਕਰਮਜੀਤ ਕੌਰ ਦਾ ਕੇਸ ਜਿਹੜਾ ਉਹ ਮੈਂ ਡਿਸਕਸ ਕਰ ਰਿਹਾ। ਘੱਟੋ ਘੱਟ 40 ਤੋਂ 50 ਕਾਲਸ ਆਈਆਂ ਨੇ, ਜਿਹਦੇ ਵਿੱਚੋਂ ਘੱਟੋ ਘੱਟ 48 ਕਾਲਸ ਕੁੜੀ ਦੇ ਹੱਕ 'ਚ ਆਈਆਂ ਵੀ ਇਹਦੇ ਨਾਲ ਧੱਕਾ ਹੋ ਰਿਹਾ। ਕਿਹੜਾ ਉਹਦੇ ਕੋਲ ਪੈਮਾਨਾ, ਉਹ ਕਿਵੇਂ ਚੈੱਕ ਕਰਦੀ ਵੀ ਇਹ ਮੇਰਾ ਲੈਟਰ ਗਲਤ ਹੈ। ਤਾਂ ਤੁਸੀਂ ਇਸ ਕੁੜੀ ਦੇ ਵਕੀਲ ਹੋ ਅਤੇ ਤੁਸੀਂ ਇਸ ਕੇਸ ਦੇ ਬਾਰੇ ਹੁਣ ਸਵਾਰ ਕੇ ਸਮਝਾਓ ਜੀ। ਹਾਂਜੀ, ਬੇਸਿਕਲੀ ਇਹ ਸਾਰਾ ਮਸਲਾ ਜੀ, ਜਿਵੇਂ ਆਪਣੇ ਮੈਂ ਸਮਝਦਾ ਵੀ ਆਪਣੇ ਸਾਰਿਆਂ ਦੇ ਕਿਸੇ ਨਾ ਕਿਸੇ ਪਰਿਵਾਰਕ ਮੈਂਬਰ ਨੇ ਸਟੱਡੀ ਵੀਜ਼ੇ 'ਤੇ ਕੈਨੇਡਾ ਆਉਣਾ ਹੀ ਹੁੰਦਾ। ਸੋ ਇਹ ਆਪਣੇ ਸਾਰਿਆਂ ਲਈ ਇੱਕ ਅੱਖਾਂ ਖੋਲ੍ਹਣ ਵਾਲੀ ਘਟਨਾ ਹੈ ਵੀ ਆਪਾਂ ਕਿਸੇ ਵੀ ਏਜੰਟ ਨੂੰ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਵੀ ਬਿਨਾਂ ਕਿਸੇ ਕੋਈ ਘੋਖ ਪੜਤਾਲ ਕੀਤੇ ਆਪਾਂ ਉਹਨੂੰ ਜਾ ਕੇ ਪੈਸੇ ਫੜਾ ਦਿੰਦੇ ਹਾਂ। ਤੇ ਇੱਕ ਨਵਾਂ ਆਪਣੇ ਪੰਜਾਬ 'ਚ ਕੰਸੈਪਟ ਚੱਲਦਾ ਪੀ ਆਫਟਰ ਵੀਜ਼ਾ ਵਾਲਾ। ਤੇ ਆਪਾਂ ਆਪਣੀ ਸਾਰੀ ਜ਼ਿੰਦਗੀ ਉਸ ਬੰਦੇ ਨੂੰ, ਜਿਹੜੇ ਨੂੰ ਕਦੇ ਆਪਾਂ ਮਿਲੇ ਵੀ ਨਹੀਂ ਹੁੰਦੇ, ਜਾ ਕੇ ਆਪਾਂ ਫੜਾ ਦਿੰਦੇ ਹਾਂ। ਹਾਂਜੀ, ਇਹ ਏਜੰਟ ਪੰਜਾਬ ਸੀ ਜੀ ਕੁੜੀ ਦਾ? ਹਾਂਜੀ, ਪੰਜਾਬ ਦੇ ਵਿੱਚ ਸੀ। ਅੱਛਾ ਜੀ, ਸੌਰੀ, ਏਜੰਟ ਹਾਂਜੀ ਪੰਜਾਬ ਦੇ ਵਿੱਚ ਸੀਗੇ ਜੀ। ਉਹ ਆਪਣੇ ਪੰਜਾਬ 'ਚ ਤੁਹਾਨੂੰ ਪਤਾ ਵੀ ਕੋਈ ਰੈਗੂਲੇਟਰੀ ਬਾਡੀ ਤਾਂ ਹੁੰਦੀ ਨਹੀਂ ਹੈਗੀ ਜਿਹੜੀ ਇਹਨਾਂ ਦੀ ਓਵਰਸਾਈਟ ਕਰਦੀ ਆ। ਸੋ ਕੋਈ ਵੀ ਬੰਦਾ ਜਾ ਕੇ ਵੈਸੇ ਹੀ ਆਪਣੀ ਦੁਕਾਨ, ਜਿਵੇਂ ਵਟਐਵਰ ਉਹਨਾਂ ਨਾਲ ਕੋਈ ਖੋਲ੍ਹਣਾ ਹੁੰਦਾ, ਉਹ ਖੋਲ੍ਹਿਆ ਹੋਇਆ ਸੀਗਾ। ਤੇ ਇਹਨਾਂ ਨੇ ਅੱਜ ਕੱਲ੍ਹ ਨਵੀਂ ਰਿਕਰੂਟਮੈਂਟ ਸਕੀਮ ਚਲਾਈ ਹੈ। ਇਹ ਪਿੰਡਾਂ ਦੇ ਵਿੱਚ ਜਾ ਕੇ ਨਾ, ਉਹਨਾਂ ਨੇ ਅੱਗੇ ਬੰਦੇ ਰੱਖੇ ਹੁੰਦੇ ਆ, ਪਿੰਡਾਂ ਦੇ ਵਿੱਚ ਜਾ ਕੇ ਘਰੋਂ ਘਰੀ ਕਾਈਂਡ ਸਰਵਿਸ ਪ੍ਰੋਵਾਈਡ ਕਰਦੇ ਆ। ਤੇ ਉਹਨਾਂ ਨੂੰ ਕਹਿੰਦੇ ਮੈਂ ਫਲਾਣੇ ਬੰਦੇ ਦਾ ਵੀਜ਼ਾ ਲਵਾਤਾ, ਤੇਰੇ ਗੁਆਂਢੀ ਦਾ ਮੈਂ ਲਵਾਇਆ, ਤੇ ਤੂੰ ਆਪਦੀ ਫਾਈਲ ਮੈਨੂੰ ਦੇ ਦੇ। ਵੀ ਇਹ ਇੰਨੀ ਕੁ ਅਗਰੈਸਿਵ ਮਾਰਕੀਟਿੰਗ ਕਰਦੇ ਆ। ਤੇ ਉਸੇ ਚੀਜ਼ ਦਾ ਸ਼ਿਕਾਰ ਆਪਣੇ ਸਾਡੇ ਜਿਹੜੇ ਕਲਾਇੰਟ ਦੇ ਘਰ ਦੇ ਜਾਂ ਫਾਦਰ ਸਾਹਿਬ ਦੇ ਸਾਡੇ ਕਲਾਇੰਟ ਖੁਦ ਹੋਏ। ਜਿਵੇਂ ਉਹ ਇੱਕ ਖੇਤੀ ਪਰਿਵਾਰ ਨਾਲ ਸੰਬੰਧਿਤ ਹੈਗੇ ਆ ਜੀ, ਤੇ ਬੜੀ ਮਾਮੂਲੀ ਜੀ ਉਹਨਾਂ ਕੋਲ ਜ਼ਮੀਨ ਹੈ। ਤੇ ਉਹ ਉਹਨਾਂ ਦੇ ਪਰਿਵਾਰ ਦੇ ਕੋਈ ਵੀ ਬੰਦਾ ਪੜ੍ਹਿਆ ਲਿਖਿਆ ਨਹੀਂ ਹੈਗਾ ਜੀ। ਸੋ ਉਹ ਈਵਨ ਇਹਦੀਆਂ ਵੱਡੀਆਂ ਭੈਣਾਂ ਵੀ, ਉਹ ਸਾਰੀਆਂ ਵੀ 10ਵੀਂ 12ਵੀਂ ਕਰਕੇ, ਜਿਵੇਂ ਆਪਦੇ ਉਹਨਾਂ ਦੇ ਵਿਚਾਰੀਆਂ ਦੇ ਵਿਆਹ ਹੋ ਗਏ ਸੀ। ਵੀ ਕਾਫੀ ਇੱਕ ਨਰੋਲ ਪੇਂਡੂ ਬੈਕਗਰਾਊਂਡ ਤੇ ਪਰਿਵਾਰ ਬਿਲੋਂਗ ਕਰਦਾ ਜੀ। ਠੀਕ ਹੈ। ਸੋ ਉਹ ਹਾਂਜੀ, ਇਹ ਕੁੜੀ ਦੇ ਵਿੱਚ ਜਨਮਜਾਤ ਥੋੜੀ ਜਿਹੀ ਇਹਨੂੰ ਆਪਣਾ ਕਹਿ ਦਾਂਗੇ ਵੀ ਡਿਸੇਬਲਡ ਹੈਗੀ ਹੈ ਜੀ। ਠੀਕ ਹੈ। ਸੋ ਘਰਦਿਆਂ ਨੇ ਸੋਚਿਆ ਵੀ ਚਲੋ ਉਰੇ ਤਾਂ ਇਹਦਾ ਵਿਚਾਰੀ ਦਾ ਕੁਛ ਬਣਨਾ ਨਹੀਂ ਹੈਗਾ, ਆਪਾਂ ਔਖੇ ਸੌਖੇ ਹੋ ਕੇ ਢਿੱਡ ਨੂੰ ਗੱਠਾਂ ਦੇ ਕੇ ਆਪਾਂ ਇਹਨੂੰ ਬਾਹਰ ਭੇਜੀਏ। ਵੀ ਉੱਥੇ ਜੇ ਕੁਛ ਇਹ ਬਣ ਜੂਗੀ, ਪੱਕੀ ਹੋ ਜੂ, ਇਹਦਾ ਕਿਸੇ ਵਧੀਆ ਥਾਂ ਦੇ ਉੱਤੇ ਆਪਾਂ ਇਹਦੀ ਜ਼ਿੰਦਗੀ ਬਣ ਜੂਗੀ, ਵਿਆਹ ਵਗੈਰਾ ਹੋ ਜਾਂਦਾ, ਉਹਦੀ ਲਾਈਫ ਬਣ ਜੂਗੀ। ਸੋ ਮੈਂ ਇਹਦੇ ਫਾਦਰ ਸਾਹਿਬ ਨਾਲ ਗੱਲ ਕੀਤੀ ਹੈ ਤਾਂ ਉਹਨਾਂ ਨਾਲ ਮੇਰੀ ਅਕਸਰ ਗੱਲ ਹੁੰਦੀ ਰਹੀ, ਤਾਂ ਉਹਨਾਂ ਨੇ ਸਾਰਾ ਮੈਨੂੰ ਆਪਦਾ ਦੁੱਖ ਖੋਲ ਕੇ ਦੱਸਿਆ ਇਸ ਚੀਜ਼ ਬਾਰੇ। ਵੀ ਉਹਨਾਂ ਦਾ ਮੇਨ ਮਕਸਦ ਇਹ ਸੀਗਾ ਵੀ ਇੱਧਰ ਉਹਨਾਂ ਕੋਲ ਪੈਸੇ ਵੀ ਨਹੀਂ ਸੀਗੇ, ਪਰ ਉਹ ਕਿਹਾ ਵੀ ਜੇ ਇੰਡੀਆ 'ਚ ਰਹੂਗੀ ਤਾਂ ਕੁੜੀ ਦੀ ਕੋਈ ਜ਼ਿੰਦਗੀ ਨਹੀਂ ਬਣਨੀ ਹੈਗੀ। ਬਿਲਕੁਲ ਠੀਕ। ਉਹ ਕਿਹਾ ਵੀ ਹਾਂਜੀ, ਵੀ ਗਿਵਨ ਉਹਦੀ ਫਿਜ਼ੀਕਲ ਜਿਹੜੀ ਡਿਸੇਬਿਲਿਟੀ ਕਰਕੇ ਵੀ ਆਪਾਂ ਇਹਨੂੰ ਬਾਹਰ ਭੇਜਦੇ ਹਾਂ, ਕੋਈ ਚੰਗੇ ਕਿਸੇ
ਆਪਦੇ ਕਿਤੇ ਲੱਗੂਗੀ ਤਾਂ ਸਾਡੇ ਲਈ ਸੌਖਾ ਹੋ ਜਾਊਗਾ ਬਾਅਦ ਦੇ ਵਿੱਚ। ਸੋ ਉਹਨਾਂ ਨੇ ਪੈਸੇ ਇਕੱਠੇ ਕਰਕੇ ਜਿਵੇਂ ਆੜਤੀਆਂ ਉੜਤੀਆਂ ਤੋਂ ਰਿਸ਼ਤੇਦਾਰਾਂ ਤੋਂ ਫੜ ਕੇ ਕੋਈ ਪਿੰਡ ਦੇ ਵਿੱਚ ਏਜੰਟ ਆਉਂਦਾ ਸੀਗਾ ਤੇ ਉਹ ਕਹਿੰਦਾ ਮੈਂ ਵੀਜ਼ੇ ਲਵਾ ਦੂੰਗਾ, ਕੋਈ ਪ੍ਰੋਬਲਮ ਨਹੀਂ ਹੈਗੀ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਆਉਣ ਦੀ ਲੋੜ ਨਹੀਂ। ਕੁੜੀ ਦੀ ਆਈਲੈਟਸ ਵਗੈਰਾ ਕੀਤੀ ਹੋਈ ਸੀ ਤੇ ਵਧੀਆ ਇੱਕ ਪੜ੍ਹਨ ਵਾਲੀ ਕੁੜੀ ਸੀਗੀ। ਉਸ ਟਾਈਮ ਇਹ BSc ਸਾਇੰਸਸ ਪੰਜਾਬੀ ਯੂਨੀਵਰਸਿਟੀ ਮੇਨ ਕੈਂਪਸ ਦੇ ਵਿੱਚੋਂ ਵਿਚਾਰੀ ਕਰ ਰਹੀ ਸੀਗੀ ਤੇ ਇਹਨਾਂ ਨੇ +2 ਦੇ ਬਾਅਦ ਵਧੀਆ ਨੰਬਰ ਵੀ ਆਏ ਸੀਗੇ, ਸਾਇੰਸ ਦੀ ਸਟੂਡੈਂਟ ਸੀਗੀ ਤੇ ਨਾਨ ਮੈਡੀਕਲ ਇਹਦਾ ਕੀਤਾ ਹੋਇਆ ਸੀਗਾ ਜੀ। ਤੇ ਉਹਨਾਂ ਨੇ ਆਈਲੈਟਸ ਤੇ ਵੀ ਇਹਦੇ ਸਾਰੇ ਬੈਂਡ ਵਗੈਰਾ ਪੂਰੇ ਸੀਗੇ ਤੇ ਏਜੰਟ ਨੂੰ ਉਹਨਾਂ ਨੇ ਪੈਸੇ ਦਿੱਤੇ ਜੀ। ਮੇਰਾ ਖਿਆਲ ਆ 6-7 ਲੱਖ ਰੁਪਈਆ ਉਹਨਾਂ ਨੇ ਦਿੱਤਾ ਹੈਗਾ ਏਜੰਟ ਨੂੰ। ਏਜੰਟ ਕਹਿੰਦਾ ਮੈਂ ਸਾਰਾ ਕੁਛ ਆਪ ਹੀ ਕਰ ਦੂੰਗਾ ਜੀ, ਤੁਹਾਨੂੰ ਕੁਛ ਆਉਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ। ਉਹਨਾਂ ਬੰਦਿਆਂ ਨੇ ਨਾ ਸਾਡੀ ਲੜਕੀ ਨੇ ਜੀ ਕਦੇ ਵੀ ਕਿਸੇ ਕੈਨੇਡੀਅਨ ਕਾਲਜ ਦਾ ਨਾ ਉਹਨਾਂ ਨੇ ਲੈਟਰ ਆਫ ਐਕਸੈਪਟੈਂਸ ਦੇਖਿਆ ਸੀ, ਨਾ ਉਹਨਾਂ ਨੂੰ ਵੀਜ਼ਾ ਪ੍ਰੋਸੈਸ ਪਤਾ ਸੀਗੀ। ਸੋ ਬੇਸਿਕਲੀ ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਤਾਂ ਕਦੇ ਵੀ ਮੰਡੀ ਵੀ ਨਹੀਂ ਗਏ ਹੈਗੇ ਬਿਨਾਂ ਕੰਮ ਤੋਂ, ਵੀ ਇੰਨੇ ਕੁ ਉਹ ਵਿਚਾਰੇ ਪਿੰਡ ਨਾਲ ਬੰਨੇ ਹੋਏ ਸੀ, ਬੱਝੇ ਹੋਏ ਲੋਕ ਸੀਗੇ। ਸੋ ਏਜੰਟ ਆਉਂਦਾ, ਉਹ ਇੱਕ ਫੇਕ ਲੈਟਰ ਆਫ ਐਕਸੈਪਟੈਂਸ ਲਿਆ ਕੇ ਲੜਕੀ ਦੀ ਫਾਈਲ ਲਾ ਦਿੰਦਾ ਜੀ। ਉਹ ਜਿਵੇਂ ਅੱਜ ਕੱਲ੍ਹ ਫੋਟੋਸ਼ਾਪ ਹੁੰਦੀਆਂ, ਰੱਬ ਜਾਣੇ ਉਹਨਾਂ ਨੇ ਕੀ ਕੀਤਾ ਵੀ ਉਹ ਇੰਨੀ ਕੁ ਵਧੀਆ ਫੋਟੋਸ਼ਾਪ ਕੀਤੀ ਹੋਈ ਸੀ, ਈਵਨ ਉਹ ਐਮਬੈਸੀ ਵਾਲਿਆਂ ਨੂੰ ਵੀ, ਕੌਂਸੂਲੇਟ ਆਫ ਕੈਨੇਡਾ ਨੂੰ ਵੀ ਨਹੀਂ ਪਤਾ ਲੱਗਿਆ ਵੀ ਇਹ ਜਿਹੜਾ ਆਫਰ ਲੈਟਰ ਹੈ ਉਹ ਫੇਕ ਹੈ। ਇਹਨਾਂ ਨੇ ਸਾਰੀ ਫੀਸ ਭਰਤੀ, ਸਾਰਾ ਇਹਨਾਂ ਨੇ GIC ਆਪਦਾ $10,000 ਜਮ੍ਹਾਂ ਕਰਾਤਾ। ਉਹ ਏਜੰਟ ਨੂੰ ਕਹਿੰਦਾ ਮੈਨੂੰ ਸਾਰੀ ਫੀਸ ਦੇ ਦਿਓ ਕਾਲਜ ਦੀ, ਮੈਂ ਆਪ ਹੀ ਸਾਰੇ ਪੈਸੇ ਜਮ੍ਹਾਂ ਕਰਾ ਦੂੰਗਾ। ਇਹਨਾਂ ਨੇ ਮੇਰੇ ਖਿਆਲ 2-2.5 ਲੱਖ ਹੋਰ ਦੇਤਾ ਉਹਨੂੰ। ਸੋ ਕੁੱਲ ਵੀ ਅੱਜ ਤੱਕ ਸਾਰੀ ਫਸਟ ਈਅਰ ਦੀ ਫੀਸ ਤੇ ਆਪਦੇ ਤੇਰੇ ਜਿਹੜੇ ਫਾਈਲ ਦੇ ਤੂੰ ਪੈਸੇ ਲੈਣੇ ਆ ਉਹ ਲੈ ਲਾ ਸਾਥੋਂ, ਸਾਡੀ ਕੁੜੀ ਦਾ ਵੀਜ਼ਾ ਲਵਾ ਦੇ। ਸੋ ਏਜੰਟ ਨੇ ਆਪ ਹੀ ਕੁੜੀ ਦੇ ਜਾਲੀ ਸਾਈਨ ਕਰਕੇ, ਇਹਨੂੰ ਪਤਾ ਵੀ ਨਹੀਂ ਹੈਗਾ ਵੀ ਕੀ ਹੋਇਆ, ਮੇਰੀ ਐਪਲੀਕੇਸ਼ਨ ਦੇ ਜਾਲੀ ਸਾਈਨ ਕਰਕੇ ਉਹਦੀ ਐਪਲੀਕੇਸ਼ਨ ਲਾ ਦਿੱਤੀ। ਤੇ ਉਹ CBSA ਆਫਿਸਰਸ ਪਲੱਸ ਜਿਹੜੇ ਆਪਣੇ ਐਮਬੈਸੀ ਦੇ ਵਿੱਚ ਵੀਜ਼ਾ ਆਫਿਸਰ ਹੁੰਦੇ ਆ, ਕਿਸੇ ਨੂੰ ਨਹੀਂ ਪਤਾ ਲੱਗਿਆ ਇਹਦਾ ਆਫਰ ਲੈਟਰ ਜਾਲੀ ਹੈ। ਸੋ ਇਹਦਾ ਵੀਜ਼ਾ ਆ ਗਿਆ। ਸੋ ਕੁੜੀ ਉਰੇ ਆਈ, ਜਦੋਂ ਉਹ ਕੁੜੀ ਉਰੇ ਲੈਂਡ ਹੋਈ ਤਾਂ ਪਿੱਛੋਂ ਏਜੰਟ ਦਾ ਕਾਲ ਆ ਗਿਆ ਵੀ ਮੇਰੀ ਇਹ ਕਾਲਜ ਵਾਲਿਆਂ ਨਾਲ ਲੜਾਈ ਹੋ ਗਈ, ਤੂੰ ਹੁਣ ਐਂ ਕਰ, ਤੂੰ ਡਿਫਰੈਂਟ ਕਾਲਜ ਚਲੀ ਜਾ, ਜਿਹੜੇ ਤੁਸੀਂ 2 ਕਮਰਿਆਂ ਦੇ ਕਾਲਜ ਦੀ ਗੱਲ ਕਰ ਰਹੇ ਸੀਗੇ। ਸੋ ਐਕਚੁਅਲੀ ਉਹਨੇ ਟਰਾਈ ਕੀਤਾ ਵੀ ਇਹਨੂੰ ਪੁਸ਼ ਕੀਤਾ ਜਾਵੇ ਵੀ ਉਹ ਕਿਸੇ ਪ੍ਰਾਈਵੇਟ ਕਾਲਜ 'ਚ ਜਾਵੇ ਜਿੱਥੋਂ ਕਿ ਹੋਰ ਮੈਂ ਇਹਨਾਂ ਤੋਂ ਪੈਸੇ ਛਾਂਗ ਦੇਵਾਂ, ਕਿਉਂਕਿ ਇਹਨਾਂ ਦੇ ਸਾਰਿਆਂ ਦੇ ਕਮਿਸ਼ਨ ਹੁੰਦੇ ਆ। ਵੀ ਜਿਵੇਂ ਕਹਿੰਦੇ ਮਰੇ ਜਾਨਵਰ ਦੀ ਖੱਲ ਲਾਉਣ ਵਾਲਾ ਕੰਮ ਵੀ ਕੀਤਾ। ਉਹ ਇੱਕ ਵਾਰੀ ਲੁੱਟ ਕੇ ਇਹਨਾਂ ਨੂੰ, ਉਹਨੂੰ ਸਬਰ ਨਹੀਂ ਆਇਆ, ਪਰ ਉਹ ਕਹਿੰਦਾ ਵੀ ਇਹਨਾਂ ਨੂੰ ਮੈਂ ਹੋਰ ਲੁੱਟਾਂ। ਬਟ ਉਹ ਕੁਦਰਤੀ ਕੀ ਹੋਇਆ, ਜਦੋਂ ਬੱਚਾ ਉਰੇ ਆਉਂਦਾ ਜੀ ਤਾਂ ਉਹਦੀ ਥੋੜ੍ਹੀ ਬਹੁਤ ਆਪਾਂ ਐਕਸਪੋਜ਼ਰ ਹੁੰਦਾ ਜੀ, ਆਪਦੇ ਨਾਲ ਦੇ ਨਾਲ ਗੱਲਬਾਤ ਕਰਦਾ, ਤੇ ਉਹਨੂੰ ਪਤਾ ਲੱਗ ਗਿਆ ਵੀ ਪ੍ਰਾਈਵੇਟ ਕਾਲਜ ਦੇ ਵਿੱਚ ਮੇਰਾ ਵਰਕ ਪਰਮਿਟ ਨਹੀਂ ਹੋਣਾ ਹੈਗਾ। ਉਹ ਕਹਿੰਦੀ ਵੀ ਮੈਂ ਨਹੀਂ ਤੇਰੇ ਕਾਲਜ 'ਚ ਜਾਣਾ ਜਿਹੜਾ ਤੂੰ ਸੁਜੈਸਟ ਕਰ ਰਹੀ ਹੈ, ਵੀ ਤੂੰ ਪਹਿਲੇ ਹੀ ਮੈਨੂੰ ਬਹੁਤ ਹੈਰਾਨ ਪਰੇਸ਼ਾਨ ਕੀਤਾ ਤੇ ਮੈਂ ਹੁਣ ਆਪਦੀ ਪਸੰਦ ਦਾ ਕਾਲਜ ਚੂਜ਼ ਕਰੂੰਗੀ। ਦੈਨ ਉਹਨੇ ਐਡਮਿੰਟਨ ਅਲਬਰਟਾ ਦੇ ਵਿੱਚ ਆਪਣਾ ਪਬਲਿਕ ਇੰਸਟੀਟਿਊਸ਼ਨ ਹੈ ਜੀ ਨੌਰਕਸਟ ਕਾਲਜ, ਉੱਥੇ ਉਹਨਾਂ ਨੇ ਦਾਖਲਾ ਲਿਆ, ਆਪਦਾ 2 ਸਾਲ ਦਾ ਡਿਪਲੋਮਾ ਪੂਰਾ ਕੀਤਾ ਜੀ। ਸਾਰੇ ਰੂਲਸ ਐਂਡ ਰੈਗੂਲੇਸ਼ਨ ਕੰਪਲਾਈ ਕੀਤੇ, ਹਰੇਕ ਸਮੈਸਟਰ ਦੇ ਵਿੱਚ ਫੁੱਲ ਟਾਈਮ ਸੀਗੇ, ਵਧੀਆ ਗ੍ਰੇਡਸ ਲਏ ਤੇ ਵਿਦਆਊਟ ਐਨੀ ਡਿਲੇ ਇਹਨਾਂ ਨੇ ਆਪਦਾ ਕੋਰਸ ਪਾਸ ਕੀਤਾ। ਫਿਰ ਇਹ ਆਪਣਾ ਵਰਕ ਪਰਮਿਟ ਤੇ ਚਲੇ ਗਏ, ਵਰਕ ਪਰਮਿਟ ਦੇ ਇਹਨਾਂ ਨੇ ਕੰਮ ਕੀਤਾ, ਫਿਰ ਇਹਨਾਂ ਦੀ PR ਦੀ ਫਾਈਲ ਵੀ ਲੱਗ ਗਈ। ਸੋ ਡਿਊਰਿੰਗ ਦੈਟ ਜਦੋਂ ਬੈਕਗਰਾਊਂਡ ਚੈੱਕ ਕਰਦੇ ਆ ਤਾਂ ਇੱਕ CBSA ਨੇ ਨਾ ਬੈਕ ਐਂਡ ਤੇ ਇੱਕ ਲਾਰਜ ਸਕੇਲ ਇਨਵੈਸਟੀਗੇਸ਼ਨ ਕੀਤੀ ਸੀ। ਸੋ ਉਹਨਾਂ ਦੇ ਵਿੱਚ ਸਾਡੇ ਕਲਾਇੰਟ ਦਾ ਨਾਮ ਆ ਗਿਆ ਵੀ ਇਹ ਜਿਹੜਾ ਆਫਰ ਲੈਟਰ ਜਿਹੜਾ ਫਸਟ ਲੈ ਕੇ ਆਏ ਸੀ ਕਾਲਜ ਦੇ, ontario ਦੇ ਕਿਸੇ ਕਾਲਜ ਦਾ, ਉਹ ਡੁਪਲੀਕੇਟ ਸੀਗਾ। ਉਹ ਹਾਲਾਂਕਿ ਸਾਡੇ ਕਲਾਇੰਟ ਨੂੰ ਵੀ ਨਹੀਂ ਪਤਾ ਸੀਗਾ ਇਹ ਚੀਜ਼ ਦਾ ਵੀ ਉਹ ਆਫਰ ਲੈਟਰ ਡੁਪਲੀਕੇਟ ਹੈ, ਕਿਉਂਕਿ ਆਪਾਂ ਇਹ ਚੀਜ਼ਾਂ ਸਮਝ ਸਕਦੇ ਹਾਂ ਵੀ ਜਿਹੜਾ ਇੱਕ ਸਪੈਸ਼ਲੀ ਇੱਕ ਪੇਂਡੂ ਬੈਕਗਰਾਊਂਡ ਦੀ ਉਹ ਵੀ ਕੁੜੀ ਹੋਵੇ, ਉਹਦੇ ਲਈ ਕੋਈ ਮੈਥਡ ਨਹੀਂ ਹੁੰਦਾ ਇਹ ਚੀਜ਼ ਵੈਰੀਫਾਈ ਕਰਨ ਦਾ ਵੀ ਮੇਰਾ ਆਫਰ ਲੈਟਰ ਅਸਲੀ ਸੀ ਜਾਂ ਨਕਲੀ ਸੀ। ਤੇ ਈਵਨ ਕੈਨੇਡਾ ਦੇ ਜਿਹੜੇ ਟ੍ਰੇਨਡ ਆਫਿਸਰਸ ਹੈ ਜਿਨ੍ਹਾਂ ਨੇ ਸਾਰੀ ਫਾਈਲ ਦੇਖੀ ਹੈ, ਉਹ ਵੀ ਨਹੀਂ ਸਮਝ ਸਕੇ ਵੀ ਇਹ ਆਫਰ ਲੈਟਰ, ਉਹ ਵੀ ਨਹੀਂ ਪਤਾ ਲਗਾ ਸਕੇ ਵੀ ਆਫਰ ਲੈਟਰ ਅਸਲੀ ਹੈ ਕਿ ਨਕਲੀ ਹੈ। ਉਹਨਾਂ ਨੇ ਵੀਜ਼ਾ ਦੇਤਾ, ਸਾਰਾ ਕੁਛ ਕਰਤਾ, ਇਹਨੇ ਸਾਰੀਆਂ ਆਪਦੀਆਂ ਜਿਹੜੀਆਂ ਸ਼ਰਤਾਂ ਦੀ ਕੰਪਲਾਈ ਕੀਤੀਆਂ। ਸੋ PR ਤੋਂ ਕੁਛ ਟਾਈਮ ਪਹਿਲਾਂ ਉਹਨਾਂ ਨੇ ਇਹਦੇ ਉੱਤੇ ਮਿਸ ਰੀਪ੍ਰੈਜ਼ੈਂਟੇਸ਼ਨ ਦੇ ਚਾਰਜਿਸ ਲਗਾ ਦਿੱਤੇ ਜੀ। ਤੇ ਮਿਸ ਰੀਪ੍ਰੈਜ਼ੈਂਟੇਸ਼ਨ ਦਾ ਲਾਅ ਇਸ ਤਰ੍ਹਾਂ ਹੈਗਾ ਕੈਨੇਡਾ ਦੇ ਵਿੱਚ ਵੀ ਉਹ ਤੁਹਾਡਾ ਕੋਈ ਇੰਟੈਂਟ ਨਹੀਂ ਦੇਖਦੇ ਹੈਗੇ, ਵੀ ਉਹ ਜਸਟ ਲੁੱਕ ਐਟ ਵੀ ਜੇ ਇਹ ਚੀਜ਼ ਹੋਈ ਹੈ ਤਾਂ ਇਹ ਹੋਈ ਹੈ, ਡਜ਼ਨਟ ਮੈਟਰ ਤੁਸੀਂ ਕੀਤੀ ਹੈ, ਕਿਸੇ ਹੋਰ ਨੇ ਕੀਤੀ ਹੈ, ਕਿਸੇ ਨੇ ਤੁਹਾਡੇ ਬਿਹਾਫ ਤੇ ਕੀਤੀ ਹੈ, ਤੁਹਾਨੂੰ ਜਾਣਾ ਪੈਣਾ। ਸੋ ਈਵਨ ਡਿਊਰਿੰਗ ਦੋ ਹੀਅਰਿੰਗ ਜਦੋਂ ਹੋਈ ਇਹਨਾਂ ਦੀ ਫਸਟ ਹੀਅਰਿੰਗ, ਤਾਂ ਜਿਹੜਾ ਜੱਜ ਸੀਗਾ ਉਹਨੇ ਮੰਨਿਆ ਵੀ ਇਹ ਕੁੜੀ ਨੂੰ ਸੱਚੀਓ ਨਹੀਂ ਪਤਾ ਸੀਗਾ। ਹੀ ਐਕਸੈਪਟਡ ਦ ਟੈਸਟੀਮਨੀ ਵੀ ਇਹਨੂੰ ਸੱਚੀ ਨਹੀਂ ਪਤਾ ਸੀ ਵੀ ਮੇਰਾ ਆਫਰ ਲੈਟਰ ਡੁਪਲੀਕੇਟ ਹੈ। ਬਟ ਇਨ ਦੀ ਐਂਡ ਉਹਨੇ ਇਹ ਕਿਹਾ ਵੀ ਕਿਉਂਕਿ ਇਹਦੇ ਕੋਲ ਹੋਰ ਮੈਥਡ ਸੀਗੇ, ਇਹਨੇ ਕਾਲਜ ਨੂੰ ਪਾਸ ਕਰਵਾ ਨਹੀਂ ਸਕਦਾ ਸੀ, ਇਹਨੇ ਉਹ ਨਹੀਂ ਕੀਤਾ। ਕਾਨੂੰਨ ਕਹਿੰਦਾ ਵੀ ਮੈਂ ਇਹਨੂੰ ਡਿਫੈਂਸ ਦੇਊਂਗਾ,
ਸੋ ਇਹ ਜਿਹੜੀ ਜਾਲੀ ਆਫਰ ਲੈਟਰ ਫਾਈਲ 'ਚ ਲੱਗਿਆ, ਸੋ ਇਹਨੂੰ ਹੁਣ ਵਾਪਸ ਜਾਣਾ ਹੀ ਪਊਗਾ। ਉਹ ਇਹ ਗੱਲ ਮੰਨ ਰਹੇ ਸੀਗੇ ਵੀ ਇਹ ਕੁੜੀ ਦਾ ਸੱਚੀ ਕੋਈ ਕਸੂਰ ਨਹੀਂ ਹੈਗਾ, ਤੇ ਸਾਡੇ ਕੋਲ ਸਾਰੇ ਪ੍ਰੂਫ ਸੀਗੇ ਇੰਡੀਆ ਦੇ ਵਿੱਚ ਉਹ ਏਜੰਟ ਕਿੱਥੇ ਦਾ ਜੀ ਸੰਧੂ ਸਾਹਿਬ? ਉਹ ਏਜੰਟ ਕਿੱਥੇ ਦਾ ਤੇ ਕੌਣ ਹੈ? ਉਹਦਾ ਨਾਂ ਕੀ ਆ? ਕੋਈ ਪਤਾ ਤੁਹਾਨੂੰ ਨਾਂ? ਹਾਂਜੀ, ਕਿਉਂਕਿ ਉਹ ਹੁਣ ਆਲਰੇਡੀ ਕੋਰਟ ਰੈਕਡ ਦਾ ਪਾਰਟ ਹੈ ਜੀ ਇੰਡੀਆ ਦੇ, ਅਸੀਂ ਉਹਦਾ ਖੁੱਲ ਕੇ ਨਾਮ ਲੈ ਸਕਦੇ ਹਾਂ। ਏਜੰਟ ਦਾ ਹੈਗਾ ਜੀ ਨਾਮ ਖੁਸ਼ਵਿੰਦਰ ਸਿੰਘ, ਤੇ ਉਹ ਜਲੰਧਰ ਦੀ ਕਿਸੇ ਕੰਸਲਟੈਂਸੀ ਨਾਲ ਕੰਮ ਕਰਦਾ ਸੀਗਾ। ਉਹ ਆਪਣਾ EMSI ਜਾਂ ਸਮਥਿੰਗ ਲਾਈਕ ਦੈਟ ਸੀ। ਉਹ ਜਿਹੜੀ ਕੰਸਲਟੈਂਸੀ ਹੈ, ਉਹਨਾਂ ਨੇ ਬਹੁਤ ਬੰਦਿਆਂ ਦੇ ਪਹਿਲਾਂ ਵੀ ਆਹ ਜਾਲੀ ਡੁਪਲੀਕੇਟ ਕਾਗਜ਼ ਲਗਾ ਕੇ ਉਹਨੇ ਜ਼ਿੰਦਗੀ ਖਰਾਬ ਕੀਤੀ ਹੈ। ਤੇ ਹੁਣ ਜਿਹੜਾ ਸਾਨੂੰ ਜਿਹੜੀ ਇਨਵੈਸਟੀਗੇਸ਼ਨ ਪਤਾ ਲੱਗੀ ਹੈ ਵੀ ਉਹ ਹੁਣ ਸਿੱਧੂ ਸਾਹਿਬ, ਹੁਣ ਮੈਨੂੰ ਐਂ ਦੱਸਿਓ ਬਈ ਜੇ ਕਮਿਊਨਿਟੀ ਕੁਛ ਕੰਮ ਕਰਨਾ ਚਾਹੇ, ਮਦਦ ਕਰਨੀ ਚਾਹੇ, ਕੋਈ ਗਰੁੱਪ ਕੰਮ ਕਰਨਾ ਚਾਹੇ, ਸਾਡੇ ਕੋਲ ਕੀ ਚੁਆਇਸ ਆ? ਅਸੀਂ ਕਿਵੇਂ ਕਰਮਜੀਤ ਕੌਰ ਦੀ ਮਦਦ ਕਰ ਸਕਦੇ ਹਾਂ? ਹਾਂਜੀ, ਸੋ ਬੇਸਿਕਲੀ ਅਸੀਂ ਉਹਨਾਂ ਨੂੰ ਤੁਸੀਂ ਚੰਦੇ ਆਫ ਗੱਲ ਕਰੋ ਜਾਂ ਉਹਨਾਂ ਨੂੰ ਕਹੋ ਜੀ ਤੁਹਾਡਾ ਫੋਨ ਕੱਟ ਰਿਹਾ ਸਿੱਧੂ ਸਾਹਿਬ, ਮੈਨੂੰ ਲੱਗਦਾ ਤੁਸੀਂ ਵਾਕ ਕਰ ਰਹੇ ਹੋ ਕਿਤੇ? ਨਹੀਂ, ਮੈਂ ਤਾਂ ਬਿਲਕੁਲ ਜੀ ਮਾੜਾ ਜੀ। ਅੱਛਾ ਦੱਸਿਓ ਜੀ ਕੀ ਚੁਆਇਸ ਹੈ ਸਾਡੇ ਕੋਲ? ਅਸੀਂ ਕਿਵੇਂ ਇਸ ਕੁੜੀ ਦੀ ਮਦਦ ਕਰ ਸਕਦੇ ਹਾਂ? ਇਹ ਬਿਲਕੁਲ ਇਨੋਸੈਂਟ ਹੈ ਇਹਦੇ ਵਿੱਚ। ਹਾਂਜੀ, ਸੋ ਅਸੀਂ ਆਈ ਚਾਹੁੰਦੇ ਹਾਂ ਵੀ ਜਿਹੜੇ ਤੁਹਾਡੇ ਏਰੀਆ ਦੇ ਤੁਹਾਡੇ ਇਲੈਕਟਡ ਰਿਪਰੈਜ਼ੈਂਟੇਟਿਵ ਹੈ, ਉਹਨਾਂ ਤੱਕ ਇਹ ਗੱਲ ਪਹੁੰਚਾਈ ਜਾਵੇ ਵੀ ਇਹ ਇੱਕ ਵਿਕਟਮ ਹੈ ਇੱਕ ਬਹੁਤ ਆਰਗੇਨਾਈਜ਼ਡ ਕ੍ਰਾਈਮ ਦੀ। ਕਿਉਂਕਿ ਆਪਾਂ ਪੰਜਾਬ ਤੋਂ ਆਉਂਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਏਜੰਟਾਂ ਦਾ ਕਿੱਡਾ ਵੱਡਾ ਮੱਕੜ ਜਾਲ ਹੁੰਦਾ। ਇਹ ਵਿਚਾਰੀ ਉਹਦੇ ਵਿੱਚ ਵਿਕਟਮ ਹੈ, ਤੇ ਇਹਨੂੰ ਹੋਰ ਵਿਕਟਮਾਈਜ਼ ਨਾ ਕੀਤਾ ਜਾਵੇ। ਸ਼ੀ ਇਜ਼ ਨਾਟ ਦਾ ਕ੍ਰਿਮੀਨਲ ਮਾਈਂਡ ਬਿਹਾਈਂਡ ਆਲ ਦਿਸ ਫੇਕ ਲੈਟਰ ਸਕੈਮ, ਹੈ ਨਾ। ਸੋ ਇਹ ਆਪ ਵਿਕਟਮ ਹੈ, ਤੇ ਜਿਹੜੀ ਵਿਕਟਮ ਦੀ ਵਿਕਟਮਾਈਜ਼ੇਸ਼ਨ ਇਹ ਬੰਦ ਹੋਣੀ ਚਾਹੀਦੀ ਹੈ। ਸੋ ਜੋ ਕਮਿਊਨਿਟੀ ਸਾਨੂੰ ਕੋਈ ਸਾਡੀ ਈਮੇਲ ਤੇ ਮੈਂ ਤੁਹਾਡੀ ਸਾਰੀ ਇਨਫੋਰਮੇਸ਼ਨ ਮੈਨੂੰ ਪਲੀਜ਼ ਮੇਰੇ ਸੈੱਲ ਤੇ ਭੇਜਣਾ, ਆਪਣਾ ਨੰਬਰ ਵੀ ਭੇਜਣਾ, ਸੋ ਆਪਾਂ ਇਹ ਤੇ ਕੰਮ ਕਰੀਏ। 604 ਠੀਕ ਹੈ ਜੀ 729 1224 ਕਿਉਂਕਿ ਕੁਝ ਪ੍ਰੈਸੀਡੈਂਟ ਇਹੋ ਜਿਹੇ ਨੇ ਸਿੱਧੂ ਸਾਹਿਬ, ਤੁਸੀਂ ਆਪ ਪੜ੍ਹੋ ਵੀ 1700 ਦੇ ਕਰੀਬ ਵਿਦਿਆਰਥੀ ਮੌਂਟਰੀਅਲ ਦੇ 3 ਕਾਲਜਾਂ ਦੇ ਵਿੱਚ, ਉਹਨਾਂ ਤੋਂ ਤੁਸੀਂ ਇਹਨਾਂ ਨੇ ਇਸ ਕਾਲਜ ਨੇ ਸਾਰੇ ਪੈਸੇ ਲੈ ਲਏ, ਤੇ ਵਿਦਨ 2 ਵੀਕਸ ਲਾਸਟ ਉਹਨਾਂ ਤੋਂ ਲੈ ਕੇ ਸਮੈਸਟਰ ਦੀ ਫੀਸ ਕ੍ਰੈਡੀਟਰ ਪ੍ਰੋਟੈਕਸ਼ਨ 'ਚ 3 ਕਾਲਜ ਚਲੇ ਗਏ। ਉੱਥੇ ਕਿੱਥੇ ਆ ਇਹ ਸਰਕਾਰਾਂ? ਫਿਰ 1700 ਜਵਾਕਾਂ ਦਾ ਉਹਨਾਂ ਦਾ ਭਵਿੱਖ ਖੂਹ 'ਚ ਪੈ ਗਿਆ। ਮਤਲਬ ਕਿੰਨੇ ਪ੍ਰੈਸੀਡੈਂਟ ਸੈੱਟ ਹੋਏ ਨੇ। ਮਤਲਬ ਇਹਨੂੰ ਹੁਣ ਜਵਾਕੜੀ ਨੂੰ ਇਹ ਜਾਊ ਕਿੱਥੇ? ਘਰਦਿਆਂ ਦਾ 20 ਲੱਖ ਰੁਪਈਆ ਖਰਚਾ ਆ ਗਿਆ, ਤੇ ਇਹ 4 ਸਾਲਾਂ ਬਾਅਦ ਇਹਨੇ ਟੈਕਸ ਦਿੱਤਾ, ਕੰਮ ਕੀਤਾ, ਪੜ੍ਹਾਈ ਤੁਹਾਡੇ ਇੰਸਟੀਚਿਊਟ 'ਚ ਕੀਤੀ। ਗਲਤੀ ਉਹਦੇ ਤੋਂ ਇਹ ਹੋ ਗਈ ਵੀ ਉਹ ਇਮੀਗ੍ਰੇਸ਼ਨ ਅਫੀਸ਼ੀਅਲਸ ਨੂੰ ਦੱਸ ਨਾ ਸਕੀ ਵੀ ਮੈਂ ਜਿੱਥੇ ਆਈ ਸੀ ਉਹ ਕਾਲਜ ਫੇਕ ਆ, ਮੈਂ ਨਵੀਂ ਜਗ੍ਹਾ ਸਟਾਰਟ ਕਰ ਰਹੀ ਹਾਂ। ਇਹ ਦੱਸ ਦਿੰਦੀ, ਹੋ ਸਕਦਾ ਜਦੇ ਉਹਨੂੰ ਵਾਪਸ ਭੇਜ ਦਿੰਦੇ ਜਾਂ ਕੁਛ ਆਪਸ਼ਨ ਦਿੰਦੇ। ਜਿਹੜਾ ਲਾਅ ਹੈ ਜੀ ਉਹਦੇ ਵਿੱਚ ਇਹ ਦੱਸਿਆ ਗਿਆ ਵੀ ਜੇ ਉਹਨਾਂ ਨੇ ਇੱਕ ਵਾਰੀ ਵੀ ਜਮ੍ਹਾਂ ਕਰਵਾਤਾ ਤਾਂ ਉਹਨਾਂ ਨੇ ਦੱਸ ਵੀ ਦਿੰਦੇ ਨਾ, ਜੇ ਇੱਕ ਵਾਰੀ ਵੀ ਗਲਤ ਡਾਕੂਮੈਂਟ ਤੁਹਾਡੀ ਫਾਈਲ ਦੇ ਨਾਲ ਲੱਗ ਗਿਆ ਤਾਂ ਉਹਦੇ ਕੌਨਸੀਕੁਐਂਸਿਸ ਤੁਹਾਨੂੰ ਉਹ ਭੁਗਤਣੇ ਹੀ ਪੈਣਗੇ। ਸੋ ਨਾਰਮਲੀ ਮੈਂ ਤੁਹਾਨੂੰ ਦੱਸਦਾ ਜੀ, ਬਹੁਤ ਸਟੂਡੈਂਟਸ ਹੈ ਇਹ, ਕਿਉਂਕਿ ਮੈਂ ਵੀ ਐਜ਼ ਅ ਸਟੂਡੈਂਟ ਹੀ ਕੈਨੇਡਾ ਵਿੱਚ ਆਇਆ ਸੀ ਤਾਂ ਮੈਂ ਇਹ ਚੀਜ਼ ਕਨਫਰਮ ਕਰ ਸਕਦਾ ਜੀ। ਬਹੁਤ ਸਟੂਡੈਂਟਸ ਆ ਕੇ ਆਪਦਾ ਕਾਲਜ ਚੇਂਜ ਕਰਦੇ ਆ ਜੀ। ਉਹਨਾਂ ਨੂੰ ਕਈ ਵਾਰ ਕੋਈ ਕੋਰਸ ਨਹੀਂ ਪਸੰਦ ਆਉਂਦਾ, ਕਈ ਵਾਰ ਉਹਨਾਂ ਨੂੰ ਸਿਟੀ ਨਹੀਂ ਪਸੰਦ ਆਉਂਦੀ, ਕਈ ਵਾਰ ਉਹਨਾਂ ਨੂੰ ਜੀ ਨਹੀਂ ਲੱਗਦਾ, ਵੈਦਰ ਨਹੀਂ ਪਸੰਦ। ਸੋ ਉਹ ਨਾਰਮਲੀ ਇਹ ਵੈਰੀ ਨਾਰਮਲ ਪ੍ਰੋਸੈਸ ਸੀ। ਸੋ ਉਹਨੇ ਵੀ ਐਂ ਸੋਚਿਆ ਵੀ ਜੋ ਜਿੱਥੇ ਬਾਕੀ ਲੋਕ ਚੇਂਜ ਕਰ ਰਹੇ ਆ, ਮੈਂ ਵੀ ਕਿਸੇ ਵਧੀਆ ਕਾਲਜ ਦੇ ਵਿੱਚ ਜਾਂਦੀ ਹਾਂ ਤੇ ਉਹਦੀ ਪੜ੍ਹਾਈ ਪੂਰੀ ਕਰਦੀ ਹਾਂ। ਸੋ ਉਹਨੇ ਪੂਰਾ ਪ੍ਰੋਪਰ ਐਕ੍ਰੈਡਿਟਡ ਕਾਲਜ ਦੇ ਵਿੱਚ ਗਈ ਜੀ। ਉਹਨੇ ਪੂਰੀਆਂ ਪ੍ਰੋਪਰ ਆਪਦੇ 40-45 ਹਜ਼ਾਰ ਡਾਲਰ ਇੰਟਰਨੈਸ਼ਨਲ ਟਿਊਸ਼ਨ ਫੀਸਾਂ ਉਹਨੇ ਪੇ ਕੀਤੀਆਂ ਜੀ। ਤੇ ਔਰ ਸਭ ਤੋਂ ਵੱਡੀ ਗੱਲ ਹੈ ਜੀ, ਉਹ ਡਿਊਰਿੰਗ ਦੈਟ ਟਾਈਮ ਉਹ ਕੰਮ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਉਹਦੀ ਬਹੁਤ ਲਿਮਿਟਡ ਜਗ੍ਹਾ ਤੇ ਉਹ ਵਿਚਾਰੀ ਕੰਮ ਕਰ ਸਕਦੀ ਹੈ ਜੀ। ਕਿਉਂਕਿ ਗਿਵਨ ਹਿਜ਼ ਡਿਸੇਬਿਲਿਟੀ, ਉਹ ਐਂ ਵੀ ਨਹੀਂ ਹੈਗਾ ਵੀ ਕੁਛ ਆਪਾਂ ਜਾਵਾਂਗੇ ਜਸਟ ਵਾਕ ਇਨ ਟੂ ਐਨੀ ਟਾਈਮ ਹਾਰਟਨ ਤੇ ਉਹਨੂੰ ਜੋਬ ਮਿਲ ਜੂਗੀ। ਤੇ ਉਹਨੂੰ ਜੋਬ ਲੱਭਣ ਦੇ ਵਿੱਚ ਵੀ ਉਹਨੂੰ ਬੜੀ ਤਕਲੀਫ ਹੋਈ ਜੀ। ਸੋ ਸਿੱਧੂ ਸਾਹਿਬ, ਤੁਸੀਂ ਬੇਸਡ ਐਡਮਿੰਟਨ 'ਚੋਂ ਜੀ? ਤੁਹਾਡੀ ਲਾਅਰ ਫਰਮ? ਹਾਂਜੀ, ਸਾਡੀ ਲਾਅ ਫਰਮ ਹਾਂਜੀ ਐਡਮਿੰਟਨ ਦੇ ਵਿੱਚ ਹੈ ਜੀ।
ਕੋਈ ਨਾ, ਮੈਂ ਤੁਹਾਡੇ ਨਾਲ ਇਨ ਟੱਚ ਰਹੂੰ ਜੀ। ਪਲੀਜ਼ ਮੈਨੂੰ ਇਨਫੋਰਮੇਸ਼ਨ ਮੇਰੇ WhatsApp 'ਤੇ ਭੇਜਣਾ, ਅਤੇ ਕਮਿਊਨਿਟੀ ਨੂੰ ਆਪਾਂ ਨਾਲ ਇਕੱਠਿਆਂ ਕਰਦੇ ਹਾਂ। ਬਹੁਤ ਪਿਆਰੇ ਮਿੱਤਰ ਨੇ ਐਡਮਿੰਟਨ ਦੇ ਵਿੱਚ ਜਿਹੜੇ ਕਮਿਊਨਿਟੀ ਦੇ ਲਈ ਕੰਮ ਕਰਦੇ ਆ। ਜਿੰਨਾ ਕੁਛ ਹੋ, ਮੈਂ ਬੇਸਿਕਲੀ ਅੱਜ ਸ਼ੈਡੋ ਮਿਨਿਸਟਰ ਸੀ ਜਿਹੜਾ ਇਮੀਗ੍ਰੇਸ਼ਨ ਦਾ, ਆਪਣੇ ਟੌਮ ਕਮਿਕ, ਉਹ ਮੇਰੇ ਪ੍ਰੋਗਰਾਮ 'ਤੇ ਆਏ ਸੀ। ਮੈਂ ਉਹਨਾਂ ਨੂੰ ਵੀ ਦੱਸੀ ਹੈ ਗੱਲ, ਉਹਨਾਂ ਨੂੰ ਵੀ ਮੈਂ ਸਾਰੀ ਇਨਫੋਰਮੇਸ਼ਨ ਭੇਜਦਾ। ਪਲੀਜ਼ ਮੈਨੂੰ ਜਿਹੜਾ ਇਹਦਾ ਕੇਸ ਦਾ ਇੱਕ ਬਣਾ ਕੇ ਮੈਨੂੰ ਫਾਰਵਰਡ ਕਰਿਓ, ਮੈਂ ਇਸ ਨੂੰ ਅੱਗੇ ਭੇਜਾਂ ਅਤੇ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰੀਏ ਜਿੰਨਾ ਬੈਸਟ ਕਰ ਸਕਦੇ ਹਾਂ ਜੀ। ਹਾਂਜੀ ਹਾਂਜੀ ਜ਼ਰੂਰ, ਅਸੀਂ ਸਾਰੇ ਸਰੋਤਿਆਂ ਦਾ ਅਤੇ ਤੁਹਾਡੀ ਦੀ ਹੈਲਪ ਲਈ ਹਮੇਸ਼ਾ ਹੀ ਤੁਹਾਡੇ ਧੰਨਵਾਦੀ ਰਹਾਂਗੇ ਜੀ। ਤੇ ਇੱਕ ਬਿਫੋਰ ਆਈ ਗੋ ਨਾ, ਮੈਂ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਕਮਿਊਨਿਟੀ ਨੂੰ ਵੀ ਪਲੀਜ਼ ਆਪਦੇ MP ਤੇ ਮਿਨਿਸਟਰਸ ਨੂੰ ਜ਼ਰੂਰ ਇਹਨਾਂ ਨੂੰ ਕਾਲ ਕਰੋ, ਉਹਨਾਂ ਦੇ ਆਫਿਸ 'ਚ, ਉਹਨਾਂ ਨੂੰ ਦੱਸੋ ਵੀ ਇਹ ਕੁੜੀ ਇੱਕ ਡਿਜ਼ਰਵਿੰਗ ਕੈਂਡੀਡੇਟ ਹੈ ਕੈਨੇਡਾ ਦੇ ਵਿੱਚ ਰਹਿਣ ਵਾਸਤੇ। ਇਹਨੇ ਕਦੇ ਕੋਈ ਫਰਾਡ ਨਹੀਂ ਕੀਤਾ, ਕੋਈ ਕ੍ਰਿਮੀਨਲ ਹਿਸਟਰੀ ਨਹੀਂ, ਨਾਟ ਈਵਨ ਜੇ ਵਾਕਿੰਗ ਟਿਕਟ ਵੀ, ਕੁਛ ਨਹੀਂ ਹੈਗਾ ਇਹਦੀ ਵਿਚਾਰੀ ਦੇ ਵਿੱਚ। ਤੇ ਬਸ ਇਹ ਹਾਲਾਤਾਂ ਦੀ ਮਜਬੂਰ ਹੋਈ ਹੈ, ਪਹਿਲਾਂ ਇੰਡੀਆ 'ਚ ਆਪਦੇ ਹਾਲਾਤਾਂ ਕਰਕੇ ਇਹਨੂੰ ਮੁਲਕ ਛੱਡ ਕੇ ਇੱਧਰ ਆਉਣਾ ਪਿਆ, ਤੇ ਹੁਣ ਇਹ ਉਰੋਂ ਜਦੋਂ ਵਾਪਸ ਜਾਊਗੀ ਇਹਦੇ ਕੋਲ ਜਾਣ ਨੂੰ ਕੋਈ ਥਾਂ ਨਹੀਂ ਹੈਗੀ। ਸੋ ਅਸੀਂ ਰਿਕੁਐਸਟ ਕਰਦੇ ਹਾਂ ਜੀ ਵੀ ਸਾਰੇ ਕਮਿਊਨਿਟੀ ਮੈਂਬਰਸ ਨੂੰ ਵੀ ਬਿਲਕੁਲ ਰਲ ਕੇ ਕਰਾਂਗੇ। ਸਿੱਧੂ ਸਾਹਿਬ ਧੰਨਵਾਦ, ਤੁਸੀਂ ਇਹਦੇ 'ਤੇ ਕੰਮ ਕਰ ਰਹੇ ਹੋ। ਆਪਾਂ ਇਨ ਟੱਚ ਹੁੰਦੇ ਹਾਂ, ਪਲੀਜ਼ ਮੈਨੂੰ ਮੈਸੇਜ ਕਰਿਓ ਅਤੇ ਆਪਾਂ ਰਲ ਕੇ ਇਹਦੇ 'ਤੇ ਕੰਮ ਕਰਾਂਗੇ। ਓਕੇ, ਥੈਂਕ ਯੂ ਗਿੱਲ ਸਾਹਿਬ ਫॉर ਹੈਵਿੰਗ ਅਸ। ਥੈਂਕ ਯੂ। ਮਨਰਾਜ ਸਿੰਘ ਸਿੱਧੂ ਗੱਲਬਾਤ ਕਰ ਰਹੇ ਸੀ। ਜਿੱਥੇ ਤੁਹਾਡਾ ਦਿਲ ਸੱਚਾ ਉੱਥੇ ਰਾਹ ਨੇ। ਇਸ ਕੁੜੀ 'ਤੇ ਲਈ ਆਪਾਂ ਕੰਮ ਕਰੀਏ। ਇਹ ਮੈਂ ਮੰਨਦਾ ਜਿਵੇਂ ਦੱਸ ਕੇ ਗਏ ਨੇ ਵਕੀਲ, ਬਈ ਠੀਕ ਹੈ, ਪਰ ਇੱਥੇ ਬਹੁਤ ਬੱਚੇ ਨੇ ਜਿਹੜੇ ਸਕੂਲ, ਜਿਹੜੇ 2 ਰੂਮਾਂ ਦੇ ਕਾਲਜਾਂ 'ਚ ਤੁਸੀਂ ਐਡਮਿਸ਼ਨ ਦੇ ਦਿੱਤਾ ਅਤੇ ਕਾਲਜ ਬੰਦ ਆ, ਫਿਰ ਉਹਨੂੰ ਕਿੱਧਰ ਨੂੰ ਭੇਜਦੇ ਹੋ ਤੁਸੀਂ ਬਈ? 1700 ਤੋਂ ਤੁਸੀਂ 1700 ਤੋਂ ਫੀਸਾਂ ਲੈ ਲਈਆਂ। ਨਵੰਬਰ ਦੇ ਲਾਸਟ ਵੀਕ ਮੌਂਟਰੀਅਲ ਦੇ 3 ਕਾਲਜਾਂ ਨੇ, ਜਨਵਰੀ ਜਦ ਜਵਾਕ ਮੁੜ ਕੇ ਆਏ ਉਹ ਕਹਿੰਦੇ ਕਾਲਜ ਬੰਦ ਨੇ ਭਾਈ ਸਾਹਿਬ, ਕ੍ਰੈਡਿਟ ਪ੍ਰੋਟੈਕਸ਼ਨ ਦੇ ਵਿੱਚ ਹੈ। ਅਤੇ ਉਹਨਾਂ ਨੂੰ ਇਮੀਗ੍ਰੇਸ਼ਨ ਕੈਨੇਡਾ ਕਹਿੰਦੀ ਹੈ ਵੀ ਜਾਂ ਨਵਾਂ ਕਾਲਜ ਲੱਭ ਲਓ, ਨਾ ਜਾਂ ਵਰਕ ਪਰਮਿਟ 'ਤੇ ਹੋ ਜਾਓ, ਅਤੇ ਜਾਂ ਫਿਰ 150 ਦਿਨਾਂ 'ਚ ਕਾਲਜ ਦੇਸ਼ ਛੱਡ ਜਾਓ। ਕਮਾਲ ਹੀ ਆ ਬਸ। ਚਲੋ ਆਪਾਂ ਆਪਣਾ ਕੰਮ ਕਰਾਂਗੇ, ਬਾਕੀ ਜੋ ਭਾਵੇਂ ਕਰਤਾ। ਹੋਰ ਇਸ ਵਿਸ਼ੇ 'ਤੇ ਕਾਲ ਨਾ ਕਰਿਓ, 2 ਕਾਲਰ ਉਡੀਕ ਰਹੇ ਨੇ, ਮੈਂ ਉਹਨਾਂ ਨਾਲ ਗੱਲ ਕਰਕੇ ਅੱਗੇ ਵੱਧਦਾ। ਅੱਜ ਵੈਲੈਂਟਾਈਨ ਡੇ ਦੀ ਵੀ ਗੱਲ ਕਰੀਏ। ਕੱਲ੍ਹ ਨੂੰ ਦੀਪ ਸਿੱਧੂ ਦੀ ਵਰਸੀ ਹੈ, ਉਸ ਨੂੰ ਸਾਲ ਹੋ ਗਿਆ। ਹੁਣ ਅੱਧੀ ਰਾਤ ਹੈ ਪੰਜਾਬ 'ਚ, ਵੈਸੇ ਤਾਂ ਆਹੀ ਸਮਾਂ 12:30 ਵਜੇ ਨੇ, ਸਵੇਰੇ 3 ਵਜੇ ਨੂੰ ਖਬਰਾਂ ਆ ਗਈਆਂ ਸੀ। 15 ਫਰਵਰੀ ਨੂੰ ਉਸ ਦਾ ਐਕਸੀਡੈਂਟ ਜਿਹੜਾ ਹੋਇਆ, ਉਸ ਦੇ ਬਾਰੇ ਬੜੀਆਂ ਅਲੱਗ-ਅਲੱਗ ਗੱਲਾਂ ਨੇ। ਕੱਲ੍ਹ ਨੂੰ ਉਹਨਾਂ ਦੇ ਬਾਰੇ ਵੀ ਗੱਲਬਾਤ ਕਰਾਂਗੇ। ਗੈਰੀ ਜੀ, ਕੀ ਕਹਿਣਾ ਚਾਹੁੰਦੇ ਹੋ? ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਚਲੋ ਤੁਸੀਂ ਬਹੁਤ ਵੱਡੀ ਜਿਹੜੀ ਆ ਪਿਛਲੇ ਸਟੋਰੀ ਬਹੁਤ ਜਿਹੜੀ ਚਲੋ ਮੇਰੇ ਤਾਂ ਬਹੁਤ ਛੋਟੀ ਹੈ ਇਸ ਮੂਹਰੇ, ਬਹੁਤ ਤੁਸੀਂ ਚਲੋ ਜਿੰਨਾ ਵੀ ਯੋਗਦਾਨ ਹੋਇਆ ਪਾਵਾਂਗੇ ਜੀ। ਧੰਨਵਾਦ ਜੀ। ਛੋਟਾ ਵੱਡਾ ਜਿੰਨਾ ਵੀ ਹੋਇਆ ਜੀ ਜ਼ਰੂਰ ਮੇਲ ਦੱਸੋਗੇ ਜਾਂ ਹੋਰ ਜੋ ਵੀ ਹੋਇਆ ਜੀ। ਠੀਕ। ਮੈਂ ਆਪਦੀ ਤੁਹਾਨੂੰ ਗੱਲ ਦੱਸਦਾ, ਮੈਂ ਨਾ 2020 ਦੇ ਵਿੱਚ PR ਕਾਰਡ ਰਿਨਿਊ ਲਈ ਅਪਲਾਈ ਕੀਤਾ ਸੀ, ਮਾਰਚ 2020 ਚ, ਤੇ ਜੀ ਮਾਰਚ 2023 ਆ ਗਿਆ, ਮੇਰਾ PR ਕਾਰਡ ਨਹੀਂ ਆਇਆ ਹਜੇ ਤੱਕ। 3 ਸਾਲ ਹੋ ਗਏ। ਰਿਨਿਊ ਲਈ ਕੀਤਾ ਸੀ। ਹਾਂਜੀ, ਮੇਰਾ ਨਾ ਸਾਲ ਪਿਆ ਸੀਗਾ ਹਜੇ ਰਿਨਿਊ ਵਾਸਤੇ। ਮੈਂ ਕਿਹਾ ਵੀ ਕੋਵਿਡ ਕਰਕੇ ਲੇਟ ਹੋ ਜੂ ਕੰਮ, ਤੇ ਮੇਰੇ ਥੋੜਾ ਜਿਹਾ ਇੰਡੀਆ ਥੋੜਾ ਜਿਹਾ ਝੰਜੜ ਜੇ ਸੀਗੇ, ਮੈਂ ਜਾਣਾ ਸੀਗਾ ਇੰਡੀਆ। ਮੈਂ ਕਿਹਾ ਆਏ ਨਾ ਹੋਵੇ ਮੈਂ ਇੰਡੀਆ ਚਲਾ ਜਾਵਾਂ ਤੇ ਪਿੱਛਾ ਐਕਸਪਾਇਰ ਹੋ ਜੇ। ਤੇ ਜੀ ਇਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਥੈਂਕ ਯੂ। ਮੈਨੂੰ 2 ਸਾਲਾਂ ਬਾਅਦ ਇਹਨਾਂ ਦਾ ਜਵਾਬ ਆਇਆ, ਕਹਿੰਦਾ ਵੀ ਤੁਹਾਡਾ PR ਕਾਰਡ ਰਿਨਿਊ ਹੈ 2 ਸਾਲ ਬਾਅਦ 2022 ਚ, ਤੇ ਤੁਸੀਂ ਆ ਕੇ ਸਾਡੇ ਕੋਲ ਇੱਥੇ ਤੇ ਤੁਹਾਨੂੰ ਚੱਕਣਾ ਪੈਣਾ ਇਨ ਪਰਸਨ। ਮੈਂ ਉਹਨੇ ਟਾਈਮ 'ਚ ਵੀ ਘਰੇ ਕੋਈ ਬਿਮਾਰ ਸੀ ਜੀ ਘਰ ਦੇ, ਤੇ ਮੈਨੂੰ ਇੰਡੀਆ ਸੀ ਮੋੜ ਕੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਹ ਪ੍ਰੋਬਲਮ ਹੈ, ਨਾਲ ਮੇਰੇ ਮੈਡੀਕਲ ਰਿਪੋਰਟ ਭੇਜਦੀ ਹੈ ਨਾ ਵੀ ਮੈਨੂੰ ਇੰਡੀਆ ਆਉਣਾ ਪਿਆ ਐਮਰਜੈਂਸੀ, ਤੇ ਮੈਂ ਆ ਕੇ ਚੱਕ ਲੂੰਗਾ। ਕਹਿੰਦੇ ਵੀ ਤੁਹਾਡੇ ਪਹਿਲੀ ਈਮੇਲ ਜਿਹੜੀ ਹੁੰਦੀ ਹੈ ਅਪੁਆਇੰਟਮੈਂਟ ਵਾਲੀ, ਉਹ 6 ਮਹੀਨੇ ਦੇ ਅੰਦਰ ਤੁਸੀਂ ਚੱਕਣਾ ਹੁੰਦਾ। ਤੇ ਮੈਂ ਕਿਹਾ ਠੀਕ ਹੈ ਜੀ। ਮੈਂ ਕਹਿੰਦੇ ਵੀ ਆਉਣ ਤੋਂ ਪਹਿਲਾਂ ਸਾਨੂੰ ਨਾ ਮੇਲ ਕਰ ਦਿਓ 14 ਦਿਨ ਪਹਿਲਾਂ। ਮੈਂ ਇਹਨਾਂ ਨੂੰ ਜੀ 3 ਮਹੀਨੇ ਪਏ ਸੀ ਅਜੇ, ਮਤਲਬ 6 ਮਹੀਨੇ 3 ਮਹੀਨੇ ਰਹਿ ਗਏ ਸੀ। ਇਹਨਾਂ ਨੂੰ ਮੈਂ ਮੇਲ ਕੀਤੀ ਜੀ ਮੈਂ ਆ ਰਿਹਾ, ਜੀ ਮੈਨੂੰ ਅਪੁਆਇੰਟਮੈਂਟ ਦੇ ਦਿਓ ਜੀ। ਮੇਰੇ 3 ਮਹੀਨੇ ਵੀ ਟੱਪ ਗਏ, ਕੋਈ ਮੇਲ ਨਹੀਂ ਆਈ। ਮੈਂ ਇੱਥੇ ਵੀ ਆ ਗਿਆ, ਇਹਨਾਂ ਨੂੰ ਮੇਲਾਂ ਕੀਤੀਆਂ, ਕਾਲ ਕਰਦਾ ਸੀ, ਕਾਲ ਤੇ ਆਉਂਦਾ ਸੀ ਵੀ ਕੋਈ ਏਜੰਟ ਅਵੇਲੇਬਲ ਨਹੀਂ। ਈਮੇਲ ਲਿਖੀ ਗਿਆ ਜੀ। ਤੇ ਮੈਂ ਮੁੜ ਕੇ ਨਾ ਜੀ ਕੀ ਕੀਤਾ, ਇਹਨਾਂ ਦੇ ਟਵਿੱਟਰ ਤੇ ਇਹਨਾਂ ਨੂੰ ਟੈਗ ਕਰਕੇ ਤੇ ਲਿਖਣ ਲੱਗ ਗਿਆ। ਇਹਨਾਂ ਦੀ ਮੈਨੂੰ ਰੱਬ ਨੇ ਸੁਣ ਲਈ, ਪਤਾ ਨਹੀਂ ਕੀ ਹੋਇਆ ਜੀ, ਮੈਨੂੰ ਇਹਨਾਂ ਦੀ ਈਮੇਲ ਆ ਗਈ ਅਪੁਆਇੰਟਮੈਂਟ ਵਾਸਤੇ। ਮੈਂ ਗਿਆ ਜੀ ਇਹਨਾਂ ਦੇ ਦਫ਼ਤਰ, ਮੈਨੂੰ ਕਹਿੰਦੇ ਵੀ ਆਹ ਚੱਕੋ ਜੀ ਆਪਦਾ PR ਕਾਰਡ, ਤੁਹਾਡਾ ਰਿਨਿਊ ਹੋਇਆ ਪਿਆ, ਪੁਰਾਣਾ ਦੇ ਦਿਓ। ਮੈਂ ਜਦੋਂ ਫੜਿਆ, ਮੈਂ ਕਿਹਾ ਜੀ ਇਹ ਤਾਂ 2023 ਚ 2025 ਚ ਐਕਸਪਾਇਰ ਹੋਣਾ।
ਵੀ ਮੈਂ ਤਾਂ 2020 ਤੋਂ ਲੈ ਕੇ ਤੇ 3 ਸਾਲ ਤੁਹਾਡੇ ਕੋਲ ਹੀ ਪਿਆ ਰਿਹਾ ਇਹ, ਹਨਾ ਵੀ ਤੁਸੀਂ ਤਾਂ ਮੈਨੂੰ 2 ਸਾਲਾਂ ਦੇਈ ਜਾਂਦੇ ਹੋ। ਉੱਥੇ ਲਿਖਿਆ ਹੋਇਆ ਸੀ ਵੀ 2020 ਸਤੰਬਰ 2020 ਤੋਂ ਲੈ ਕੇ ਸਤੰਬਰ 2025 ਤੱਕ ਵੈਲਿਡ ਹੈ। ਤੇ ਮੈਂ ਕਿਹਾ ਜੀ ਵੀ 3 ਸਾਲ, ਕਹਿੰਦੀ 3 ਸਾਲ ਤਾਂ ਸਾਡੇ ਕੋਲ ਹੀ ਪਿਆ ਰਿਹਾ, ਤੁਸੀਂ ਉਹਦਾ ਆਪਦੀ ਜ਼ਬਾਨੀ ਸੀ ਲੇਡੀ ਦੀ। ਤੇ ਮੈਨੂੰ ਕਹਿੰਦੇ ਵੀ ਹੁਣ ਤੁਸੀਂ ਕੀ ਕਰਨਾ ਚਾਹੁੰਦੇ ਹੋ? ਮੈਂ ਕਿਹਾ ਜੀ ਮੇਰੇ ਤਾਂ ਤੁਸੀਂ ਦੱਸੋ, ਮੈਂ ਤਾਂ ਮੈਂ ਤਾਂ ਕੁੱਤੇ ਖਾਣੀ ਇੰਨੀ ਹੋਈ ਹੈ ਵੀ ਮੈਂ ਤਾਂ ਕੋਈ ਦੱਸੋਗੇ ਹੱਲ। ਸਾਨੂੰ ਕਹਿੰਦੇ ਤੁਸੀਂ ਐਂ ਕਰੋ ਵੀ ਆਹ PR ਕਾਰਡ ਵੀ ਦੇ ਜਾਓ, ਆਪਦਾ ਪੁਰਾਣਾ ਵੀ ਦੇ ਜਾਓ, ਤੇ ਤੁਹਾਨੂੰ ਅਸੀਂ ਨਵਾਂ ਭੇਜ ਦਾਂਗੇ। ਤੇ ਮੈਂ ਕਿਹਾ ਜੀ ਕੋਈ ਟਾਈਮ? ਕਹਿੰਦੇ ਟਾਈਮ ਕੋਈ ਨਹੀਂ, ਕਹਿੰਦੇ 3 ਹਫ਼ਤਿਆਂ 'ਚ ਆ ਜਾਊਗਾ। ਤੇ ਵੇਖ ਲਓ ਜੀ ਮੇਰੇ ਕੋਲ ਕੋਈ ਹੁਣ ਡਾਕੂਮੈਂਟ ਨਹੀਂ ਇੱਥੇ, 3 ਹਫ਼ਤੇ ਫਰਜ਼ ਹੁੰਦੇ ਆ ਜੀ। 14 ਫਰਵਰੀ ਹੋ ਗਈ ਤੇ ਮੈਂ ਨਾ ਕੋਈ ਕੰਮ ਕਰ ਸਕਦਾ, ਨਾ ਕਿਤੇ ਜਾ ਸਕਦਾ। ਉਹ ਭਾਲਦੇ ਆ ਡਾਕੂਮੈਂਟ ਦਿਓ ਸਾਨੂੰ, ਆਈਡੀ ਪ੍ਰੂਫ ਮੇਰੇ ਕੋਲ ਵੀ ਹੈ ਨੀਗਾ। ਕਮਾਲ ਹੋ ਗਈ ਯਾਰ। ਮਤਲਬ ਤੁਸੀਂ ਸਟਿਲ ਕਹਿੰਦੇ ਆ ਵੀ ਇਹ ਕੰਟਰੀ ਅਸੀਂ ਕਿੱਥੇ ਜਾਵਾਂਗੇ? ਕੋਵਿਡ ਦਾ ਤਾਂ ਮੈਂ ਮੰਨਦਾ ਵੀ ਇਸ਼ੂ ਸੀ, ਪਰ ਆਹ ਇਸ਼ੂ ਇਹਨਾਂ ਨਾਲ ਕਿਵੇਂ ਡੀਲ ਕਰੂਗਾ ਜਿਹੜਾ ਬੰਦਾ ਇਕੱਲਾ ਫਸ ਜਾਂਦਾ? ਅਮਰਿੰਦਰ, ਲਾਈਨ ਨੰਬਰ 2, ਅਮਰਿੰਦਰ ਸਿੰਘ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਨਹੀਂ ਜੀ, ਉਹ ਠੀਕ ਹੈ, ਮਤਲਬ ਆਪੋਜੀਸ਼ਨ ਨੇ ਬ੍ਰੋਕਨ ਦੀ ਗੱਲ ਕਰਨੀ ਹੁੰਦੀ ਆ, ਪਰ ਕੁਝ ਚੰਗੀਆਂ ਚੀਜ਼ਾਂ ਵੀ ਤਾਂ ਹੈਗੀਆਂ ਨਾ। ਮੈਂ ਇਸ ਕੇਸ ਦੇ ਬਾਰੇ ਗੱਲ ਕਰ ਰਿਹਾ ਜੀ। ਆਪਾਂ ਨਾ ਆਪੋਜੀਸ਼ਨ ਦੇ ਵਕੀਲ ਹਾਂ, ਨਾ ਆਪਾਂ ਵਕੀਲ ਹਾਂ ਟਰੂਡੋ ਦੇ। ਮੈਨੂੰ ਇਹ ਦੱਸੋ ਇਸ ਕੇਸ ਦੇ ਵਿੱਚ ਤੁਹਾਡਾ ਕੀ ਕਹਿਣਾ? ਇਸ ਕੇਸ ਦੇ ਵਿੱਚ ਜੀ ਦੇਖੋ, ਇੱਕ ਤਾਂ ਜਿਹੜੀ ਮਿਸ਼ਾ ਜੀ ਨੇ ਮੈਸੇਜ ਭੇਜਿਆ ਕਾਲਜਸ ਦੀ ਗੱਲ, ਉਹ ਕਾਲਜ ਫਿਰ ਉਹੀ ਗੱਲ, ਮੈਂ ਕੇਸ ਕਰਮਜੀਤ ਕੌਰ ਦੀ ਗੱਲ ਕਰ ਰਿਹਾ ਜੀ, ਮੈਂ ਮੀਸ਼ਾ ਜੀ ਦੀ ਨਹੀਂ ਗੱਲ ਕਰ ਰਿਹਾ। ਤੁਸੀਂ ਉੱਥੇ ਆਓ ਜਿੱਥੇ ਮੈਂ ਤੁਹਾਨੂੰ ਸੱਦ ਰਿਹਾ। ਤੇ ਇਹ ਨਾਲ ਜੀ ਚਲੋ ਰਹਿਣ ਦਿਓ। ਤੁਸੀਂ ਐਂ ਕਰੋ ਨਾ, ਟਰੂਡੋ ਦੇ ਹੱਕ 'ਚ ਮੁਜ਼ਾਹਰਾ ਕਰਵਾਓ ਇੱਕ ਸਰੀ 'ਚ, ਕਿਉਂਕਿ ਜਦ ਅਸੀਂ ਕੋਈ ਗੱਲ ਕਰਦੇ ਹਾਂ ਨਾ ਅਮਰਿੰਦਰ ਸਿੰਘ ਜੀ, ਤੁਸੀਂ ਬਹੁਤ ਤੰਗੀ ਚਾਹੁੰਦੇ ਹੋ ਛੇਤੀ। ਸੱਚ ਨੂੰ ਯਾਰ ਸੱਚ ਕਹੋ। ਸਾਡਾ ਟਰੂਡੋ ਨਾਲ ਕੀ ਰੌਲਾ ਹੈ? ਸਾਡਾ ਵੀ ਪ੍ਰਧਾਨ ਮੰਤਰੀ ਜਿਹੋ ਜਿਹਾ ਤੁਹਾਡਾ ਪ੍ਰਧਾਨ ਮੰਤਰੀ ਆ, ਉਹ ਸਿਸਟਮ ਤਾਂ ਦੇਖੋ ਕਿੱਥੇ ਖੜਾ ਜਾ ਕੇ। ਤੁਸੀਂ ਸੁਣ ਨਹੀਂ ਸਕੇ ਬੰਦੇ ਦੀ ਗੱਲ। 3 ਸਾਲ PR ਕਾਰਡ ਦਫ਼ਤਰ 'ਚ ਪਿਆ, ਹੁਣ ਉਹ ਦੂਜਾ ਵੀ ਲੈ ਲਿਆ ਉਹਦੇ ਤੋਂ। 1700 ਜਵਾਕਾਂ ਦੀਆਂ ਫੀਸਾਂ ਉਹਨਾਂ ਨੇ ਲੈ ਲਈਆਂ, ਕ੍ਰੈਡਿਟਰ ਪ੍ਰੋਟੈਕਸ਼ਨ ਲੈ ਲਈ। ਤੇ ਜੇ ਉਹਨਾਂ ਨੂੰ ਪਤਾ ਸੀ ਵੀ ਅਸੀਂ ਬੈਂਕਰਪਸੀ ਵੱਲ ਨੂੰ ਜਾਣਾ, ਤਾਂ ਘੱਟੋ ਘੱਟ 7-7 ਹਜ਼ਾਰ ਪਿਛਲਾ ਹੀ ਨਾ ਲੈਂਦੇ। 1700 ਜਵਾਕਾਂ ਦਾ ਤੁਹਾਨੂੰ ਕੋਈ ਦਰਦ ਨਹੀਂ। ਤੁਹਾਡਾ ਕੋਈ ਬੱਚਾ, ਤੁਹਾਡਾ ਭਾਈ ਹੁੰਦਾ ਨਾ, $40,000 ਇਸ ਕੁੜੀ ਵਾਂਗੂ ਦਿੱਤਾ ਹੁੰਦਾ, ਉਹਦੀ ਜਗ੍ਹਾ ਤੇ ਖੜ ਕੇ ਦੇਖੋ। ਜੈ ਖੰਗੂੜਾ ਜੀ, ਲਾਈਨ ਨੰਬਰ 3। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਜਿਹੜੇ ਆਪਣੇ ਇਹ ਇਮੀਗ੍ਰੇਸ਼ਨ ਵਾਲੇ ਨੇ ਵੀ ਇਹਨਾਂ ਦਾ ਕੋਈ ਲਾਇਬਿਲਿਟੀ ਹੈ ਨਹੀਂ। ਮਤਲਬ ਫਿਰ ਲੋਕ ਪੈਸੇ ਕਾਹਦੇ ਦੇ ਰਹੇ ਨੇ ਜੀ ਇਹਨਾਂ ਨੂੰ? ਦਸਤਖਤ ਕਿਉਂਕਿ ਇਮੀਗ੍ਰੇਸ਼ਨ ਕੰਸਲਟੈਂਟ ਦੇ ਨਹੀਂ ਨਾ ਜੀ ਜੈਕ ਜੀ ਹੋਣੇ, ਦਸਤਖਤ ਤੁਹਾਡੇ ਹੋਣੇ ਨੇ ਥੱਲੇ, ਤਾਂ ਹੀ ਕੁੜੀ ਫਸ ਰਹੀ ਆ ਹੁਣ। ਹਾਂਜੀ, ਪਰ ਉਹ ਸਕਰੂਟਨਾਈਜ਼ ਇਹਨਾਂ ਨੂੰ ਕਰਨਾ ਚਾਹੀਦਾ ਜੀ, ਇਹਨਾਂ ਦੀ ਲਾਇਬਿਲਿਟੀ ਚਾਹੀਦੀ ਹੈ। ਜਿਵੇਂ ਉਹ ਕੋਈ ਅਕਾਊਂਟੈਂਟ ਆ, ਕੋਈ ਲਾਇਰ ਆ, ਜੇ ਉਹ ਗਲਤ ਪੇਪਰ ਫਾਈਲ ਕਰਦਾ, ਉਹਨਾਂ ਦੀ ਲਾਇਬਿਲਿਟੀ ਆ। ਤੇ ਬਾਕੀ ਮੈਂ ਆਪਣੀ ਸਲਾਹ ਕਰਕੇ ਜੀ, ਭਾਈ ਕਨਈਆ ਜੀ ਫਾਊਂਡੇਸ਼ਨ ਦੇ ਜਿੰਨੇ ਵੀ ਮੈਂਬਰ ਨੇ, ਜੋ ਵੀ ਸਾਡੀ ਲੀਗਲ ਇਹਨਾਂ ਦੀ ਫੀਸ ਦੇ ਵਿੱਚ ਹੈਲਪ ਹੋ ਸਕੀ, ਅਸੀਂ ਮਤਲਬ ਸ਼ੋਰ ਆਪਾਂ ਰਲ ਕੇ ਕਰਾਂਗੇ। ਥੈਂਕ ਯੂ ਛੋਟੇ ਵੀਰ, ਥੈਂਕ ਯੂ। ਹੁਣ ਮੈਨੂੰ ਨਹੀਂ ਪਤਾ ਕਰਮਜੀਤ ਕੌਰ ਕਿੱਥੇ ਦੀ ਹੈ। ਅਸੀਂ ਇਹ ਮੰਚ ਤੋਂ ਇਸ ਤਰ੍ਹਾਂ ਹੀ ਕਰਦੇ ਹਾਂ। ਸ਼ਿੰਗਾਰਾ ਸਿੰਘ ਦੁੱਗਰੀ ਨਾਲ 3 ਸਾਲ ਪਹਿਲਾਂ ਗੱਲ ਕੀਤੀ ਸੀ, ਉਹ ਕਹਿੰਦਾ ਬੈਕ ਟੁੱਟ ਗਈ ਬਾਈ ਜੀ, ਮੰਜੇ ਤੇ ਪਿਆ। 3 ਸਾਲ ਹੋ ਗਏ, ਹਰ ਮਹੀਨੇ ਉਹਦਾ ਖਰਚਾ ਜਾਂਦਾ ਸਰਬੱਤ ਦਾ ਭਲਾ ਫਾਊਂਡੇਸ਼ਨ ਵੱਲੋਂ। ਨਾ ਮੈਂ ਉਹਨੂੰ ਜਾਣਦਾ, ਨਾ ਮੇਰੇ ਪਿੰਡਾਂ ਦਾ, ਨਾ ਇੱਕ ਹੁਣ ਗੜਸ਼ੰਕਰ ਕੋਲ ਪਿੰਡ ਆ, ਉਹ ਬੰਦਾ ਕਹਿੰਦਾ ਰੋਟੀ ਤੋਂ ਆਵਾ ਜਾ ਰਹਾ, 5000 ਉਹਨੂੰ ਸ਼ੁਰੂ ਕੀਤਾ। ਇਹ ਯਾਰ ਮਨੁੱਖਤਾ, ਇਹ ਜਿਉਣਾ ਅਸੀਂ ਇਸ ਤਰ੍ਹਾਂ। ਅਸੀਂ ਕਿਤੇ ਪੱਥਰ ਦੇ ਥੋੜ੍ਹਾ ਵੀ ਸਾਡੇ ਤੇ ਬੂੰਦ ਪਈ ਨਾ ਪਈ। ਇਹ ਕੀ ਹੋਇਆ? ਅਸੀਂ ਕਿਸੇ ਨੂੰ ਗਹਿਣੇ ਆਪਣੀ ਜ਼ਮੀਰ ਰੱਖਤੀ ਵੀ ਫਲਾਣੀ ਮੇਰੀ ਪਾਰਟੀ ਆ, ਫਲਾਣਾ ਮੇਰਾ ਲੀਡਰ ਆ, ਬਸ ਉਹ ਕੁਛ ਕਹੀ ਚੱਲੇ। ਕਿਉਂਕਿ ਜਦ ਤੁਸੀਂ ਝੀਥ 'ਚ ਫਸੋ ਨਾ ਬਰੋਕਣ ਵਾਲੀ, ਜਿੱਦਣ ਗਰਾਰੀ 'ਚ ਹੱਥ ਚੜ੍ਹਿਆ ਉਦਣ ਲੇਰਾਂ ਪੈਂਦੀਆਂ। ਸ਼ੇਰ ਆਇਆ ਪਿੰਡ ਇਕੱਠਾ ਹੁੰਦਾ, ਜਿੱਦਣ ਅਸਲ ਸ਼ੇਰ ਆਉਂਦਾ ਉਦਣ ਪਿੰਡ ਵਾਲੇ ਨਹੀਂ ਆਉਂਦੇ। ਫਿਰ ਇਹ ਇੱਕ ਪਲੈਟਫਾਰਮ ਆ ਜਿੱਥੇ ਆਪਾਂ ਇਸ਼ੂ ਲੈ ਕੇ ਆਉਂਦੇ ਹਾਂ। ਇਸ਼ੂ ਕਿਸੇ ਪਾਰਟੀ ਨੂੰ ਡਿਨਾਊਂਸ ਕਰਨ ਤੇ ਕਿਸੇ ਦੇ ਹੱਕ ਦਾ ਨਹੀਂ ਹੈ। ਸਿਸਟਮ 21 ਲੱਖ ਫਾਈਲਾਂ ਤੁਹਾਡੀਆਂ ਅੜੀਕ ਰਹੀਆਂ ਨੇ। 8 ਸਾਲ ਦੇ ਤੁਸੀਂ ਪਾਵਰ 'ਚੋਂ ਕਿਹਦੇ ਤੇ ਦੋਸ਼ ਲਾਉਣਾ? ਹੁਣ 60,000 ਫਾਈਲਾਂ ਤੁਸੀਂ ਜਿਹੜੀਆਂ 793 ਬੰਦੇ ਜਿਹੜੇ ਤੁਹਾਡੇ ਸਿਸਟਮ 'ਚੋਂ ਰਿਟਾਇਰ ਹੋ ਚੁੱਕੇ ਨੇ, 60,000 ਫਾਈਲਾਂ ਤੁਸੀਂ ਉਹਨਾਂ ਦੇ ਪੋਰਟਲ 'ਤੇ ਭੇਜਤੀਆਂ। ਤੁਸੀਂ ਕੌਣ ਅਕਾਊਂਟੇਬਲ ਹੈ ਇਹਦੇ ਲਈ? ਫਿਰ ਬਈ ਇੱਕ ਬੰਦਾ 16 ਸਾਲ ਪਹਿਲਾਂ ਇਮੀਗ੍ਰੇਸ਼ਨ ਕੈਨੇਡਾ ਨੂੰ ਛੱਡ ਗਿਆ, ਉਹਨੂੰ ਤੁਸੀਂ ਫਾਈਲ ਭੇਜਤੀ। ਇੱਕ ਬੰਦਾ 17 ਮਹੀਨੇ ਪਹਿਲਾਂ ਛੱਡ ਗਿਆ, ਉਹਨੂੰ ਤੁਸੀਂ 9200 ਫਾਈਲਾਂ ਭੇਜਤੀਆਂ। ਕੌਣ ਅਕਾਊਂਟੇਬਲ ਹੈ? ਹਾਲੇ ਤੁਸੀਂ ਕਹਿੰਦੇ ਬ੍ਰੋਕਨ ਨਹੀਂ ਹੈ ਸਿਸਟਮ।
ਹੈਰਾਨੀ ਹੋ ਗਈ ਯਾਰ। ਤੁਸੀਂ ਘੱਟੋ ਘੱਟ ਮੋਢਿਆਂ ਤੇ ਤੁਹਾਡੇ 2 ਕਿਲੋ ਵਜਨ ਰੱਬ ਨੇ ਲਾਇਆ, ਇਹ ਠੀਕਰਾ ਮੁੱਦਾ ਮਾਰਿਆ ਸਾਨੂੰ ਪਤਾ ਨਹੀਂ ਲੱਗਦਾ ਮੂਹਰੇ ਚੀਜ਼ਾਂ ਕੀ ਹੋ ਰਹੀਆਂ ਨੇ। ਵਾਪਸ ਆ ਕੇ ਮੈਂ ਗੱਲ ਅਗਲੇ ਵਿਸ਼ੇ ਤੇ ਕਰਦਾ ਜੀ ਪਲੀਜ਼। ਇਹ ਮਤਲਬ ਇਹ ਤਾਂ ਫਿਰ 2 ਘੰਟੇ ਆਪਣੇ ਲੱਗ ਜਾਣੇ। ਮੈਂ 20-25 ਮਿੰਟ ਆ ਹੋਰ ਵਿਸ਼ੇ ਸੁਣ। ਵੀਕਐਂਡ ਤੋਂ ਕਮਲਜੀਤ ਕੌਰ ਟਵਾਣਾ ਭੈਣ ਜੀ ਹੋਣੀ ਗੱਡੀ ਉਹਨਾਂ ਦੀ ਫਰੇਜ਼ਰ ਨੂੰ ਚੜ੍ਹਦਿਆਂ ਥੱਲੇ ਜਦ ਆਪਾਂ ਆਉਂਦੇ ਹਾਂ ਸਰੀ ਤੋਂ ਨੋਡਲ ਵੇ, ਅਤੇ ਉੱਥੇ ਗੱਡੀ ਉਹਨਾਂ ਨੇ ਖੜਾਈ, ਪਰਿਵਾਰ ਨੇ ਦੱਸਿਆ, ਅਤੇ ਹਾਲੇ ਤੱਕ ਉਹਨਾਂ ਦਾ ਕੁਛ ਨਹੀਂ ਪਤਾ ਲੱਗਿਆ। ਪਰਿਵਾਰ ਆ, 4 ਬੱਚੇ ਨੇ, ਉਹਨਾਂ ਦੇ ਭਾਈ ਸਾਹਿਬ, ਅਸੀਂ ਸਾਰੇ ਉਹਨਾਂ ਨੂੰ ਜਾਣਦੇ ਹਾਂ, ਅਤੇ ਬਹੁਤ ਦੁੱਖ ਦੀ ਕਹਾਣੀ ਹੈ। ਆਪਣੇ ਆਲੇ ਦੁਆਲੇ ਕਿਰਪਾ ਕਰਕੇ ਨਿਗਾਹ ਰੱਖੋ, ਪਰਿਵਾਰ ਦੇ ਜੀਆਂ ਦਾ ਖਿਆਲ ਰੱਖੋ, ਉਹਨਾਂ ਨਾਲ ਗੱਲ ਕਰਦੇ ਰਹੋ, ਕਿਉਂਕਿ ਮਾਨਸਿਕ ਰੋਗ ਜਿਹੜਾ ਹੈ ਉਹ ਬਹੁਤ ਵਧਿਆ ਹੋਇਆ। ਕਿਹੜੇ ਪ੍ਰੈਸ਼ਰ 'ਚ ਬੰਦਾ ਲੰਘ ਰਿਹਾ ਉਹ ਕਿਸੇ ਨੂੰ ਨਹੀਂ ਪਤਾ। ਬਾਹਰੋਂ ਹੱਸਦਾ ਖੇਡਦਾ, ਕੱਪੜਾ ਲੱਤਾ ਪਾਇਆ, ਖਾਂਦਾ ਪੀਂਦਾ, ਪਰ ਅੰਦਰਲੇ ਬੰਨੇ ਫਲੂਇਡਸ ਕੀ ਕਰ ਰਹੇ ਨੇ ਬ੍ਰੇਨ ਦੇ, ਇਹ ਨਹੀਂ ਤੁਹਾਨੂੰ ਪਤਾ। ਨਿਗਾਹ ਰੱਖੋ ਘਰ ਦੇ ਜੀ ਨਾਲ। ਜਿਹੜਾ ਕੋਈ ਕੰਮ ਕਰਦਾ ਹੱਥ ਨੇ ਜਾਂ ਮੁੜਦਾ, ਉਹਨੂੰ ਪੁੱਛੋ, ਬੈਠੋ, ਕਿਵੇਂ ਰਿਹਾ ਤੇਰਾ ਦਿਨ, ਠੀਕ ਠਾਕ ਆ। ਅਤੇ ਜੇ ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਨੂੰ ਬੌਦਰ ਕਰ ਰਹੀ ਆ, ਤੁਸੀਂ ਘਰ 'ਚ ਨਹੀਂ ਕਰ ਸਕਦੇ, ਕੋਈ ਮਿੱਤਰ ਪਿਆਰਾ, ਕੋਈ ਮੋਢਾ ਹੋਊ ਜਿਹਦੇ ਮੋਢੇ 'ਤੇ ਸਿਰ ਰੱਖ ਕੇ ਤੁਸੀਂ ਦੱਸ ਸਕੋ। ਉਹ ਮਰਦ ਨੂੰ ਵੀ ਦੱਸ ਸਕਦਾ, ਇਸਤਰੀ ਨੂੰ ਵੀ ਦੱਸ ਸਕਦੀ। ਇਹ ਉਹ ਨਹੀਂ ਹੈ ਬਈ ਇੱਕ ਤੁਸੀਂ ਇੱਕ ਰਿਲੇਸ਼ਨ 'ਚ ਕਿਸੇ ਨੂੰ ਦੱਸ ਸਕਦੇ ਹੋ। ਔਰ ਮੀਆਂ ਬੀਵੀ ਜਦ ਇੱਕ ਕਮਰੇ 'ਚ ਤੁਸੀਂ ਬਹਿੰਦੇ ਹੋ, ਸੌਂਦੇ ਹੋ, ਸੁਣਦੇ ਹੋ, ਇੱਕ ਦੂਜੇ ਦਾ ਖਿਆਲ ਰੱਖੋ। ਕਈ ਵਾਰ ਅੱਖੜਪਣਾ ਜਿਹੜਾ ਨਾ ਘਰ ਦੇ ਵਿੱਚ ਕਿਸੇ ਬੰਦੇ ਦੀ ਜਾਨ ਦਾ ਖੌਅ ਬਣ ਜਾਂਦਾ। ਅੱਖੜਪਣੇ 'ਚੋਂ ਬਾਹਰ ਨਿਕਲਣਾ ਚਾਹੀਦਾ, ਚਾਹੇ ਉਹ ਮਰਦ ਹੈ ਚਾਹੇ ਇਸਤਰੀ ਹੈ। ਇਹ ਵੈਲੈਂਟਾਈਨ ਡੇ ਜਿਹੜਾ ਹੈ ਇਹ ਤਾਂ ਗੱਲਾਂ ਹੀ ਨੇ। ਇਹ ਜੇ ਤੁਸੀਂ ਰੀਅਲ ਜ਼ਿੰਦਗੀ ਦੇ ਵਿੱਚ ਇੱਕ ਇਨਸਾਨ ਦੀ ਕਦਰ ਨਹੀਂ ਕਰਨੀ, ਉਹਦੇ ਤੋਹਫਿਆਂ ਦੀ ਕਦਰ ਹੈ, ਇਹ ਕਹਾਣੀਆਂ ਹੀ ਹੋਰ ਹੋ ਗਈਆਂ। 4-5 ਦਿਨ ਸੈੱਟ ਕੀਤੇ ਹੁੰਦੇ ਨੇ ਸਾਲ ਦੇ, ਜਦ ਆਪਾਂ ਮਿਲੇ ਸੀ, ਜਦ ਆਪਣਾ ਵਿਆਹ ਹੋਇਆ ਸੀ, ਜਦ ਆਪਣਾ ਵੈਲੈਂਟਾਈਨ ਸੀ, ਜਦ ਆਪਣੀ ਪਹਿਲੀ ਨਾਈਟ ਸੀ, ਵੀ ਚੱਕੀ ਚੱਲ, ਤੂੰ ਦਈ ਚੱਲ, ਮੈਂ ਵੀ ਦਈ ਚੱਲੂੰ, ਇੱਕ ਦੂਜੇ ਦਾ ਤੂੰ $50 ਤੈਂ ਖਰਚੇ, 50 ਮੈਂ ਖਰਚੇ, ਤੂੰ ਕੀ ਲੈਣਾ ਮੈਂ ਕੀ ਲੈਣਾ, ਇਹ ਕਹਾਣੀ ਹੋਈ। ਜਦ ਤੋਹਫੇ ਥੋੜ੍ਹੇ ਜਿਹੇ ਪੁਰਾਣੇ ਹੋ ਗਏ, ਤੋਹਫੇ ਨਵੇਂ ਕਰ ਲਓ, ਬਸ ਇੰਨਾ ਕੀ ਕੰਮ ਰਹਿ ਗਿਆ ਜ਼ਿੰਦਗੀ ਦਾ। ਉਹ ਬਾਕੀ ਗੱਲਾਂ ਨੇ ਸਭ ਪਰਿਵਾਰ ਜੀ, ਆਪਾਂ ਜੀ, ਦੂਜੇ ਲਈ ਜਾਨ ਜੀ, ਜਾਨਾਂ ਜੂਨਾਂ ਇੱਥੇ ਕੋਈ ਨਹੀਂ ਲੈਂਦਾ, ਕੋਈ ਨਹੀਂ ਦਿੰਦਾ। ਖੜੇ ਦਾ ਖਾਲਸਾ, ਇੱਥੇ ਜ਼ਿੰਦਗੀ ਤੁਰਦੀ ਦਾ ਨਾਂ ਹੈ। ਕੱਲ੍ਹ ਹੋ ਜਾਂਦਾ, ਅੱਜ ਜਿਹੜਾ ਬੰਦਾ ਨਾਲ ਬੈਠਾ ਹੈ ਕੱਲ੍ਹ ਨੂੰ ਉਹ ਕਹਿੰਦਾ ਪਾਸਟ ਹੈ। ਬਸ ਹੁਣ ਮੇਰੀ ਕਮਿਟਮੈਂਟ ਜਿਹੜੀ ਅੱਗੇ ਹੈ ਪਹਿਲੀ ਪਾਸਟ ਦੀ ਮੁੱਕ ਗਈ, ਬਸ ਖਤਮ। ਕੱਪੜੇ ਲਾ ਲਓ, ਦੂਜੇ ਕੱਪੜੇ ਪਾ ਲਓ, ਬਸ ਇੰਨਾ ਹੀ ਕੰਮ ਹੈ। ਕਿੱਧਰ ਤੁਰੇ ਫਿਰਦੇ ਹਾਂ ਅਸੀਂ? ਸਾਡਾ ਕੰਮ ਹੋ ਗਿਆ ਇਹਨਾਂ ਦਿਨਾਂ 'ਚ, ਪਤਾ ਨਹੀਂ ਇਹਦਾ ਰੀਜ਼ਨ ਕੀ ਆ, ਮੈਂ ਤਾਂ ਕਦੇ ਇਹਦੇ ਬਾਰੇ ਬਾਹਲੀ ਗੱਲ ਨਹੀਂ ਕੀਤੀ, ਅਤੇ ਵੀ ਇਹਦਾ ਕੀ ਕਾਰਨ ਹੈ, ਇਹ ਕੀ ਹੁੰਦਾ ਇਹਦਾ ਮੈਂ ਤਾਂ ਜਾਣਨਾ ਹੀ। ਪਰ ਮੈਨੂੰ ਇਹ ਆ, ਬੰਦੇ ਜਿਹੜੀਆਂ ਜਾਨਾਂ ਜਿਉਂਦੀਆਂ ਜਾਗਦੀਆਂ ਜਾਨਾਂ ਹੱਥਾਂ 'ਚੋਂ ਕਿਰ ਰਹੀਆਂ ਨੇ। ਬੰਦੇ ਇਸਤਰੀਆਂ ਦੇ ਕਤਲ ਕਰ ਰਹੇ ਨੇ, ਇਸਤਰੀਆਂ ਬੰਦਿਆਂ ਨੂੰ ਪੀਨਲਾਈਜ਼ ਕਰ ਰਹੇ ਨੇ। ਕਿਹੜਾ ਵੈਲੈਂਟਾਈਨ ਡੇ ਮੈਨੂੰ ਨਹੀਂ ਸਮਝ ਲੱਗਦੀ ਇਹ ਕਿਹੜਾ ਵੈਲੈਂਟਾਈਨ ਡੇ ਹੈ। ਜ਼ਿੰਦਗੀ ਸਾਂਭਣ ਦੀ ਹੁੰਦੀ ਆ, ਕੋਈ ਤੁਹਾਡੇ ਹੱਥਾਂ 'ਚੋਂ ਜ਼ਿੰਦਗੀ ਜਿਹੜੀ ਕਿਰ ਰਹੀ ਆ ਉਹਨੂੰ ਸਾਂਭਣ ਦੀ ਲੋੜ ਹੈ। ਇਹ ਬਾਕੀ ਤਾਂ ਗੱਲਾਂ, ਗੁਲਾਬ ਦੇ ਫੁੱਲ ਭੇਜ ਦਿਓ ਜੀ, $200 ਦਾ ਪਰਫਿਊਮ ਲੈ ਲਓ ਜੀ, ਮੈਂ ਤੈਨੂੰ ਆਹ ਲੈ ਤਾ ਜੀ, ਤੈਨੂੰ ਮੈਂ ਫਰੇਗਰੈਂਸ ਆਹ ਲੈ ਤੀ, ਕਲੋਨ ਲੈ ਤਾ, ਤੂੰ ਮੈਨੂੰ ਪਰਫਿਊਮ ਲੈ ਤਾ, ਆਹ ਫਲਾਣੀ ਬ੍ਰਾਂਡਡ ਘੜੀ ਦੇਤੀ, ਆਹ ਘੜੀ ਮੈਂ ਤੈਨੂੰ ਆਹ ਦੇਤੀ, ਇਹ ਤੇਰੇ ਵਧੀਆ ਲੱਗਦੀ ਆ, ਉਹ ਤੇਰੇ ਵਧੀਆ ਲੱਗਦੀ ਆ, ਨਿਊ ਗਿਫਟ, ਫੋਟੋਆਂ ਪਾ ਦਿਓ ਫੇਸਬੁੱਕ 'ਤੇ ਹੱਥ ਨੇ। ਇਹਦੇ ਨਾਲੋਂ ਸਾਂਭੋ ਇੱਕ ਦੂਜੇ ਨੂੰ। ਐਡਾ ਪ੍ਰੈਸ਼ਰ ਹੈ ਜ਼ਿੰਦਗੀ ਜਿਉਣ ਦਾ, ਇਸ ਤਰ੍ਹਾਂ ਨਹੀਂ ਸੀ ਕੈਨੇਡਾ, ਇਹਨੂੰ ਮੰਨਣਾ ਪਊ। ਕਿਉਂ ਨਹੀਂ ਅਸੀਂ ਮੰਨਦੇ? ਅਸੀਂ ਕਿਤੇ 20-25 ਸਾਲ ਪਹਿਲਾਂ ਜਿਨ੍ਹਾਂ ਨੇ ਜ਼ਿੰਦਗੀ ਸ਼ੁਰੂ ਕੀਤੀ ਆ ਇੱਥੇ ਆ ਕੇ, ਇਹੋ ਜਿਹਾ ਕੁਛ ਨਹੀਂ ਸੀ ਇੱਥੇ। $500-700 $1000 'ਚ ਬੰਦਾ ਢੱਲੇ ਦੀਆਂ ਲਾਉਂਦਾ ਸੀ, ਨਹੀਂ ਮੁੱਕਦੇ ਸੀ ਪੈਸੇ। ਜਿੱਥੇ ਹੁਣ 5000 ਨਹੀਂ, ਤੁਸੀਂ ਕਿਸੇ ਚਿਹਰੇ ਨੂੰ ਤਾਂ ਦੇਖਿਓ, ਹੱਸਦਾ ਤਾਂ ਦਿਖਾਓ ਕੋਈ। ਇਹ ਪੈਸਾ ਨਹੀਂ ਉਹਦਾ ਮਤਲਬ, ਕੋਈ ਅਪ ਹੋਵੇ ਕੋਈ ਡਾਊਨ ਹੋਵੇ, ਪਰ ਬਹੁਤ ਕੁਝ ਆਲੇ ਦੁਆਲੇ ਸਮਾਜ 'ਚ ਹੋ ਰਿਹਾ, ਉਹਦੇ 'ਤੇ ਨਿਗਾਹ ਮਾਰਨ ਦੀ ਲੋੜ ਹੈ ਆਪਾਂ ਨੂੰ, ਬਹੁਤ ਜ਼ਰੂਰੀ ਹੈ। ਇਹ ਜਿਹੜੇ ਸੰਬੰਧਾਂ ਦੇ ਅੱਜ ਬੰਦੇ ਐਲੈਬੋਰੇਟ ਕਰਦੇ ਫਿਰਦੇ ਆ ਨਾ, ਅੱਜ ਫੁੱਲ 'ਤੇ ਕੋਈ ਵਿਆਹਿਆ ਹੋਇਆ ਵੀ ਚਾਹੇ ਕੋਈ ਸੰਬੰਧ 'ਚ ਹੈ,
ਇਹਨਾਂ ਨਾਲ ਫੁੱਲਾਂ ਨਾਲ ਨਹੀਂ ਗੱਲਾਂ ਬਣਦੀਆਂ। ਤੁਹਾਨੂੰ ਉਹ ਜਾਨ ਦੀ ਪਰਵਾਹ ਕਰਨੀ ਪੈਣੀ ਜਿਹੜੀ ਤੁਹਾਡੇ ਨਾਲ ਜੁੜੀ ਹੋਈ ਹੈ, ਫਿਰ ਤੁਹਾਡੀ ਕਹਾਣੀ ਬਣਦੀ ਹੈ ਇਹਦੇ 'ਚ। ਹੁਣ ਤੱਕ ਕਹਾਣੀਆਂ ਤੁਹਾਡੀਆਂ ਹੋਰ ਹੋ ਗਈਆਂ, ਦੁਨੀਆ ਦੀਆਂ ਗੱਲਾਂ ਹੋਰ ਹੋ ਗਈਆਂ। ਸੰਬੰਧਾਂ ਦੀਆਂ ਗੱਲਾਂ ਵੀ ਨਹੀਂ ਬਾਹਲਾ ਲੰਬਾ ਨਹੀਂ ਇਹ, ਫਿਰ ਇਹਦੇ 'ਚ ਚੇਂਜਸ ਕਰ ਲਈਦੀਆਂ ਨੇ, ਇਹ ਨਵਿਆ ਲਈਦਾ। ਰਿਨਿਊਲ ਜਿਵੇਂ ਨਾ ਕਹਿੰਦੇ ਇੰਸ਼ੋਰੈਂਸ ਪੋਲਿਸੀ ਰਿਨਿਊਲ ਹੁੰਦੀ ਹੈ, 2 ਸਾਲਾਂ ਬਾਅਦ ਰਿਨਿਊਲ ਕਰਨੇ ਚਾਹੀਦੇ ਨੇ ਸੰਬੰਧ। ਬੇਹੇ ਹੋ ਜਾਂਦੇ ਨੇ, ਖੜਾ ਪਾਣੀ ਮੁਸ਼ਕਲ ਲੱਗ ਜਾਂਦਾ। ਦੇਖੋ ਤਸ਼ਵੀਹਾਂ ਕੀ ਨੇ, ਉਹ ਬਹੁਤ ਗੱਲਾਂ ਸ਼ੁਰੂ ਦੇ ਵਿੱਚ ਗਰਮੈਸ਼ ਦੀਆਂ ਹੁੰਦੀਆਂ ਨੇ, ਤੂੰ ਟੱਬਰ ਮੈਂ ਟੱਬਰ, ਜੇ ਟੱਬਰ ਬੋ ਟੱਬਰ, ਬੱਚੇ ਆਪਣੇ ਆਹ ਸਾਂਝੇ ਉਹ ਸਾਂਝੇ, ਬਹੁਤ ਕੁਝ ਚੱਲਦਾ। ਉਹਦੇ ਬਾਅਦ ਡਨ ਕੜਮਚੂ ਬੋਲ ਜਾਂਦਾ, ਐਕਸ ਪਾਸਟ ਮਾਈ ਐਕਸ। ਇਸ ਤਰ੍ਹਾਂ ਇਹ ਜ਼ਿੰਦਗੀ ਹੈ। ਫਿਰ ਭਰਮ ਬਹੁਤਾਂ ਨੇ ਪਾਲਿਆ, ਮੈਨੂੰ ਸਾਰਾ ਪਤਾ ਹੈ ਸਰੀ 'ਚ ਕੀ ਹੋ ਰਿਹਾ, ਸਰੀ ਦਾ ਮੈਨੂੰ ਸਾਰਾ ਪਤਾ ਹੈ। ਜਦ ਤੁਸੀਂ ਕਹਿੰਦੇ ਨਾ ਕਿਸੇ ਦੀ ਬੀਬੀ ਘੇਰਿਆਂ 'ਚ ਫਿਰਦੀ ਆ, ਉਹ ਕਹਿੰਦੇ ਤੁਹਾਡੀ ਕੀ ਕਰਦੀ ਸੀ, ਤੁਹਾਡੀ ਨੇ ਦੇਖੀ ਆ। ਕਈ ਵਾਰ ਬੰਦਾ ਨਾ ਕਿਸੇ ਨੂੰ ਜਦ ਜੱਜ ਕਰਦਾ, ਉਹ ਆਪ ਉੱਚਾ ਬਹਿੰਦਾ ਅਤੇ ਉਹ ਥੱਲੇ ਉਹਨੂੰ ਕੀੜੇ ਮਕੌੜੇ ਲੱਗਦੇ। ਨਹੀਂ ਇਹ ਇਸ ਤਰ੍ਹਾਂ ਨੇ, ਮੈਂ ਇਸ ਤਰ੍ਹਾਂ, ਕਿਉਂਕਿ ਮੈਂ ਨਹਾ ਲਿਆ, ਇਹ ਨਹਾਤੇ ਨਹੀਂ ਹਾਲੇ, ਬਸ ਇੰਨਾ ਹੀ ਫਰਕ ਹੈ। ਬਹੁਤ ਕ੍ਰਾਈਸਿਸ ਦੇ ਵਿੱਚੋਂ ਕਮਿਊਨਿਟੀ ਗੁਜ਼ਰ ਰਹੀ ਹੈ। ਜੇ ਕੋਈ ਡੀਪਲੀ ਦੇਖੇ, ਜੇ ਤੁਸੀਂ ਝੋਲੀ ਕਰੋ ਨਾ ਵੀ ਤੁਹਾਨੂੰ ਕੋਈ ਦੱਸੇ, ਪਤਾ ਫੇਰ ਲੱਗਦਾ ਖੜੇ ਕਿੱਥੇ ਆ ਕਮਿਊਨਿਟੀ। ਇਹ ਤਾਂ ਗੱਲਾਂ ਹੈ ਸਭ, ਸ਼ੋਅ ਆਫ ਦੇ ਵਿੱਚ ਸਾਡੀ ਜ਼ਿੰਦਗੀ ਬਰਬਾਦ ਹੋ ਰਹੀ। ਅਸੀਂ ਦਿਖਾਉਣਾ, ਬਸ ਕਿਤੇ ਸਾਨੂੰ ਦਿਖਾਉਣ ਦਾ ਮੌਕਾ ਮਿਲ ਗਿਆ, ਉੱਥੇ ਫਿਰ ਦਿਖਾ ਦੇਣਾ, ਬੱਲਾ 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 ਦੇਖ, ਤੁਰਾ ਫੇਰਾ, ਕੱਪੜਾ, ਗੱਡੀ, ਘਰ, ਜੇ ਵੋ, ਪਰ ਅੰਦਰੋਂ ਸਭ ਕੁਛ ਖੁਣਸ ਗਿਆ, ਖਤਮ ਹੋ ਗਿਆ। ਉਹਦਾ ਕਾਰਨ ਹੈ ਜਿਹੜੇ ਸਿਸਟਮ ਤੋਂ ਭੱਜੇ ਸੀ, ਉਹ ਸਿਸਟਮ ਦਾ ਇੱਕ ਕਾਰਨ ਸੀ। ਉਜਾੜਾ ਜਦ ਹੋਇਆ ਜਾਂ ਭੱਜੇ, ਉਹ ਸਿਸਟਮ ਤੁਹਾਡੇ ਹੱਥਾਂ ਦੇ ਵਿੱਚੋਂ ਇੱਥੇ ਕੁਛ ਇਹ ਕਿਰ ਰਿਹਾ। ਰੋਨਾਲਡ ਰੀਗਨ ਨੇ ਇਹ ਗੱਲ ਕਹੀ ਸੀ, ਕਹਿੰਦਾ ਇੱਕ ਪੀੜ੍ਹੀ ਲੱਗਦੀ ਆ ਗੁਲਾਮੀ, ਆਜ਼ਾਦੀ ਤੋਂ ਗੁਲਾਮੀ 'ਚ ਜਾਣ ਲਈ, ਇੱਕ ਜਨਰੇਸ਼ਨ 'ਚ। ਆਲੇ ਦੁਆਲੇ ਦੇਖ ਲਓ ਤੁਹਾਡੇ ਕੀ ਹੋ ਰਿਹਾ, ਸਿਸਟਮ ਤਾਂ ਦੇਖੋ ਕੀ ਚੱਲ ਕੀ ਰਿਹਾ। ਤੁਸੀਂ ਦੇਖੋ ਸਹੀ ਬਈ ਬੰਦੇ ਜਿਹੜੇ ਇਨਸਾਨ ਨੇ ਉਹ ਕਰ ਕੀ ਰਹੇ ਨੇ। ਕਿਸੇ ਜਾਣਦੇ ਵਕੀਲ ਨੂੰ ਪੁੱਛਿਓ ਬਈ ਜਿੱਥੇ ਦੀਵਾਨੀ ਮੁਕੱਦਮੇ ਨੇ, ਜ਼ਮੀਨਾਂ ਦੇ ਅਤੇ ਜਾਇਦਾਦਾਂ ਦੇ ਝਗੜੇ ਨੇ, 90% ਬਲੱਡ ਰਿਲੇਸ਼ਨ ਦੇ ਝਗੜੇ ਨੇ। ਘਰ ਵਾਲੀ ਘਰ ਵਾਲੇ ਨੂੰ, ਘਰ ਵਾਲਾ ਘਰ ਵਾਲੀ ਨੂੰ, ਭਾਈ ਭੈਣ ਨੂੰ, ਭੈਣ ਭਾਈ ਨੂੰ, ਜ਼ਮੀਨਾਂ ਇੱਥੇ ਦੀਆਂ ਉੱਥੇ ਦੀਆਂ ਪ੍ਰਾਪਰਟੀਆਂ, ਮਿਲੀਅਨ ਡਾਲਰ ਵਕੀਲ ਲੈ ਰਹੇ ਨੇ, ਲਿਟੀਗੇਸ਼ਨ ਚੱਲ ਰਹੀਆਂ ਨੇ, ਸਕੇ ਭੈਣਾਂ ਭਾਈਆਂ ਦੀਆਂ। ਕਿਹੜਾ ਵੈਲੈਂਟਾਈਨ ਡੇ ਸਾਡੀ ਜ਼ਿੰਦਗੀ ਦੇ ਵਿੱਚ ਹੈ? ਮੈਨੂੰ ਤਾਂ ਔਖਾ ਲੱਗਦਾ ਹੈ, ਗੱਲ ਇਹ ਕਹਿਣੀ ਔਖੀ ਲੱਗਦੀ। ਫੁੱਲ ਜੇ ਪਿਆਰ ਵਧਾਉਂਦੇ ਨੇ, ਅਸੀਂ ਤਾਂ ਬੰਦੇ ਜਾ ਕੇ ਬਹਿ ਜਾਵਾਂਗੇ ਗੁਲਾਬਾਂ ਦੇ, ਜਿੱਥੇ ਫੁੱਲ ਲਾਏ ਹੋਏ ਨੇ ਉਹਦੇ ਬਾਗ 'ਚ ਬਹਿ ਜਾਈਏ। ਫਿਰ ਤਾਂ ਆਹ ਜਿਹੜਾ ਕੁਛ ਵੀ ਹੋ ਰਿਹਾ, ਇਹ ਸਾਂਭਣ ਦੀ ਲੋੜ ਆ। ਆਲੇ ਦੁਆਲੇ ਬਹੁਤ ਜ਼ਰੂਰੀ ਹੈ। ਤੁਹਾਡੇ ਨੇੜੇ ਦੇ ਚੁਗਿਰਦੇ ਦੇ ਵਿੱਚ, ਤੁਹਾਡੇ ਸਿਸਟਮ 'ਚ, ਤੁਹਾਡੇ ਫਰੈਂਡ ਸਰਕਲ 'ਚ, ਤੁਹਾਡੇ ਪਰਿਵਾਰ 'ਚ, ਤੁਹਾਡੇ ਰਿਸ਼ਤੇਦਾਰਾਂ 'ਚ ਨਿਗਾਹ ਰੱਖੋ ਵੀ ਫਲਾਣਾ ਬੰਦਾ ਯਾਰ ਢਿੱਲਾ ਲੱਗਿਆ, ਅੱਜ ਗੱਲ ਕੀ ਆ ਯਾਰ, ਦੱਸਦਾ ਕਿਉਂ ਨਹੀਂ ਤੂੰ? ਦੱਸੂ, ਪੁੱਛੋ, ਸਾਂਭੋ ਜੇ ਕਿਸੇ ਨੂੰ ਸਾਂਭ ਸਕਦੇ ਹਾਂ। ਬਹੁਤ ਟਫ ਟਾਈਮ ਆਇਆ ਹੋਇਆ ਅਤੇ ਆਵੇਗਾ। ਇੱਕ ਤਾਂ ਹੈ ਗਰੀਡ 'ਚੋਂ ਆਇਆ, ਉਹਨੂੰ ਤਾਂ ਰੋਕ ਹੀ ਨਹੀਂ ਸਕਦੇ। ਕੁਛ ਜਿਹੜਾ ਆਹ ਸਟ੍ਰੇਨ ਚੱਲ ਰਿਹਾ ਜਿਹਦੇ ਵਿੱਚ ਦੀ ਅਸੀਂ ਲੰਘਣਾ 23 ਤੇ 24, ਇਹ ਬਹੁਤ ਟਫ ਹੋਣਾ ਹੈ। ਸੋ ਇਹੀ ਵਧੀਆ ਵੈਲੈਂਟਾਈਨ ਡੇ ਆ ਜਿਹਦੇ ਨਾਲ ਲਾਈਆਂ ਨੇ ਕੋਈ ਦੋਸਤੀ ਆ, ਉਹਨੂੰ ਸਾਂਭੋ। ਬੰਦੇ ਕੱਪੜਿਆਂ ਵਾਂਗੂ ਨਹੀਂ ਬਦਲੇ ਜਾਂਦੇ। ਪ੍ਰਭਜੋਤਪਾਲ ਸਿੰਘ ਜੀ, ਲਾਈਨ ਨੰਬਰ 1। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਗੱਲਬਾਤ ਕਰ ਰਹੇ ਸੀ ਤੇ ਅੱਜ ਦੇ ਦਿਨ ਤੇ ਗੱਲ ਕਰ ਰਹੇ ਸੀ, ਤਾਂ ਤੁਸੀਂ ਬਹੁਤ ਵਧੀਆ ਢੰਗ ਨਾਲ ਜਿਹੜੀ ਗੱਲ ਆ ਕੀਤੀ। ਭਾਵੇਂ ਤੁਸੀਂ ਇਹ ਕਿਹਾ ਵੀ ਤੁਹਾਨੂੰ ਨਹੀਂ ਪਤਾ ਇਹ ਕਾਹਤੇ ਕਰਦੇ ਆ, ਪਰ ਜਿਹੜੀ ਗੱਲ ਆ, ਗੱਲ ਬਿਲਕੁਲ ਉੱਥੇ ਲਿਆ ਕੇ ਰੱਖੀ ਜਿੱਥੇ ਹੋਣੀ ਚਾਹੀਦੀ ਆ। ਹੁਣ ਗੱਲ ਜਿਹੜੀ ਆ ਵੈਲੈਂਟਾਈਨ ਕਹਿੰਦੇ ਸੰਤ ਹੋਇਆ, ਉਹਨੂੰ ਜੇਲ੍ਹ ਹੋ ਗਈ, ਤਾਂ ਉਹਨੂੰ ਜਿਹੜਾ ਉਸ ਵੇਲੇ ਦੇ ਜਿਹੜੀ ਆ ਸਰਕਾਰ ਆ, ਉਹਨੀ ਪਾਬੰਦੀ ਲਾਈ ਸੀ ਕਿ ਇਹਨੂੰ ਖਾਣ ਨੂੰ ਵੀ ਨਹੀਂ ਦੇਣਾ, ਇਹਨੂੰ ਭੁੱਖਾ ਮਾਰੋ ਅੰਦਰ। ਤੇ ਉਹਦੀ ਬੇਟੀ ਸੀ, ਉਹ ਜਾਂਦੀ ਸੀ ਉਹਨੂੰ ਮਿਲਣ, ਤੇ ਜਦੋਂ ਉਹ ਜਾਂਦੀ ਸੀ ਤਾਂ ਉਹ ਉਹਨੂੰ ਤਲਾਸ਼ੀ ਲਈ ਜਾਂਦੀ ਸੀ ਵੀ ਕਿਤੇ ਖਾਣੇ ਦਾ ਦਾਣਾ ਵੀ ਨਾ ਅੰਦਰ ਲੈ ਜਾਵੇ। ਤਾਂ ਉਹ ਆਪਣੇ ਬਾਪ ਨੂੰ ਆਪਣੀ ਛਾਤੀ ਦਾ ਦੁੱਧ ਚੜਾ ਕੇ ਤੇ ਦੂਜਾ ਉਹਨੂੰ ਜਿੰਦਾ ਰੱਖਿਆ ਸੀ ਉਹਨੇ, ਜਿੱਥੇ
ਦੂਸਰੇ ਦੀ ਕੇਅਰ ਕਰਨੀ ਆ, ਦੂਸਰੇ ਦੀ ਇਨਸਾਨੀ ਜ਼ਿੰਦਗੀ ਦਾ, ਇਨਸਾਨੀਅਤ ਦਾ ਜਿਹੜਾ ਆ ਫਰਜ਼ ਆ ਉਹ ਨਿਭਾਉਣਾ, ਉਹਦੀ ਫਿਰ ਉਹ ਲਿਮਿਟ ਉੱਥੇ ਜਿਹੜੀ ਆ ਉਹ ਪਾਰ ਕੀਤੀ। ਉਹਨੇ ਉਹ ਗੱਲ ਕੀਤੀ ਜਿਹੜੀ ਤੁਸੀਂ ਗੱਲ ਕਰ ਰਹੇ ਆ ਵੀ ਜੇ ਵਾਕਈ ਅਸੀਂ ਚਾਹੁੰਦੇ ਹਾਂ ਵੀ ਇਹ ਵੈਲੈਂਟਾਈਨ ਡੇ ਹੋਵੇ ਤਾਂ ਫਿਰ ਆਹ ਜਿਹੜਾ ਤੀਏ ਦਿਨ ਅਸੀਂ ਦੂਜਾ ਕਹਿੰਦਾ ਆਪਣੇ ਰਿਸ਼ਤੇ ਬਦਲਦੇ ਹੈਗੇ ਆ, ਅਸੀਂ ਦੂਜਿਆਂ ਤੋਂ ਅੱਕ ਜਾਂਦੇ ਹਾਂ, ਸਾਨੂੰ ਜੇ ਦੂਜਾ ਸਮੱਸਿਆ 'ਚ ਆ ਗਿਆ ਥੋੜਾ ਜਿਹਾ ਉਹ ਪਰੇਸ਼ਾਨ ਕਰਦਾ ਹੈ ਤੇ ਅਸੀਂ ਭੱਜ ਕੇ ਦੂਸਰੇ ਪਾਸੇ ਨੂੰ ਜ਼ਿੰਦਗੀ ਲੈ ਜਾਂਦੇ ਹਾਂ। ਉੱਥੇ ਤਿਆਗ ਤਾਂ ਸਾਡੇ 'ਚ ਹੈ ਹੀ ਨਹੀਂ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਫੁੱਲ ਕਾਹਦੇ ਦਿੰਦੇ, ਇਹ ਕਰ ਕੀ ਰਹੇ ਹੈਗੇ ਆ। ਸਿਰਫ ਤੇ ਸਿਰਫ ਇਹ ਜਿੱਥੇ ਇਹ ਤਿਆਗ ਦਾ ਇੱਕ ਦੂਸਰੇ ਦੀ ਕੇਅਰ ਦਾ ਜਿਹੜਾ ਸਿੰਬਲ ਸੀਗਾ ਇਹੋ ਦਿਨ, ਅੱਜ ਇਹਨੂੰ ਇੱਕ ਤਰ੍ਹਾਂ ਜਿਹੜਾ ਪ੍ਰੈਜ਼ੈਂਟ ਕੀਤਾ ਜਾ ਰਿਹਾ ਸਵਾਏ ਕਾਮ ਤੋਂ ਇਹਨੂੰ ਉਹਦੀ ਮੇਰਾ ਖਿਆਲ ਕੋਈ ਮਹੱਤਤਾ ਹੀ ਨਹੀਂ ਰਹਿ ਗਈ। ਕਹਿੰਦੇ ਆ ਬਹੁਤ ਐਡਵਾਂਸ ਹੋ ਗਏ ਹੈਗੇ ਆ। ਜੇ ਵਾਕਈ ਕਦਰਾਂ ਕੀਮਤਾਂ ਅਸੀਂ ਫੋਲੋ ਕਰਨੀਆਂ ਤਾਂ ਫਿਰ ਜਿਹੜੀਆਂ ਓਰੀਜਨ ਦੀਆਂ ਕਦਰਾਂ ਕੀਮਤਾਂ ਹੈਗੀਆਂ ਜੇ ਉਹਨਾਂ ਨੂੰ ਫੋਲੋ ਕਰਾਂਗੇ ਤਾਂ ਵਾਕਿਆ ਹੀ ਫਿਰ ਇੱਕ ਵਧੀਆ ਜਿਹੜੀ ਆ ਦੁਨੀਆ ਬਣੂਗੀ। ਸਾਰੇ ਜਿਹੜੇ ਆ ਬਰਾਬਰ ਹੋਣ, ਕੋਈ ਦੁੱਖ ਚ ਨਹੀਂ ਹੋਊਗਾ। ਗੱਲ ਪਰ ਉਸ ਪਾਸੇ ਨੂੰ ਹੋਣੀ ਚਾਹੀਦੀ। ਧੰਨਵਾਦ ਭਾਈ ਸਾਹਿਬ, ਤੁਹਾਡੇ ਪਿੰਡ ਦੀ ਗੱਲਬਾਤ ਮੈਂ ਕਰ ਰਿਹਾ ਸੀ। ਤੁਹਾਨੂੰ ਆਗੂ ਹੋਣਾ ਪੈਣਾ। ਆਪਾਂ ਉਹ ਭੈਣ ਦੀ ਬੱਚੀ ਦੀ ਕਰਮਜੀਤ ਕੌਰ ਦੀ ਮਦਦ ਕਰਨੀ ਹੈ, ਰਲ ਕੇ ਕਾਇਮ ਹੋ ਕੇ ਪੂਰੇ। ਮੈਨੂੰ ਪਤਾ ਮਾਣ ਆ ਭਾਜੀ, ਬਾਈ ਜੀ ਮਾਣ ਆ ਮੈਨੂੰ। ਹਾਂ ਸੁਖਦੇਵ ਸਿੰਘ ਜੀ, ਲਾਈਨ ਨੰਬਰ 2। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਦੋਂ ਤੁਹਾਡਾ ਟਾਕ ਸ਼ੋ ਲਾ ਦੀ ਤਾਂ ਦੂਜੇ ਬੰਨੇ ਜਾਣ ਨੂੰ ਦਿਲ ਹੀ ਨਹੀਂ ਕਰਦਾ, ਗਾਣੇ ਗੁਣੇ ਵੱਲ। ਗੱਲਾਂ ਇਦਾਂ ਦੀਆਂ ਤੁਹਾਡੀਆਂ ਹੁੰਦੀਆਂ। ਤੇ ਮੈਂ ਇਹ ਕਹਿਣਾ ਸੀ ਕਿ ਜਿੱਦਾਂ ਵੈਲੈਂਟਾਈਨ ਡੇ ਤੇ ਆਪਾਂ ਪਿਆਰ ਦਾ ਹੀ ਕਹਿੰਦੇ ਆ ਵੀ ਸਾਡੇ 'ਚ ਪਿਆਰ ਕਿੰਨਾ ਉਹਨੂੰ ਰੀਨਿਊ ਕਰਨਾ। ਤੇ ਆਪਾਂ ਜਦੋਂ ਵੀ ਕੋਈ ਰਿਸ਼ਤੇਦਾਰ ਹੁੰਦਾ, ਭੈਣ ਭਰਾ ਹੁੰਦਾ ਵਾ, ਤੇ ਜੇ ਉਹ ਕਹਿੰਦਾ ਵਾ ਬੰਦਾ ਵੀ ਤੇਰੇ ਲਈ ਜਾਨ ਵੀ ਹਾਜ਼ਰ ਆ, ਤੇ ਜੇ ਉਹ ਬੰਦਾ ਕਹਿੰਦਾ ਵੀ ਮੈਂ ਅਖਿਆਈ ਚ ਮੇਰੀ ਥੋੜੀ ਜਿਹੀ ਮਦਦ ਕਰ ਦੇ, ਉਹ ਕਹਿੰਦਾ ਯਾਰ ਪੈਸੇ ਹੈ ਨੀ, ਜਾਨ ਚਾਹੀਦੀ ਹੈ ਤੇ ਲੈ ਲਾ। ਇਹੋ ਜਿਹੀ ਜਾਨ ਨੂੰ ਕੀ ਕਰਨਾ ਜਿਹੜੀਆਂ ਗੱਲਾਂ ਨਾਲ ਮਤਲਬ ਜਾਨ ਹਾਜ਼ਰ ਆ ਗਿਆ। ਪੈਸੇ ਹੈ ਨੀ, ਜਾਨ ਹਾਜ਼ਰ ਆ। ਇਹ ਬਹੁਤ ਜੇ ਇੱਕ ਵਾਰ ਦੇਖ ਲਈਏ ਨਾ, ਕੱਪੜੇ ਲਾਹੇ ਤੁਹਾਨੂੰ ਪਤਾ ਲੱਗ ਜਾਵੇ ਵੀ ਆਹ ਬਦਲਤੇ, ਵੀ ਤੁਸੀਂ ਕਹੋ ਵੀ ਮੇਰੇ ਲਈ ਨਹੀਂ ਬਦਲੇ ਜਾਣੇ, ਤੁਹਾਡੇ ਲਈ ਵੀ ਬਦਲੇ ਜਾਣੇ ਨੇ। ਐਨ ਟਣਕਾ ਲਓ, ਜਿੱਥੇ ਕਿਤੇ ਬਹਿਣਾ ਉੱਠਣਾ ਦੁੱਖ ਸੁੱਖ ਕਰਨ ਲੱਗਣਾ ਦੇਖਿਓ, ਨਹੀਂ ਤਾਂ ਬਹੁਤ ਕੰਮ ਨਿਕਲਿਆ। ਜਿੱਦਣ ਕੋਠਾ ਉਸਰ ਗਿਆ ਤਖਾਣ ਵਿਸਰ ਜਾਣਾ। ਬਹੁਤ ਇੱਥੇ ਭਾਈ ਬਣਦੇ ਨੇ, ਬੜਾ ਕੁਛ ਚੱਲਦਾ, ਚੱਕ ਦਿਆਂਗੇ, ਇੱਥੋਂ ਲੈ ਪ੍ਰਾਪਰਟੀ, ਉੱਥੇ ਲੈ। ਇਹ ਤਾਂ ਕਹਾਣੀ ਉਹ 2 ਦਿਨ ਦੀ ਹੈ। ਉਹ ਕਹਿੰਦਾ ਬਸ ਹੁਣ ਫਿਰ ਬਿਜ਼ੀ ਹੋ ਗਏ ਥੋੜ੍ਹਾ ਜਿਹਾ, ਊਂ ਤਾਂ ਮਿਲਦੇ ਗਿਲਦੇ ਰਹਾਂਗੇ ਬਸ। ਅਤੇ ਜਿੱਦਣ ਉਹ ਕੁੰਡੀ ਅੜੀ ਹੁੰਦੀ ਹੈ ਚਾਹੇ ਪੈਰਾਂ 'ਚ ਬਿਠਾ ਲੈ। ਇਹ ਵੈਲੈਂਟਾਈਨ ਡੇ ਮਨਾਓ ਜਿਹਨੂੰ ਵਧੀਆ ਲੱਗਦਾ, ਪਰ ਮਨੁੱਖਾਂ ਨੂੰ, ਇਨਸਾਨਾਂ ਨੂੰ ਸਾਂਭੋ ਇੱਕ ਦੂਜੇ। ਲਾਈਨ ਨੰਬਰ 1 ਜੀ, ਤੁਸੀਂ ਏਅਰ 'ਤੇ ਹੋ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਇਹ ਗ੍ਰੀਡ ਦੀ ਮੈਂ ਤੁਹਾਨੂੰ ਸਟੋਰੀ ਦੱਸੂਗਾ, ਪਰ ਆਫਲਾਈਨ ਦੱਸੂਗਾ ਤੁਹਾਨੂੰ ਬਾਅਦ ਵਿੱਚ। ਬਹੁਤ ਮੇਰਾ ਇੱਕ ਦੋਸਤ, ਉਹਦੀ ਵੀ ਮੈਂ ਬੜੇ ਮੁਸ਼ਕਲ ਨਾਲ ਉਹਦੀ ਜਾਨ ਬਚਾਈ। ਉਹਨਾਂ ਜਿੰਨਾ ਧੋਖਾ ਹੋਇਆ ਉਹਦੇ ਘਰਦਿਆਂ ਨੇ ਕੀਤਾ, ਉਹਦੀ ਫੈਮਿਲੀ ਨੇ। ਤੇ ਉਹ ਮੈਂ ਗੱਲ ਤੁਹਾਨੂੰ ਦੱਸੂਗਾ ਕਿ ਇੰਨੇ ਵੀ ਸਾਡੇ ਬੱਚੇ ਵੀ, ਸਾਡੀ ਵਾਈਫ ਨੇ ਤੇ ਚਲੋ ਲੈ ਲਿਆ, ਤੇ ਸਾਡੇ ਬੱਚੇ ਵੀ ਇੰਨੇ ਗਰੀਡੀ ਹੋ ਜਾਂਦੇ ਆ। ਨੁਕਸਾਨ ਇੰਨਾ ਜ਼ਿਆਦਾ ਉਹਦਾ ਵਿਚਾਰੇ ਦਾ ਡੈਮੇਜ ਹੋਇਆ। ਮੈਂ ਤੁਹਾਨੂੰ ਆਫਲਾਈਨ ਦੱਸੂਗਾ, ਮੇਰਾ ਨੰਬਰ। ਕੋਈ ਨਾ ਜੀ, ਥੈਂਕ ਯੂ। ਦੁੱਖ ਦੀਆਂ ਖਬਰਾਂ ਨੇ ਜੀ। ਇਹ ਨਹੀਂ ਹੈ ਵੀ ਬੇਨਾਸ ਹੈ, ਚੰਗੇ ਵੀ ਬਹੁਤ ਨੇ ਜਿਹੜੇ ਕੁਰਬਾਨ ਹੁੰਦੇ ਨੇ। ਉਹ ਵੀ ਇੱਥੇ ਹੀ ਨੇ, ਜਿੱਥੇ ਗੱਡੀ 'ਚੋਂ ਨਿਕਲ ਕੇ ਗੱਡੀ ਨਵੀਂ, ਉਹ ਵੀ ਬਹੁਤ ਹੈ। ਮੈਨੂੰ ਤਾਂ ਉਹ ਅਤਰੋ ਵਾਲੀ ਗੱਲ ਯਾਦ ਆ ਜਾਂਦੀ ਹੈ। ਕਹਿੰਦੇ ਇੱਕ ਜਗ੍ਹਾ 'ਤੇ ਅਤਰੋ ਚਤਰੋ ਗੱਲਾਂ ਕਰਦੀਆਂ ਸੀ, ਕਹਿੰਦੀ ਸਾਈਕਲ ਦੇ ਟਾਇਰ ਟਿਊਬ ਵਾਂਗੂ ਭੈਣੇ ਬੰਦਾ ਬਦਲ ਲੈਂਦੀ ਹਾਂ ਮੈਂ ਤਾਂ। ਇਹ ਇੱਕ ਪਾਸੇ ਨਹੀਂ ਮੈਂ ਕਹਿੰਦਾ, ਸਾਰੇ ਪਾਸੇ ਕਹਿਣਾ ਇਹੋ ਜਿਹਾ ਕੁਛ ਹੈ ਕਹਾਣੀ ਚੱਲ ਰਹੀ। ਅਤੇ ਇਹਦੇ ਤੋਂ ਸੰਭਲਣ ਦੀ ਲੋੜ ਹੈ। ਚਮਕਣ ਵਾਲੇ ਜਿਹੜੇ ਲਾਟੂ ਨੇ ਸੋਨੇ ਦੇ ਨਹੀਂ ਹੁੰਦੇ ਕਦੇ ਵੀ। ਇਹ ਬਹੁਤ ਖਿਆਲ ਰੱਖਣ ਦੀ ਲੋੜ ਹੈ। ਇਹ ਸਪੈਸੀਫਿਕਲੀ ਕਿਸੇ ਲਈ ਨਹੀਂ, ਇਨ ਜਨਰਲ ਮੈਸੇਜ ਹੈ। ਅਤੇ ਇਹੀ ਦਿਨ ਵਧੀਆ। ਇਹ ਪਿਆਰ ਦੀਆਂ ਗੱਲਾਂ, ਇਹ ਸਤਿਕਾਰ ਦੀਆਂ ਗੱਲਾਂ, ਇਹ ਤਾਂ ਇਹ ਦਿਨਾਂ 'ਚ ਬਦਲ ਜਾਂਦੀਆਂ ਨੇ। ਗੱਲ ਇਹ ਹੈ ਜੀ ਬਈ ਅੱਜ ਆਪਾਂ ਕੋਸ਼ਿਸ਼ ਹੁਣ ਕਰਾਂਗੇ, ਇਹਨੂੰ ਔਰਗੇਨਾਈਜ਼ ਕਰਾਂਗੇ, ਕਰਮਜੀਤ ਕੌਰ ਦੀ ਮਦਦ ਕੀਤੀ ਜਾਵੇ। ਇਹ ਦਿਨ ਜਿਹੜਾ ਅੱਜ ਮਨਾ ਰਹੇ ਹੋ ਤੁਸੀਂ ਸਾਰੇ, ਇਹਦੇ ਵਿੱਚ ਸਭ ਤੋਂ ਵਧੀਆ ਇਹਨੂੰ ਫਾਰਮਲ ਮਨਾਉਣ ਦੇ ਨਾਲ ਨਾਲ ਇਹ ਖਿਆਲ ਰੱਖੋ,
ਆਲੇ ਦੁਆਲੇ ਤੁਹਾਡੇ ਦੋਸਤਾਂ ਮਿੱਤਰਾਂ 'ਚ ਰਿਸ਼ਤੇਦਾਰਾਂ 'ਚ ਭੈਣ ਭਾਈਆਂ ਦੇ ਵਿੱਚ ਕੋਈ ਦੁਖੀ ਤਾਂ ਨਹੀਂ? ਕਿਸੇ ਨੂੰ ਸੁਣ ਸਕਦੇ ਹਾਂ, ਸੁਣ ਕੇ ਉਹਨੂੰ ਸੋਲਵ ਕਰੋ, ਉਹਦੇ 'ਤੇ ਮਜ਼ਾਕ ਨਾ ਉਡਾਓ। ਅਤੇ ਘਰ ਦੇ ਜੀਆਂ ਦਾ ਹਾਲ ਚਾਲ ਆਪ ਪੁੱਛ ਲਿਆ ਕਰੋ, ਜਵਾਕਾਂ ਦਾ, ਘਰ ਵਾਲੀ ਦਾ, ਘਰ ਵਾਲੇ ਦਾ, ਮਾਪਿਆਂ ਦਾ, ਵੀ ਠੀਕ ਠਾਕ ਹੋ। ਇਹੀ ਵੈਲੈਂਟਾਈਨ ਡੇ ਹੈ ਮੇਰੇ ਸ਼ਬਦਾਂ 'ਚ। ਜਿਹਦੇ ਲਈ ਹੋਰ ਹੈ ਤਾਂ ਉਹ ਆਪਣੇ ਹਿਸਾਬ ਨਾਲ ਵੀ ਮਨਾ ਸਕਦਾ। ਕੱਲ੍ਹ ਨੂੰ ਮੁੜਾਂਗੇ, ਰੱਬ ਰੱਖਾ।